हाँ जी दोस्तों, पंजाब साहित्य अकादमी वालों तुहाडा बहुत बहुत स्वागत है। पंजाब साहित्य अकादमी दी इस दूजी पारी दे विच असी डॉक्टर सरबजीत कौर सोल जो प्रधान ने पंजाब साहित्य अकादमी दे इन्हां दी अगवाई दे विच डॉक्टर सतीश कुमार वर्मा जो जनरल सकत्तर ने पंजाब साहित्य अकादमी दे ते डॉक्टर रवेल सिंह प्रोफेसर रवेल सिंह जो उप प्रधान ने पंजाब साहित्य अकादमी दे इन्हां दी अगवाई दे विच बंधन बार दे दूजे फेज दे विच शामिल हो रहे हैं। जिवें कि आपां नूं सारां नूं पता है कि बंधन बार पंजाब साहित्य अकादमी दा एक रेगुलर फीचर है जिहड़ा पिछले 3 साल हर महीने की अखीरली तरीक नूं लगातार हुंदा रहा है ते हुण उस बंधन बार दा अगला फेज शुरू हो रहा है अज पहले प्रोग्राम दे रूप दे विच। ते पंजाब साहित्य अकादमी दा भी लगभग पहला प्रोग्राम है। इस तों पहला भावें असीं एक लैक्चर कीता है पर रस्मी तौर पर पंजाब साहित्य अकादमी दा इह पहला प्रोग्राम है ते बंधन बार दा भी पहला अंक है। ते पहला प्रोग्राम ते पहला अंक असीं गुरु तेग बहादुर साहब नूं समर्पित कर रहे हैं। पूरा विश्व गुरु तेग बहादुर साहब दा 400 साल प्रकाश पुरब मना रहा है ते पंजाब साहित्य अकादमी ने अपने पिछले समय दे विच भी गुरु तेग बहादुर साहब नूं समर्पित काफ़ी प्रोग्राम किए सी ते हुण जदों सानूं दोबारा काम करन दा मौका मिले है तां असीं फिर अपनी इस पारी दा आगाज़ गुरु तेग बहादुर साहब नूं समर्पित कर रहे हैं। उन्हां दे आशीर्वाद नाल उन्हां दी रहमत दे नाल अकादमी दे कम्मां दी शुरुआत कर रहे हैं। ते अज दे इस बंधन बार दे तहत साढ़े कोल 12 कवि ने जिन्हां दे विच मोनजीत दिल्ली तो जिहड़े हुणे साढ़े नाल शामिल हो रहे ने, डॉक्टर लखविंदर जौल जो सकत्तर जनरल ने पंजाब कला परिषद दे जिन्हां दी अगवाई दे विच इह तिन्ने अकादमियां कम कर रही ने, इंजीनियर करमजीत सिंह नूर, कुलवंत रफीक जी, हरी सिंह जाचक जी, बीबी सुरजीत कौर सैक्रामेंटो, मनमोहन सिंह दाऊ जी, दिलनिजर साहब शायद किसी रुझेवें कारण साढ़े शामिल ना हो सकन, बलविंदर सिंह संधु जी, मैडम परमजीत दयोल ने कैनेडा तो, करमजीत सिंह गरेवाल नौजवान शायर के तौर पर, गुरप्रीत कौर भी नौजवान शायर के तौर पर साढ़े नाल ने। कलमां दे इस काफले दे विच असीं कोशिश कीती है कि अलग अलग रंग होण, इहदे विच स्टेजी काव्य दे रंग भी होणगे, इहदे विच नज़मां भी होणगियां, इहदे विच गीत भी होणगे, इहदे विच बहुत प्रोमीनेंट शायर भी ने ते बहुत नवें शायर भी ने। एक गुलदस्ते दे रूप दे विच असीं तुहाडे रूबरू हो रहे हां ते नतमस्तकां गुरु तेग बहादुर साहब नूं इस अंतरराष्ट्रीय कवि दरबार का आगाज करने लई ते स्वागत करने लई मैं डॉक्टर सतीश कुमार वर्मा होरां नूं बेनती करूँगा कि वो रस्मी तौर पर अज के इस प्रोग्राम का बंधन बार का आगाज करे तो स्वागत करे। डॉक्टर सतीश कुमार वर्मा जी, बहुत बहुत शुक्रिया कुलदीप। मेरे बहुत ही सत्कार के पात्र डॉक्टर जसपाल कर कांग जी मुख्य मेहमान, सत्कार सहित डॉक्टर सरबजीत सोल साढ़े अकादमी के प्रधान, सारी सत्कार शायर जिन्हों बड़े सीनियर शायर शामिल ने, डॉक्टर मोहनजीत, डॉक्टर लखविंदर जौहल, इंजीनियर करमजीत सिंह नूर, बलविंदर संधु, परमजीत दियोल जी, नवे बच्चों विचों गुरप्रीत कौर, करमजीत गरेवाल ते होर सारे जिन्हें भी शायर हाजिर ने, मैं सब का बहुत बहुत स्वागत करदा। जदों पिछली बार ये टीम बनी सी, लखविंदर जौहल जी इत्थे बैठे ने साडे सकत्तर जनरल, इन्हां दी हाजिरी विच टीम बनी, डॉक्टर सरबजीत कौर सोल प्रधान चुने गए, मैनूं सकत्तरी जिम्मेवारी दित्ती गई। उदों असीं फैसला कीता कि कोई ऐसा प्रोग्राम होवे जिहदा कोई टाइम निश्चित होवे, दिन निश्चित होवे, ताकि असीं महीने च इक वार अपने उन्हां पाठकां नूं रूबरू होके मिल सकीए। इसलिए फैसला कीता गया कि हर महीने दे आखिरी दिन कला भवन चंडीगढ़ जो साडे पंजाब आर्ट्स कौंसल दा एक बहुत ही खूबसूरत साडा ऑडिटोरियम है, उत्थे हर महीने दे आखिरी दिन 5:30 बजे असीं प्रोग्राम रखते सी बंधनवार, जिहड़ा कि पिछले लगभग 1 साल गैप रहा जदों
ਪੁਰਾਣੀ ਟੀਮ ਤੋਂ ਬਾਅਦ ਨਵੀਂ ਟੀਮ ਅਜੇ ਨਹੀਂ ਸੀ ਹੋਈ ਤੇ ਹੁਣ ਅਸੀਂ ਪਹਿਲਾ ਬੰਧਨ ਵਾਰ ਦਾ ਪ੍ਰੋਗਰਾਮ ਕਰ ਰਹੇ ਹਾਂ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਇਸ ਪ੍ਰੋਗਰਾਮ ਦਾ ਮਕਸਦ ਇਹ ਸੀ ਕਿ ਮਹੀਨੇ 'ਚ ਇੱਕ ਵਾਰੀ ਜਿੰਨੇ ਕਾਰਕੁਨ ਨੇ ਅਕਾਦਮੀ ਦੇ ਉਹ ਆਪਣੇ ਪਾਠਕਾਂ ਦੇ ਸਰੋਤਿਆਂ ਦੇ ਰੂਬਰੂ ਹੋਣ ਤਾਂ ਕਿ ਉਹ ਸਾਨੂੰ ਕੋਈ ਸਲਾਹ ਦੇ ਸਕਣ, ਮਸ਼ਵਰਾ ਦੇ ਸਕਣ, ਸਾਨੂੰ ਬਹੁਤ ਸਾਰੇ ਨਾਂ ਉਹਨਾਂ 'ਚੋਂ ਪਤਾ ਲੱਗੇ। ਇਸ ਲਈ ਇਸ ਦੀ ਬੜੀ ਵੱਡੀ ਕੰਟਰੀਬਿਊਸ਼ਨ ਹੈ ਤੇ ਜਿਹੜੇ ਪਹਿਲੀ ਵਾਰ ਜੁੜ ਰਹੇ ਨੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਬੰਧਨਵਾਰ ਸ਼ਬਦ ਬਹੁਤ ਹੀ ਸਤਿਕਾਰਯੋਗ ਸ਼ਬਦ ਹੈ। ਕਿਸੇ ਦੀ ਆਮਦ ਲਈ ਸਰਦਰ ਨੂੰ ਸਜਾਉਣਾ ਤੇ ਸਾਡੇ ਮਾਲਵੇ ਵਿੱਚ ਬੰਧਨਵਾਰ ਹੀ ਵਿਗੜ ਕੇ ਬਾਂਦਰਵਾਲ ਬੰਨਿਆ ਹੋਇਆ ਹੈ, ਮਾਲਵੇ ਵਾਲਿਆਂ ਨੂੰ ਪਤਾ ਹੋਏਗਾ, ਮੈਨੂੰ ਨਹੀਂ ਪਤਾ, ਜੋਲ ਸਾਹਿਬ ਦੱਸਣਗੇ ਕਿ ਦੁਆਬੇ 'ਚ ਮੁੰਜੀ ਥੋੜੀ ਦੱਸਣਗੇ ਮਾਝੇ ਦੇ ਵਿੱਚ ਕਿਵੇਂ ਹੈ, ਸਰਬਜੀਤ ਥੋੜੀ ਦੱਸਣਗੇ ਮਾਝੇ 'ਚ ਕਿਵੇਂ ਹੈ। ਪਰ ਜਦੋਂ ਕੋਈ ਮੁੰਡਾ ਜੰਮਦਾ, ਕਿਉਂਕਿ ਮਰਦ ਪ੍ਰਧਾਨ ਸਮਾਜ ਮੁੰਡਾ ਜੰਮਣਾ ਅੱਛਾ ਗਿਣਿਆ ਜਾਂਦਾ ਤਾਂ ਬਾਹਰ ਪੱਤੇ ਬੰਨੇ ਜਾਂਦੇ ਨੇ, ਉਹਨੂੰ ਕਹਿੰਦੇ ਬੰਦਰਵਾਲ ਬੰਨਤੀ। ਅਸਲ ਵਿੱਚ ਬੰਧਨਵਾਰ ਸ਼ਬਦ ਹੈ ਸਾਡਾ, ਇਹ ਇੱਕ ਸਵਾਗਤ ਹੈ ਕਿ ਹਰ ਮਹੀਨੇ ਦੇ ਇੱਕ ਦਿਨ ਨਵਾਂ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਬੰਧਨਵਾਰ ਸਜਾਉਂਦੇ ਹਾਂ ਸਾਡੀ ਅਕੈਡਮੀ ਦੇ ਸਾਰੇ ਪਾਠਕਾਂ ਲਈ, ਸਰੋਤਿਆਂ ਲਈ, ਤਾਂ ਕਿ ਸਾਨੂੰ ਮਹੀਨੇ 'ਚ ਇੱਕ ਦਿਨ ਉਹ ਸਾਨੂੰ ਗਾਈਡ ਕਰਦੇ ਰਹਿਣ ਤੇ ਅਸੀਂ ਉਹਦੀ ਗਾਈਡੈਂਸ ਦੇ ਵਿੱਚ ਕੁਝ ਨਵਾਂ ਕਰ ਸਕੀਏ। ਜਦੋਂ ਨਵੀਂ ਟੀਮ ਦਾ ਪਹਿਲਾ ਪ੍ਰੋਗਰਾਮ ਬਣਿਆ ਤਾਂ ਡਾਕਟਰ ਸਰਬਜੀਤ ਸੋਹਲ ਸਾਡੇ ਪ੍ਰਧਾਨ, ਡਾਕਟਰ ਰਵੇਲ ਸਿੰਘ ਵਾਈਸ ਪ੍ਰੈਜੀਡੈਂਟ, ਕੁਲਦੀਪ ਕਨਵੀਨਰ, ਡਾਕਟਰ ਲਖਵਿੰਦਰ ਜੌਲ ਸਾਡੇ ਸਕੱਤਰ ਜਨਰਲ ਆਰਟਸ ਕੌਂਸਲ ਤੇ ਹੋਰ ਸਾਰੇ ਸੀਨੀਅਰ ਮੈਂਬਰ ਨੇ ਫੈਸਲਾ ਕੀਤਾ ਕਿ ਅਸੀਂ ਇਸ ਦਾ ਆਗਾਜ਼ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 400ਵੇਂ ਪੁਰਬ ਤੋਂ ਕਰੀਏ। ਇਸ ਤੋਂ ਪਹਿਲਾਂ ਪੰਜਾਬ ਆਰਟਸ ਕੌਂਸਲ ਦਾ ਵੀ ਜਿਹੜਾ ਸ਼ੁਰੂਆਤ ਸੀ ਉਹ ਸਮਾਗਮ ਗੁਰੂ ਤੇਗ ਬਹਾਦਰ ਨਾਲ ਸੰਬੰਧਿਤ ਨਾਟਕਾਂ ਬਾਰੇ ਲੈਕਚਰ ਦੇ ਨਾਲ ਹੋਇਆ ਸੀ। ਅਸੀਂ ਵੀ ਲੈਕਚਰ ਡਾਕਟਰ ਬਲਕਾਰ ਸਿੰਘ ਦੇ ਨਾਲ ਆਰੰਭ ਕੀਤਾ ਤੇ ਅਸੀਂ ਉਸ ਲੈਕਚਰ ਤੋਂ ਬਾਅਦ ਹੁਣ ਸ਼ਾਇਰੀ ਰਾਹੀਂ ਨੌਵੇਂ ਪਾਤਸ਼ਾਹ ਨੂੰ ਆਪਣੀ ਅਕੀਦਤ ਪੇਸ਼ ਕਰ ਰਹੇ ਹਾਂ। ਨੌਵੇਂ ਪਾਤਸ਼ਾਹ ਨੇ ਪੂਰੇ ਮੁਲਕ ਦੇ ਵਿੱਚ ਹੱਕ ਹਕੂਕ ਦੀ ਰਾਖੀ ਲਈ ਸ਼ਹਾਦਤ ਦਿੱਤੀ ਸੀ, ਜਿਸ ਲਈ ਉਹਨੂੰ ਹਿੰਦੀ ਚਾਦਰ ਕਿਹਾ ਗਿਆ। ਪਰ ਉਹ ਹਿੰਦੀ ਚਾਦਰ ਦੀ ਕੁਰਬਾਨੀ ਪੂਰੇ ਵਿਸ਼ਵ ਵਿੱਚ ਫੈਲੀ ਹੈ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਹਿੰਦੀ ਚਾਦਰ ਨੌਵੇਂ ਪਾਤਸ਼ਾਹ ਨੂੰ ਅਕੀਦਤ ਪੇਸ਼ ਕਰਨ ਲਈ ਹੋ ਰਹੇ ਕਵੀ ਦਰਬਾਰ ਵਿੱਚ ਸਾਡੇ ਪੂਰੇ ਵਿਸ਼ਵ ਵਿੱਚੋਂ ਕਵੀ ਸ਼ਾਮਲ ਨੇ, ਜਿਸ ਤਰ੍ਹਾਂ ਕੁਲਦੀਪ ਨੇ ਦੱਸਿਆ, ਕੋਈ ਕੈਨੇਡਾ ਤੋਂ ਹੈ, ਕੋਈ ਅਮਰੀਕਾ ਤੋਂ ਹੈ। ਸੋ ਅੱਜ ਪੂਰੇ ਵਿਸ਼ਵ ਵਿੱਚ ਨੌਵੇਂ ਪਾਤਸ਼ਾਹ ਦਾ ਸੰਦੇਸ਼ ਫੈਲਿਆ, ਅਸੀਂ ਉਸ ਸੰਦੇਸ਼ ਦੀ ਝਲਕ ਇਹਨਾਂ ਕਵਿਤਾਵਾਂ ਰਾਹੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਨੂੰ ਉਮੀਦ ਹੈ ਕਿ ਸਾਰੀਆਂ ਕਵਿਤਾਵਾਂ ਜਿਹੜੀਆਂ ਨੇ ਉਹਦੇ ਰਾਹੀਂ ਅਸੀਂ ਇਸ ਕਵੀ ਦਰਬਾਰ ਨੂੰ ਮਾਣ ਸਕਾਂਗੇ। ਇੱਕ ਵਾਰ ਫਿਰ ਮੈਂ ਤੁਹਾਡਾ ਸਭ ਦਾ, ਪੰਜਾਬ ਸਾਹਿਤ ਅਕਾਦਮੀ ਵੱਲੋਂ, ਪ੍ਰਧਾਨ ਸਰਬਜੀਤ ਕੌਰ ਸੋਹਲ ਵੱਲੋਂ ਤੇ ਵਾਈਸ ਪ੍ਰੈਜੀਡੈਂਟ ਡਾਕਟਰ ਰਵੇਲ ਸਿੰਘ ਵੱਲੋਂ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਕਰਦਾ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਤੀਸ਼ ਕੁਮਾਰ ਵਰਮਾ ਸਰ। ਉਮੀਦ ਕਰਦੇ ਹਾਂ ਕਿ ਤੁਹਾਡੀ ਅਗਵਾਈ ਦੇ ਵਿੱਚ, ਮੈਡਮ ਸੋਹਲ ਹੋਰਾਂ ਦੀ ਅਗਵਾਈ ਦੇ ਵਿੱਚ ਇਹ ਪ੍ਰੋਗਰਾਮ ਉਸੇ ਤਰ੍ਹਾਂ ਚੱਲਦਾ ਰਹੇਗਾ ਜਿਸ ਤਰ੍ਹਾਂ ਪਿਛਲੇ ਸਾਲ ਜਿਹੜੀ ਭਾਵਨਾ ਦੇ ਨਾਲ ਆਪਾਂ ਸ਼ੁਰੂ ਕੀਤਾ ਸੀ ਤੇ ਹੁਣ ਫਿਰ ਆਗਾਜ਼ ਕਰ ਰਹੇ ਹਾਂ ਇਹਦਾ। ਅੱਜ ਦੇ ਇਸ ਕਵੀ ਦਰਬਾਰ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਅਸੀਂ 12 ਸ਼ਾਇਰ ਨੇ ਸਾਡੇ ਨਾਲ ਜੋ ਸ਼ਾਇਰੀ ਦੀਆਂ ਵੱਖ ਵੱਖ ਪਰਤਾਂ ਨੂੰ ਰੀਪ੍ਰਜੈਂਟ ਕਰਨਗੇ। ਮੈਂ ਇੱਕ ਵਾਰੀ ਤਰਤੀਬ ਦੱਸ ਰਿਹਾ ਇਹਨਾਂ ਦੀ ਤਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਏ ਕਿ ਅਸੀਂ ਕਿਸ ਤਰਤੀਬ ਦੇ ਵਿੱਚ ਆਪਣੀ ਕਵਿਤਾ ਬੋਲਣੀ ਹੈ। ਅਸੀਂ ਸ਼ੁਰੂ ਕਰਾਂਗੇ ਨੌਜਵਾਨ ਸ਼ਾਇਰ ਕਰਮਜੀਤ ਗਰੇਵਾਲ ਹੋਰਾਂ ਤੋਂ, ਜਿਹੜੇ ਆਪਣੇ ਗੀਤ ਰਾਹੀਂ ਇਸ ਪ੍ਰੋਗਰਾਮ ਦਾ ਆਗਾਜ਼ ਕਰਨਗੇ। ਉਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਬਲਵਿੰਦਰ ਸਿੰਘ ਸੰਧੂ ਹੋਰਾਂ ਨੂੰ, ਉਹ ਆਪਣਾ ਕਲਾਮ ਪੇਸ਼ ਕਰਨਗੇ। ਉਸ ਤੋਂ ਬਾਅਦ ਫਿਰ ਸਟੇਜੀ ਕਵੀਆਂ ਦੀ ਪਰੰਪਰਾ ਦੇ ਵਿੱਚ ਸਾਡੇ ਕੋਲ 3 ਵੱਡੇ ਸ਼ਾਇਰ ਨੇ, ਜਿਹਦੇ ਵਿੱਚ ਹਰੀ ਸਿੰਘ ਜਾਚਕ ਹੋਰਾਂ ਨੂੰ ਅਸੀਂ ਬੇਨਤੀ ਕਰਾਂਗੇ। ਫਿਰ ਨੌਜਵਾਨ ਸ਼ਾਇਰ ਗੁਰਪ੍ਰੀਤ ਕੌਰ ਜਿਹੜੇ ਹਰਿਆਣਾ ਨੂੰ ਬਿਲੋਂਗ ਕਰਦੇ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ। ਉਸ ਤੋਂ ਬਾਅਦ ਬੀਬੀ ਸੁਰਜੀਤ ਕੌਰ ਸੈਂਕਰਾਮੈਂਟ ਤੋਂ, ਮੈਂਟੋ ਤੋਂ ਜੋ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਇਨਵਾਈਟ ਕਰਾਂਗੇ। ਫਿਰ ਮੈਡਮ ਪਰਮਜੀਤ ਦਿਓਲ, ਉਸ ਤੋਂ ਬਾਅਦ ਕੁਲਵੰਤ ਰਫੀਕ ਸਰ, ਅਸੀਂ ਉਹਨਾਂ ਨੂੰ ਸੱਦਾ ਦੇਵਾਂਗੇ। ਫਿਰ ਮਨਮੋਹਨ ਦਾਊਂ ਜੀ, ਅਤੇ ਉਸ ਤੋਂ ਬਾਅਦ ਡਾਕਟਰ ਲਖਵਿੰਦਰ ਜੌਲ ਸਰ, ਅਤੇ ਕਰਮਜੀਤ ਸਿੰਘ ਨੂਰ, ਅਤੇ ਅਖੀਰ 'ਤੇ ਮੋਹਨਜੀਤ ਸਰ ਆਪਣਾ ਜਿਹੜਾ ਕਲਾਮ ਪੇਸ਼ ਕਰਨਗੇ। ਸੋ ਇਹ ਤਰਤੀਬ ਹੈ ਅੱਜ ਦੀ, ਅਤੇ ਮੈਂ ਬਿਨਾਂ ਕਿਸੇ ਦੇਰੀ ਤੋਂ ਸੱਦਾ ਦੇ ਰਿਹਾ ਕਰਮਜੀਤ ਗਰੇਵਾਲ ਹੋਰਾਂ ਨੂੰ ਕਿ ਅਸੀਂ ਗੁਰੂ ਦੇ ਆਸ਼ੀਰਵਾਦ ਨਾਲ ਅੱਜ ਦੇ ਇਸ ਮੁਸ਼ਾਇਰੇ ਦਾ ਆਗਾਜ਼ ਕਰੀਏ। ਕਰਮਜੀਤ ਗਰੇਵਾਲ ਸਾਡਾ ਪੰਜਾਬੀ ਦਾ ਨੌਜਵਾਨ ਸ਼ਾਇਰ, ਇਹਦੀਆਂ ਇਹਦੇ ਬਹੁਤ ਸਾਰੇ ਗੀਤ, ਬਹੁਤ ਸਾਰੀਆਂ ਕਵਿਤਾਵਾਂ ਪੰਜਾਬ ਦੇ ਸਕੂਲਾਂ ਦੇ ਵਿੱਚ, ਮੁਕਾਬਲਿਆਂ ਦੇ ਵਿੱਚ ਬੱਚੇ ਅਕਸਰ ਕਰਦੇ ਨੇ, ਬਹੁਤ ਸੋਹਣਾ ਗਾਉਂਦੇ ਨੇ ਤੇ ਬਹੁਤ ਸੋਹਣਾ ਲਿਖਦੇ ਨੇ। ਕਰਮਜੀਤ ਗਰੇਵਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ, ਮੇਰੀ ਆਵਾਜ਼ ਆ ਰਹੀ ਹੈ ਜੀ? ਸਹੀ ਜੀ, ਆ ਰਹੀ ਹੈ ਜੀ। ਜੀ ਸਰ, ਸਰ ਇੱਕ ਮਿੰਟ।
हाँ जी गरेवाल साहब कोई समस्या है? करमजीत गरेवाल जी जी मेरी कोई प्रॉब्लम नेट जी सी जी। हाँ जी सर जाके दिल्ली बेच सीस कटवाण वालिया जाके दिल्ली बेच जाके दिल्ली बेच सीस कटवाण वालिया बेड़ा हिंद वाला बेड़ा हिंद वाला डुबण बचाण वालिया जाके दिल्ली बेच सीस कटवाण वालिया किन्ने ही तसीहे तेनू दिते जालमा किन्ने ही तसीहे तेनू दिते जालमा जुल्मा नू सुन के तर तरोई दुनिया ते लखा ही शहीद होए ने दुनिया ते लखा ही शहीद होए ने पर गुरा जिहा ना शहीद कोई ए जाके दिल्ली बेच सीस कटवाण वालिया बेड़ा हिंद वाला डुबण बचाण वालिया ऐसा एक नवा इतिहास बनिया अज तक दुनिया च ना सी सुनिया ऐसा एक नवा इतिहास बनिया अज तक दुनिया च ना सी सुनिया मनुखता दी सेवा लई जिंद वारती रखी खुद लई ना उम्मीद कोई ए दुनिया ते लखा ही शहीद होए ने दुनिया ते लखा ही शहीद होए ने पर गुरा जिहा ना शहीद कोई ए जाके दिल्ली बेच सीस कटवाण वालिया बेड़ा हिंद वाला डुबणों बचाण वालिया गुरा अंग संग जेड़े गए सिंह सी उन्हां ने भी अपनी तबारी जिंद सी उन्हां ने भी अपनी तबारी जिंद सी देगा च उबाले अग बिच साड़ते डर वाली उन्हां च ना चीज कोई ए दुनिया ते लखा ही शहीद होए ने दुनिया ते लखा ही शहीद होए ने पर गुरा जिहा ना शहीद कोई ए जाके दिल्ली बेच सीस कटवाण वालिया बेड़ा हिंद वाला डुबण बचाण वालिया गुरु जी दा बुकल च सीस रख के पूजिया आनंदपुर सिंह चुक के पूजिया आनंदपुर सिंह चुक के आके उन्हां दस्या गोबिंद राय नूं गल अज जग ते अजीब होई ए दुनिया ते लखा ही शहीद होए ने दुनिया ते लखा ही शहीद होए ने पर गुरा जिहा ना शहीद कोई ए जाके दिल्ली बिच सीस कटवाण वालिया बेड़ा हिंद वाला डुबणों बचाण वालिया बेड़ा हिंद वाला डुबणों बचाण वालिया जाके दिल्ली बिच सीस कटवाण वालिया। बलविंदर सिंह संधू होरां नूं हाक मारदे आ। बलविंदर सिंह संधू होरी पंजाबी दे बहुत गंभीर पोएट ने ते अजकल एक नवा तजर्बा करदे ने। सोशल मीडिया ते हर एतवार अपनी कविता पाउंदे ने जिहड़ी बहुत ज्यादा पढ़ी भी जांदी है ते सराही भी जांदी है। असीं स्वागत करदे आ बलविंदर सिंह संधू होरां दा। संधू साहब
आवाज आ रही सर? हाँ जी आवाज आ रही है जी। हाँ, मैं सब तो पहला सच्चे पातशाह वीडियो भी ऑन कर लो सर, वीडियो ऑन कर लो। संधु साहब वीडियो ऑन कर लो। हाँ जी बोलो जी। हूँ हाँ, मैं सच्चे पातशाह गुरु तेग बहादुर जी होरां नूं सजदा करदा और अपने सारे साथियों नूं सति श्री अकाल। मैं तुहाडे नाल एक नज़म सांझी करन जा रहा। नज़म का अनुमान है साका लाल झखड़ जी। 14 वरिया की आयु भी की हुंदी, खेडन मलन खाण पीण विच ही लगी रहिंदी, जुल्म नाल आडा लाउणा ते मैदाने फतेह पाउणा कदे सोचिया भी ना हुंदा। पर गुरु पिता हरगोबिंद ने की सोचिया कि करतारपुर की जंग च सब तो छोटे पुत त्यागमल नू खूनी होला महला खेडन तोर दिता। आण कीता कि जे गंगा का पुत है तो पेंदे खां की वार नू चित करना है, बरंग नहीं मुड़ना। त्यागमल जो हड्डा का सूरबीर ते शमशीर का महावीर सी, उस रणतत्ते च ऐसे जोहर दिखा दिते कि पिता दीआं आसां ते दूणे चौणे फुल चढ़ा दिते। पिता खुश होए कलावे च लैंदिआं बख्शिश कीती, तू अज तो त्यागमल नहीं तेग दा धनी तेग बहादुर है, ते कल नूं उहदी चादर भी तू ही होना है। पर पुत दा कोमल चित खूनी मंजर दे पसीजिया गया, पिता दी हल्लाशेरी ते रीझिया ना रहा। उंज भी बहादुर ऐसे सौदागर हुंदे जो पुरखियां दी गड्डी मोड़ी ते ही टिके रहिंदे, अगे पैर ना पाउंदे। तेग दे धनी तेग बहादुर ने उस घड़ी हथली तेग नूं दरकिनार कीता, नानक घर दी पोथी नूं सत्कार दिता, सालम आपा शब्द तो वार दिता, ते पुरखियां दा शब्द जो ते प्रेम खिलन का चाओ, सिर धर गली मुरी आओ, एत मारग पैर तरीजे, सिर दीजे कान न कीजे, पुट पुट करके पीता रस नूं कंठ कीता। वरियां दी शब्द साधना रंग लियाई, बाबे बकालियों जोत प्रगट होई, प्रगट जोत ने माखोवाल बल्ले मुख करिया, पहाड़िया दे पैर सतलुज के गैल नानकी दे नां दा चक तरिया। आनंदपुर दी हस्ती दी गल तुरी तां हवा तुरदी तुरदी कश्मीर दीआं वादियां च जा वगी, जिथे बहशत बहिश्त दा आंचल पर जुल्म दा सितम सी, सरकार दा आयाद कीता मजहब सी, कतल नहायत सी जो इस मजहब तो नाबर सी। वादी वस्ते नताणियां नूं बचा पना ले आनंदपुर याद आया, गुरु ने आई जोदड़ी नूं लाया, न्योटियां दा वफद चक नानकी चल पाया। गुरु ने गोच बैठे बाल गोबिंद दे रमज नूं जाणिया, वाक चारिया जो सर पावे ते सकंठ लावे। पुत नूं असीस दे कुछ प्यारे नाल लै, राहां नूं सरशार कर दे सुके तलाब भर दे, गुरु जी मकतले मैदान आप आण पहुंचे। बचन बिलास होया पर जिद्दा जाया, जुल्म नूं परनाया बादशाह टप तो मस ना होया, सा तां आया जा काजियां ने फतवा कह सुनाया। मती दास दी दे ते चलदा आरा, देग च उबलदा भाई दयाला, ते सती दास लोगड़ च सती हुंदा, गुरु जी ने बंद पिंजरे चों आप देखिया, ते सिदक सबर नाल अपनी वारी नूं अड़ीकिया। अखीर पिंजरा खुलिया लाल झखड़ झुलिया, जलाद जलाल दीन ने तलवार दा वार कीता, सीस वख होया धरते खून डुलिया,
ਬਲਾਲ ਦੀਨ ਤੋਂ ਆਪਣੇ ਹਿੱਸੇ ਦਾ ਭਾਰ ਚੱਲਣਾ ਹੋਇਆ। ਜਲਾਦ ਦੇ ਦਿਲ ਦੇ ਨਾਮ ਦਾ ਦਿਲ ਵੀ ਡਹਿਲ ਗਿਆ। ਉਹ ਬਾਹੂ ਦਾਹੀ ਜਾਮਾ ਮਸਜਿਦ ਨੂੰ ਭੱਜ ਉੱਠਿਆ। ਲੁਕਾਈ ਦੀ ਵੇਦਨਾ ਨੇ ਅਸਮਾਨ ਚੀਰ ਸੁੱਟਿਆ ਤੇ ਉੱਧਰ ਚੱਕ ਨਾਨਕੀ ਪੁੱਤ ਨੇ ਤੀਰ ਦੀ ਨੋਕ ਨਾਲ ਧਰਤ ਦੀ ਫਰਤ ਤੇ ਉਕਰਿਆ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕਿਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਰ ਇਤ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਜੰਗੇ ਮੈਦਾਨ ਚ ਤੇਗ ਦੇ ਧਨੀ ਹੋਣਾ ਤਾਂ ਸੂਰਮਿਆਂ ਦਾ ਕਰਮ ਹੈ, ਐਪਰ ਲੁਕਾਈ ਖੁਦਾਈ ਖਾਤਰ ਤੇਗ ਦਾ ਬਲੀਦਾਨ ਦੇਣਾ ਮਹਾਂਪੁਰਖਾਂ ਦਾ ਧਰਮ ਹੈ। ਗੁਰੂ ਜੀ ਤਾਂ ਦੋਹਾਂ ਤੇਗਾਂ ਦੇ ਵਾਲੀ ਗੁਰੂ ਤੇਗ ਬਹਾਦਰ ਸਨ। ਗੁਰੂ ਜੀ ਤਾਂ ਦੋਹਾਂ ਤੇਗਾਂ ਦੇ ਵਾਲੀ ਗੁਰੂ ਤੇਗ ਬਹਾਦਰ ਸਨ। ਗਵਾਉਣਾ ਵੀ ਜਾਣਿਆ ਤੇ ਤੇਗ ਨਾਲ ਸ਼ਹੀਦ ਹੋਣਾ ਵੀ ਮਾਣਿਆ, ਗਵਾਉਣਾ ਵੀ ਜਾਣਿਆ ਤੇ ਤੇਗ ਨਾਲ ਸ਼ਹੀਦ ਹੋਣਾ ਵੀ ਮਾਣਿਆ। ਥੈਂਕ ਯੂ, ਧੰਨਵਾਦ, ਸ਼ੁਕਰੀਆ। ਬਹੁਤ ਅੱਛਾ ਸੰਧੂ ਸਾਹਿਬ, ਤੁਸੀਂ ਇਤਿਹਾਸ ਦੇ ਬਹੁਤ ਸਾਰੇ ਹਵਾਲਿਆਂ ਦੇ ਨਾਲ ਆਪਣੀ ਸ਼ਾਇਰੀ ਰਾਹੀਂ ਸਾਨੂੰ ਸਰਸਾਰ ਕੀਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਅੱਗੇ ਵੱਧਦੇ ਹਾਂ, ਹੁਣ ਇੱਕ ਰੰਗ ਹੋਰ ਨਵੇਂ ਰੰਗ ਦੇ ਵਿੱਚ ਆਪਾਂ ਆਪਣੇ ਮੁਸ਼ਾਇਰੇ ਨੂੰ ਲੈ ਕੇ ਆਉਂਦੇ ਹਾਂ। ਸਾਡੇ ਨਾਲ ਨੇ ਹਰੀ ਸਿੰਘ ਜਾਚਕ ਹੋਰੀ, ਜਿਹੜੇ ਹਮੇਸ਼ਾ ਬਹੁਤ ਬੁਲੰਦ ਆਵਾਜ਼ ਦੇ ਵਿੱਚ ਆਪਣੀ ਕਵਿਤਾ ਕਹਿੰਦੇ ਨੇ, ਆਪਣੀ ਗੱਲ ਕਹਿੰਦੇ ਨੇ। ਆਪਾਂ ਸਵਾਗਤ ਕਰਦੇ ਹਾਂ ਹਰੀ ਸਿੰਘ ਜਾਚਕ ਹੋਰਾਂ ਦਾ। ਜਾਚਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਬਹੁਤ ਧੰਨਵਾਦ ਡਾਕਟਰ ਕੁਲਦੀਪ ਸਾਹਿਬ। ਸਭ ਤੋਂ ਪਹਿਲਾਂ ਜੋ ਡਾਕਟਰ ਸੋਹਲ ਸਰਬਜੀਤ ਕੌਰ ਸੋਹਲ ਜੀ ਦੀ ਪ੍ਰਧਾਨਗੀ ਹੇਠ ਇਹ ਨਵੀਂ ਸਾਡੀ ਬਣਿਆ ਹੈ ਪੰਜਾਬ ਕਲਾ ਪ੍ਰੀਸ਼ਦ ਦੇ ਅੰਡਰ ਪੰਜਾਬ ਸਾਹਿਤ ਅਕੈਡਮੀ ਦੇ ਸੇਵਾਦਾਰ ਅਹੁਦੇਦਾਰ, ਉਹਨਾਂ ਸਭ ਨੂੰ ਬਹੁਤ ਬਹੁਤ ਵਧਾਈ। ਅੱਜ ਸਾਡੇ ਕੋਲ ਮੁੱਖ ਮਹਿਮਾਨ ਡਾਕਟਰ ਪਾਲ ਕੌਰ ਕਾਂਗ ਜੀ ਆਏ ਹੋਏ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਸਾਨੂੰ ਮਾਣ ਦੇ ਰਹੇ ਨੇ ਸਾਰਿਆਂ ਨੂੰ। ਆਓ ਮੈਂ ਆਪਣੀ ਕਵਿਤਾ ਸ਼ੁਰੂ ਕਰਨ ਜਾ ਰਿਹਾ ਹਾਂ ਕਿ 400 ਸਾਲਾਂ ਪਾਵਨ ਪ੍ਰਕਾਸ਼ ਉਤਸਵ ਮਨਾ ਰਹੇ ਹਾਂ ਵਿੱਚ ਸੰਸਾਰ ਸਾਰੇ। 400 ਸਾਲਾਂ ਪਾਵਨ ਪ੍ਰਕਾਸ਼ ਉਤਸਵ ਮਨਾ ਰਹੇ ਹਾਂ ਵਿੱਚ ਸੰਸਾਰ ਸਾਰੇ, ਗੁਰੂ ਤੇਗ ਬਹਾਦਰ ਮਹਾਰਾਜ ਤਾਈ ਯਾਦ ਕਰ ਰਹੇ ਨਾਲ ਸਤਿਕਾਰ ਸਾਰੇ। ਪੰਜਾਬ ਸਾਹਿਤ ਅਕਾਦਮੀ ਦੇ ਵੱਲੋਂ ਸ਼ਾਮਲ ਹੋਏ ਵਿੱਚ ਹਾਂ ਬੰਧਨਵਾਰ ਸਾਰੇ, ਸੁਣਾ ਰਹੇ ਕਵਿਤਾਵਾਂ ਸਿਰਮੌਰ ਸ਼ਾਇਰ ਤੇ ਸੁਣ ਰਹੇ ਆਨਲਾਈਨ ਕਵੀ ਦਰਬਾਰ ਸਾਰੇ। ਬਹੁਤ ਹੀ ਸੂਝਵਾਨ ਸਰੋਤੇ ਕਵੀ ਦਰਬਾਰ ਦਾ ਆਨੰਦ ਮਾਣ ਰਹੇ ਨੇ। ਦਰਸ਼ਨ ਕਰੀਏ ਪਾਤਸ਼ਾਹ ਦੇ ਕਿ ਗੁਰੂ ਮਹਿਲਾਂ ਚ ਅੰਮ੍ਰਿਤ ਸਾਰੇ ਅੰਦਰ, ਛੇਵੇਂ ਗੁਰਾਂ ਦੇ ਘਰ ਫਰਜ਼ਾਂ ਦੇ ਆਇਆ। ਗੁਰੂ ਮਹਿਲਾਂ ਚ ਅੰਮ੍ਰਿਤ ਸਰ ਅੰਦਰ, ਛੇਵੇਂ ਗੁਰਾਂ ਦੇ ਘਰ ਫਰਜ਼ਾਂ ਦੇ ਆਇਆ। ਆ ਦੂਰ ਕਰਨ ਲਈ ਘੁੱਪ ਹਨੇਰਿਆਂ ਨੂੰ, ਮਾਨੋ ਧਰਤੀ ਤੇ ਚੱਲ ਕੇ ਚੰਦ ਆਇਆ। ਲਹਿਰ ਖੁਸ਼ੀ ਦੀ ਦੌੜੀ ਸੀ ਹਰ ਪਾਸੇ, ਨਾਲ ਬਾਲਕ ਦੇ ਖੇੜਾ ਆਨੰਦ ਆਇਆ। ਛੇਵੇਂ ਗੁਰਾਂ ਦੇ ਬਾਗ ਦਾ ਫੁੱਲ ਸੋਹਣਾ, ਵੰਡਣ ਲਈ ਕੋਈ ਖਾਸ ਸੁਗੰਧ ਆਇਆ। ਛੇਵੇਂ ਗੁਰਾਂ ਦੇ ਬਾਗ ਦਾ ਫੁੱਲ ਸੋਹਣਾ, ਵੰਡਣ ਲਈ ਕੋਈ ਖਾਸ ਸੁਗੰਧ ਆਇਆ। ਦਰਸ਼ਨ ਕਰੀਏ ਜਿਨ੍ਹਾਂ ਨੇ ਪਾਤਸ਼ਾਹ ਦੇ ਦਰਸ਼ਨ ਕੀਤੇ, ਕਹਿਣ ਲੱਗਾ ਵੈਰਾਗ ਸੀ ਕੋਲ ਆ ਕੇ, ਕਹਿਣ ਲੱਗਾ ਵੈਰਾਗ ਸੀ ਕੋਲ ਆਪਣੇ, ਕਹਿਣ ਲੱਗਾ ਵੈਰਾਗ ਸੀ ਕੋਲ ਆ ਕੇ, ਆਪਣੇ ਮਨ ਦੇ ਵਿੱਚ ਵਸਾਊ ਮੈਨੂੰ, ਕਹਿਣ ਲੱਗੀ ਤਪੱਸਿਆ ਵੇਖ ਇਸਨੂੰ, ਬਹਿ ਕੇ ਭੋਰੇ ਚ ਸੀਨੇ ਲਗਾਊ ਮੈਨੂੰ, ਬੰਦਗੀ ਕਹਿੰਦੀ ਕਿ ਬੰਦਗੀ ਕਰ ਕਰਕੇ, ਵਾਂਗ ਚੰਨ ਦੇ ਇਹ ਚਮਕਾਊ ਮੈਨੂੰ, ਕਹਿਣ ਲੱਗੀ ਕੁਰਬਾਨੀ ਸੀ ਕਰ ਦਰਸ਼ਨ, ਸੀਸ ਦੇ ਕੇ ਸਿਖਰ ਪਹੁੰਚਾਊ ਮੈਨੂੰ, ਕਹਿਣ ਲੱਗੀ ਕੁਰਬਾਨੀ ਸੀ ਕਰ ਦਰਸ਼ਨ, ਆਸੀਸ ਦੇ ਕੇ ਸਿਖਰ ਪਹੁੰਚਾਊ ਮੈਨੂੰ। ਇਤਿਹਾਸ ਦੀ ਗੱਲ ਕਰ ਰਿਹਾ ਤੇ ਸਤੇ ਸਤਾਏ ਬ੍ਰਾਹਮਣ ਕਸ਼ਮੀਰ ਵਿੱਚੋਂ
ਡਿੱਗਦੇ ਢਹਿੰਦੇ ਸਨ ਗੁਰੂ ਦੁਆਰ ਪਹੁੰਚੇ ਸਤੇ ਸਤਾਏ ਬ੍ਰਾਹਮਣ ਕਸ਼ਮੀਰ ਵਿੱਚੋਂ ਡਿੱਗਦੇ ਢਹਿੰਦੇ ਸਨ ਗੁਰੂ ਦੁਆਰ ਪਹੁੰਚੇ ਕਿਰਪਾ ਰਾਮ ਨੇ ਕਿਹਾ ਹੁਣ ਕਰੋ ਕਿਰਪਾ ਸਾਰੇ ਪਾਸੇ ਤੋਂ ਹੋ ਲਾਚਾਰ ਪਹੁੰਚੇ ਸਾਡੀ ਕੋਈ ਨੀ ਦਾਦ ਫਰਿਆਦ ਸੁਣਦਾ ਥੋਡੇ ਦਰ ਤੇ ਹਾਂ ਆਖਰਕਾਰ ਪਹੁੰਚੇ ਕਿਰਪਾ ਕਰੋ ਹੁਣ ਕਿਰਪਾ ਨਿਧਾਨ ਐਸੀ ਬੇੜਾ ਧਰਮ ਦਾ ਭਵਜਲੋਂ ਪਾਰ ਪਹੁੰਚੇ ਕਿਰਪਾ ਕਰੋ ਹੁਣ ਕਿਰਪਾ ਨਿਧਾਨ ਐਸੀ ਬੇੜਾ ਧਰਮ ਦਾ ਭਵਜਲੋਂ ਪਾਰ ਪਹੁੰਚੇ ਡਾਕਟਰ ਦੀਪ ਜੀ ਜੀ ਮਾਣ ਰੱਖਦੇ ਆ ਇਹਨਾਂ ਨਿਤਾਣਿਆਂ ਦਾ ਗੁਰਾਂ ਕਿਹਾ ਮੈਂ ਦੁੱਖੜੇ ਮੁਕਾ ਦਿਆਂਗਾ ਥੋਡੇ ਤਿਲਕ ਤੇ ਜੰਜੂ ਦੀ ਰੱਖਿਆ ਲਈ ਆਸੀਸ ਆਪਣਾ ਭੇਟ ਚੜਾ ਦਿਆਂਗਾ ਮੈਂ ਥੋਡੀਆਂ ਬਹੁ ਤੇ ਬੇਟਿਆਂ ਦਾ ਸਿਰ ਦੇ ਕੇ ਸੱਤ ਬਚਾ ਦਿਆਂਗਾ ਥੋਡੇ ਧਰਮ ਦਾ ਦੀਵਾ ਨਾ ਬੁੱਝ ਸਕੇ ਤੇਲ ਆਪਣੇ ਲਹੂ ਦਾ ਪਾ ਦਿਆਂਗਾ ਥੋਡੇ ਧਰਮ ਦਾ ਦੀਵਾ ਨਾ ਬੁੱਝ ਸਕੇ ਤੇਲ ਆਪਣੇ ਲਹੂ ਦਾ ਪਾ ਦਿਆਂਗਾ ਤੋ ਸੋਹਿਲ ਸਾਹਿਬਾ ਇੱਕ ਗੱਲ ਕਹਿਣ ਜਾ ਰਿਹਾ ਹੱਲ ਲਾਉਣ ਲਈ ਜ਼ਾਲਮ ਦੇ ਜ਼ੁਲਮ ਤਾਈ ਆ ਸਿਰ ਤੇ ਵੀਰ ਪਾਤਸ਼ਾਹ ਨੇ ਥਲ ਪਾਈ ਜ਼ਾਲਮ ਦੇ ਜ਼ੁਲਮ ਤਾਈ ਸਿਰ ਤੇ ਬੀੜਾ ਉਠਾਇਆ ਸੀ ਪਾਤਸ਼ਾਹ ਨੇ ਦੇਣਾ ਪੈਣਾ ਏ ਮੈਨੂੰ ਬਲੀਦਾਨ ਹੁਣ ਤਾਂ ਆਪਣਾ ਮਨ ਬਣਾਇਆ ਸੀ ਪਾਤਸ਼ਾਹ ਨੇ ਦੁਖੀਆਂ ਅਤੇ ਮਜ਼ਲੂਮਾਂ ਦੇ ਬਣ ਦਰਦੀ ਦੁੱਖ ਦਰਦ ਵੰਡਾਇਆ ਸੀ ਪਾਤਸ਼ਾਹ ਨੇ ਤਿਲਕ ਜੰਜੂ ਦੀ ਰੱਖਿਆ ਨਿਕਲੇ ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ ਤਿਲਕ ਜੰਜੂ ਦੀ ਰੱਖਿਆ ਕਰਨ ਨਿਕਲੇ ਭਾਵੇਂ ਜੰਜੂ ਨਾ ਪਾਇਆ ਸੀ ਪਾਤਸ਼ਾਹ ਨੇ ਆਓ ਸਾਰੇ ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਚਾਂਦਨੀ ਚੌਂਕ ਦੇ ਦਰਸ਼ਨ ਕਰੀਏ ਲਾਲ ਗੁਰੂ ਦੇ ਚੌਂਕ ਜੋ ਲਾਲ ਕਰ ਗਏ ਜੌਹਲ ਸਾਹਿਬ ਲਾਲ ਗੁਰੂ ਦੇ ਚੌਂਕ ਜੋ ਲਾਲ ਕਰ ਗਏ ਕਰ ਸਕੇ ਨਾ ਮਾਈ ਦਾ ਲਾਲ ਕੋਈ ਜਿਉਂਦੇ ਜੀ ਸੀ ਸਾੜਿਆ ਗਿਆ ਕੋਈ ਦਿੱਤਾ ਦੇਗੇ ਦੇ ਵਿੱਚ ਉਬਾਲ ਕੋਈ ਆ ਗੁਰੂ ਤੇਗ ਤੇ ਤੇਗ ਜਦ ਵਾਰ ਕੀਤਾ ਤਿੰਨਾਂ ਲੋਕਾਂ ਚ ਆਇਆ ਭੁਚਾਲ ਕੋਈ ਜੋ ਕੁਝ ਹੋਇਆ ਸੀ ਚਾਂਦਨੀ ਚੌਂਕ ਅੰਦਰ ਦੁਨੀਆਂ ਵਿੱਚ ਮਿਲਦੀ ਮਿਸਾਲ ਕੋਈ ਜੋ ਕੁਝ ਹੋਇਆ ਸੀ ਚਾਂਦਨੀ ਚੌਂਕ ਅੰਦਰ ਦੁਨੀਆਂ ਵਿੱਚ ਨਹੀਂ ਮਿਲਦੀ ਮਿਸਾਲ ਕੋਈ ਤੋ ਜ਼ੁਲਮੀ ਤੇਗ ਦੀ ਪਿਆਸ ਬੁਝਾ ਦਿੱਤੀ ਸ਼ਾਹ ਰੱਗ ਦਾ ਖੂਨ ਪਿਆਲ ਸਤਿਗੁਰ ਜ਼ੁਲਮੀ ਤੇਗ ਬੁਝਾ ਦਿੱਤੀ ਸ਼ਾਹ ਰੱਗ ਦਾ ਖੂਨ ਪਿਆਲ ਸਤਿਗੁਰ ਆਈ ਹੋਈ ਮੁਸੀਬਤ ਮਨੁੱਖਤਾ ਤੇ ਸੀਸ ਦੇ ਕੇ ਦਿੱਤੀ ਸੀ ਟਾਲ ਸਤਿਗੁਰ ਆਪਣੇ ਪਾਵਨ ਪਵਿੱਤਰ ਬਲੀਦਾਨ ਸਦਕਾ ਸਮੁੱਚ ਧਰਮ ਦੀ ਬਣ ਗਏ ਢਾਲ ਰਹਿੰਦੀ ਦੁਨੀਆਂ ਤੱਕ ਜਾਚਕ ਨਹੀਂ ਬੁੱਝ ਸਕਦੀ ਦਿੱਤੀ ਸ਼ਮਾ ਸ਼ਹੀਦੀ ਦੀ ਬਾਲ ਸਤਿਗੁਰ ਤੇ ਚੜ੍ਹਦੀ ਕਲਾ ਨਾਲ ਕਵੀ ਦਰਬਾਰ ਚੱਲ ਰਿਹਾ ਚੜ੍ਹਦੀ ਕਲਾ ਹੋਰ ਦੂਣ ਸਵਾਈ ਹੋਵੇ ਨੌਵੇਂ ਗੁਰਾਂ ਦੇ ਪਾਵਨ ਪ੍ਰਕਾਸ਼ ਉੱਤੇ ਸਾਰੇ ਸਰੋਤਿਆਂ ਨੂੰ ਲੱਖ ਲੱਖ ਵਧਾਈ ਹੋਵੇ ਪੰਜਾਬ ਸਾਹਿਤ ਅਕਾਦਮੀ ਦੇ ਸਭ ਪਤਵੰਤਿਆਂ ਨੂੰ ਲੱਖ ਲੱਖ ਵਧਾਈ ਹੋਵੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਆ ਬਾਤ ਹੈ ਜੀ ਕਿਆ ਬਾਤ ਹੈ ਜਾਚਕ ਸਾਹਿਬ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਕਮਾਲ ਦਾ ਰੰਗ ਬੰਨਿਆ ਜਿੱਥੇ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ ਨੂੰ ਤਾਂ ਗਾਇਆ ਹੀ ਨਾਲ ਨਾਲ ਪੰਜਾਬ ਸਾਹਿਤ ਅਕਾਦਮੀ ਤੇ ਕਲਾ ਪਰਿਸ਼ਦ ਤੇ ਹੋਰ ਸਾਰੇ ਵਰਤਾਰੇ ਨੂੰ ਵੀ ਆਪਣੇ ਨਾਲ ਸ਼ਾਮਿਲ ਕੀਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਸ਼ੁਕਰੀਆ ਜੀ ਦੋਸਤੋ ਇਸ ਤੋਂ ਬਾਅਦ ਫਿਰ ਆਪਾਂ ਰੰਗ ਨੂੰ ਬਦਲਦੇ ਹੋਏ ਨੌਜਵਾਨ ਸ਼ਾਇਰ ਗੁਰਪ੍ਰੀਤ ਕੌਰ ਅੰਬਾਲਾ ਨੂੰ ਸੱਦਾ ਦੇ ਰਹੇ ਹਾਂ ਗੁਰਪ੍ਰੀਤ ਕੌਰ ਹਰਿਆਣੇ ਦੇ ਵਿੱਚ ਜਿੱਥੇ ਬਤੌਰ ਅਧਿਆਪਨ ਕੰਮ ਕਰ ਰਹੇ ਨੇ ਉੱਥੇ ਨਾਲ ਨਾਲ ਕਵਿਤਾ ਦੇ ਖੇਤਰ ਦੇ ਵਿੱਚ ਵੀ ਸੋਹਣਾ ਕੰਮ ਕਰ ਰਹੇ ਨੇ ਗੁਰਪ੍ਰੀਤ ਤੁਹਾਡਾ ਬਹੁਤ ਬਹੁਤ ਸਵਾਗਤ ਹੈ
ਸਤਿਕਾਰ ਸਾਰਿਆਂ ਨੂੰ ਮੇਰੇ ਵੱਲੋਂ ਤੇ ਜਿਆਦਾ ਭੂਮਿਕਾ ਨਾ ਬੰਦੇ ਹੋਏ ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਨ ਕਹੁ ਨਾਨਕ ਤੁਨ ਰੇ ਮਨਾ ਗਿਆਨੀ ਸਾਹਿਬ ਖਾਨ ਹਰ ਧਰਮ ਦੀ ਸਿੱਖਿਆ ਦੇ ਆਧਾਰ ਤੇ ਮੇਰੀ ਇੱਕ ਨਜ਼ਮ ਜੋ ਮੈਂ ਗਾ ਕੇ ਗੁਰੂ ਜੀ ਦੇ ਪ੍ਰਕਾਸ਼ ਦਿਹਾੜੀ ਨੂੰ ਸਮਰਪਿਤ ਕਰਦੀ ਹਾਂ। ਜੋ ਗੁਰਾਂ ਨੇ ਬੂਟੇ ਲਾਏ ਸੀ ਉਹ ਰੁੱਖ ਕਦੇ ਨਹੀਂ ਸੁੱਕ ਸਕਦੇ, ਇਹ ਜੱਗ ਦੀ ਜ਼ਮੀਰਾਂ ਵਾਲੇ ਨੇ ਨਹੀਂ ਜ਼ੁਲਮ ਦੇ ਮੂਹਰੇ ਚੁੱਕ ਸਕਦੇ, ਇਹ ਜੱਗ ਦੀ ਜ਼ਮੀਰਾਂ ਵਾਲੇ ਨੇ ਨਹੀਂ ਜ਼ੁਲਮ ਦੇ ਮੂਹਰੇ ਚੁੱਕ ਸਕਦੇ। ਜੋ ਹੋਂਦ ਮਿਟਾਵਣ ਆਏ ਸੀ ਉਹ ਆਪਣਾ ਆਪ ਗੁਆ ਚੱਲੇ, ਜੋ ਲਾਂਬੂ ਲਾਵਣ ਆਏ ਸੀ ਅੱਗ ਖੁਦ ਦੇ ਘਰ ਨੂੰ ਲਾ ਚੱਲੇ, ਜੋ ਨਿਸ਼ਾਨ ਕੇਸਰੀ ਚੁੱਲਦੇ ਨੇ ਉਹਦੇ ਰੰਗ ਕਦੇ ਨਹੀਂ ਮੁੱਕ ਸਕਦੇ, ਇਹ ਜੱਗ ਦੀ ਜ਼ਮੀਰਾਂ ਵਾਲੇ ਨੇ ਨਹੀਂ ਜ਼ੁਲਮ ਦੇ ਮੂਹਰੇ ਚੁੱਕ ਸਕਦੇ। ਕਦੇ ਕੌਮ ਤੇ ਪਾਣਾ ਵਰਤਿਆ ਸੀ ਲਹੂ ਮਿਜ ਦਾ ਦਰਿਆ ਵਗਿਆ ਸੀ, ਉਹ ਰਾਤ ਤਾਂ ਨਿਰੀ ਕੁਲੈਣੀ ਸੀ ਜਦੋਂ ਹਾਕਮ ਖਿੜ ਖਿੜ ਹੱਸਿਆ ਸੀ, ਚੇਤੇ ਉਹ ਹਰ ਇੱਕ ਚਿਹਰਾ ਏ ਉਹ ਕਾਤਲ ਨਹੀਂ ਕਿਤੇ ਲੁੱਕ ਸਕਦੇ, ਇਹ ਜੱਗ ਦੀ ਜ਼ਮੀਰਾਂ ਵਾਲੇ ਨੇ ਨਹੀਂ ਜ਼ੁਲਮ ਦੇ ਮੂਹਰੇ ਚੁੱਕ ਸਕਦੇ। ਜਿਉ ਅੱਜ ਵੀ ਸਾਜਿਸ਼ਾਂ ਹੋ ਰਹੀਆਂ ਉਠੋ ਹੋਸ਼ ਕਰੋ ਤੇ ਸੰਭਲ ਜਾਵੋ, ਜਿਉ ਅੱਜ ਵੀ ਸਾਜਿਸ਼ਾਂ ਹੋ ਰਹੀਆਂ ਉਠੋ ਹੋਸ਼ ਕਰੋ ਤੇ ਸੰਭਲ ਜਾਵੋ, ਵੇਖੋ ਜੀ ਪਿੱਟਾਂ ਪੈ ਰਹੀਆਂ ਮਜ਼ਲੂਮਾਂ ਨੂੰ ਗਲ ਨਾਲ ਲਾਵੋ, ਦੇਖੋ ਜੀ ਫਿੱਟਾਂ ਪੈ ਰਹੀਆਂ ਮਜ਼ਲੂਮਾਂ ਨੂੰ ਗਲ ਨਾਲ ਲਾਵੋ। ਜੋ ਗੁਰਾਂ ਨੇ ਬਚਨ ਸੁਣਾਏ ਸੀ ਉਸ ਕਰਮ ਤੋਂ ਨਹੀਂ ਸਿੰਘ ਮੁੜ ਸਕਦੇ, ਇਹ ਜੱਗ ਦੀ ਜ਼ਮੀਰਾਂ ਵਾਲੇ ਨੇ ਨਹੀਂ ਜ਼ੁਲਮ ਦੇ ਮੂਹਰੇ ਚੁੱਕ ਸਕਦੇ। ਜੋ ਗੁਰਾਂ ਨੇ ਬੂਟੇ ਲਾਏ ਸੀ ਉਹ ਰੁੱਖ ਕਦੇ ਨਹੀਂ ਸੁੱਕ ਸਕਦੇ, ਇਹ ਜੱਗ ਦੀ ਜ਼ਮੀਰਾਂ ਵਾਲੇ ਨੇ ਨਹੀਂ ਜ਼ੁਲਮ ਦੇ ਮੂਹਰੇ ਚੁੱਕ ਸਕਦੇ, ਇਹ ਜੱਗ ਦੀ ਜ਼ਮੀਰਾਂ ਵਾਲੇ ਨੇ ਨਹੀਂ ਜ਼ੁਲਮ ਦੇ ਮੂਹਰੇ ਚੁੱਕ ਸਕਦੇ। ਵਾਹਿਗੁਰੂ ਜੀ ਕਾ ਖਾਲਸਾ ਰਹੇਗੀ ਤੇ ਗੁਰੂ ਤੇਗ ਬਹਾਦਰ ਸਾਹਿਬ ਇਹਦੇ ਵਿੱਚ ਬਹੁਤ ਵੱਡੀ ਮਿਸਾਲ ਨੇ ਪੂਰੀ ਦੁਨੀਆਂ ਦੇ ਵਿੱਚ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਓ ਦੋਸਤੋ ਇਸ ਤੋਂ ਬਾਅਦ ਕੈਨੇਡਾ ਵੱਲ ਚੱਲਦੇ ਹਾਂ, ਸੋਰੀ ਅਮੈਰੀਕਾ ਵੱਲ ਚੱਲਦੇ ਹਾਂ। ਸਾਡੇ ਨਾਲ ਨੇ ਬੀਬੀ ਸੁਰਜੀਤ ਕੌਰ ਸੈਕਰਾਮੈਂਟੋ, ਅਸੀਂ ਉਹਨਾਂ ਨੂੰ ਸੱਦਾ ਦੇ ਰਹੇ ਹਾਂ ਕਿ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ ਦੇ ਵਿੱਚ ਆਪਣਾ ਕਲਾਮ ਪੇਸ਼ ਕਰਨਗੇ। ਬੀਬੀ ਸੁਰਜੀਤ ਕੌਰ ਸੈਕਰਾਮੈਂਟੋ ਜੀ ਹਾਂਜੀ, ਆਵਾਜ਼ ਆ ਰਹੀ ਜੀ? ਜੀ ਜੀ ਬਿਲਕੁਲ। ਬਹੁਤ ਹੀ ਸਤਿਕਾਰ ਸਹਿਤ ਪੰਜਾਬ ਸਾਹਿਤ ਅਕਾਦਮੀ ਸਰਪ੍ਰਸਤ ਅਦਾਰਾ ਪੰਜਾਬ ਕਲਾ ਪ੍ਰੀਸ਼ਦ, ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਸਮਾਗਮ ਹੋ ਰਿਹਾ ਹੈ, ਉਸ ਦੇ ਵਿੱਚ ਸ਼ਾਮਿਲ ਬੈਠੇ ਡਾਕਟਰ ਲਖਵਿੰਦਰ ਜੌਹਲ ਜੀ, ਡਾਕਟਰ ਜਸਪਾਲ ਕੌਰ ਕਾਂਗ ਜੀ, ਡਾਕਟਰ ਸਰਬਜੀਤ ਕੌਰ ਸੋਹਲ ਜੀ, ਕੁਲਦੀਪ ਸਿੰਘ, ਡਾਕਟਰ ਕੁਲਦੀਪ ਸਿੰਘ ਦੀਪ ਜੀ, ਔਰ ਸਾਰੇ ਹੀ ਸਤਿਕਾਰਯੋਗ ਭੈਣਾਂ ਤੇ ਵੀਰਾਂ ਨੂੰ, ਸ਼ਾਇਰ ਸਾਹਿਬਾਨ ਨੂੰ ਬੇਨਤੀ ਹੈ, ਆਓ ਜੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਲਾਈਨਾਂ ਤਰਨਮ ਚ ਕਹਿ ਕੇ ਆਪ ਜੀ ਨੂੰ ਦਿੱਲੀ ਚਾਂਦਨੀ ਚੌਂਕ ਚ ਲੈ ਚੱਲਾਂਗੀ।
आओ कुछ लाइना कह रही हैं साहब श्री गुरु तेग बहादुर जी महाराज जी के चरणों को समर्पित अज चौंक चांदनी दिल्ली विच अज चौंक चांदनी दिल्ली विच कुदरत दा कादर आया अज चौंक चांदनी दिल्ली विच कुदरत दा कादर आया जनुआ तिलकां दा बन राखा जंजुआ तिलकां दा बन राखा आओ गुरु तेग बहादुर आया जंजुआ तिलकां दा बन राखा काबले गौर है जी ओ दी तेग लहु दी प्यासी है वाह जी ते मैं उस दी प्यास बुझावांगा ओ दी तेग लहू दी प्यासी मैं उस दी प्यास बुझावांगा सिर दे के धर्म बचाउन लई सिर दे के धर्म बचाउन लई ओ बन हिंद दी चादर आया सिर दे के धर्म बचाउन लई बन हिंद दी चादर आया अज चौंक चांदनी दिल्ली विच कुदरत दा कादर आया अज चौंक चांदनी दिल्ली विच दीप साहब चार लाइना होर कह रही हैं काबली गौर है चांदनी दा चौंक है पर चांदनी है रो रही सोहल साहब चांदनी दा चौंक है पर चांदनी है रो रही पिंजरे विच तेग दा बैठा बहादुर वेखिया चांदनी दा चौंक है पर चांदनी है रो रही पिंजरे विच तेग दा बैठा बहादुर वेखिया धर्म दे मेहरबानी जी धर्म दे नां ते जदों मनुखता सी मर रही धर्म दे नां ते जदों मनुखता सी मर रही धर्म दा हुंदा जदों उसने निरादर वेखिया मेहरबानी जी धर्म दे नां ते जदों मनुखता सी मर रही धर्म दा हुंदा जदों उसने निरादर वेखिया जुलम ते जालम दे इस तूफान नूं ठंड पाउण लई जुलम ते जालम दे इस तूफान नूं ठल पाउण लई कतल हुंदा आप फिर कुदरत दा कादर देखिया शीस दे के अजल तों सुत्तियां दे ताई जगा गया आखदा हर शख्स उसनों हिंद दी चादर वेखिया आखदा हर शख्स उसनों हिंद दी चादर देखिया मेहरबानी मेहरबानी सोल साहब मेहरबानी जी मैं कबित कह रही हां जी जी आओ दिल्ली चांदनी चौंक दे विच कबित दे राही मैं सतगुरां दे दर्शन कर रही हां और करवा रही हां दिल्ली दियां गलियां मोहल्लियां च डोंडी पिट्टी अज कोई जुल्म निहारा कीता जाना है दिल्ली दियां गलियां मोहल्लियां च डोंडी पिट्टी अज कोई जुल्म निहारा कीता जाना है
आया है आनंदपुरों चल के ओ सीस देन दिल्ली दी हकूमत दे नाल टकराना है। आया है आनंदपुरों चल के ओ सीस देन दिल्ली दी हकूमत दे नाल टकराना है। काबले गौरिया जी निके जे गोबिंद ओदे पुत ओनू कह बापू निके जे पुत निके जे गोबिंद ओदे पुत ओनू कह बापू सीस दे के जालमां दे राज नू मुकाना है। दे के बलिदान दे के बलिदान जा बचा लै सारे हिंदुआ नू तेरे बिना होर किन्ने देश नू बचाउणा है। वाह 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 बलिदान जा बचा लै सारे हिंदुआ नू तेरे बिना होर किन्ने देश नू बचाना है। सोल साहब अगला एक सीन है जी। मेहरबानी जी। भाई मती दास ताई फटिया च बन के ते रखिया जलाद जदू सीस उत्ते आराए जी। दीप साहब भाई मती दास ताई फटिया च बन के ते रखिया जलाद जदू सीस उत्ते आराए। आहा एक खिचे एक पासे दूजा खिचे दूजे पासे चल रहा सीस विचू खून दा फुहारा है। एक खिचे एक पासे दूजा खिचे दूजे पासे चल रहा सीस विचो खून दा फुहारा है। लाल लाल लहू दा गुलाल जदू उड़िया ता के नजारा है। ताइयों सुरजीत सिख काम सारी आखदी है चांदनी चौक सानू जान तो भी प्यारा है। बहुत अच्छी वाह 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 मेहरबानी। भाई सती दास ताई रूं च लपेट के ते भाई सती दास ताई रूं च लपेट के जलादा जदों अग लाई कंबिया जहान। भाई सती दास ताई रूं च लपेट के जलादा जदों अग लाई कंबिया जहान। अग विचों जपजी दे पाठ दा आवाजा सुन कंबिया औरंगा नाले कंबिया कुरान। मेहरबानी। अग विचों जपजी दे पाठ दा आवाजा सुन कंबिया औरंगा नाले कंबिया कुरान। कंबिया हमला सारी कंबिए वनस्पति रोई सारी धरती ते रोया आसमान। पिंजरे च बैठे मेरे नौवे गुरु आखदे ने भाई सती दास तेरी करनी महान। पिंजरे च बैठे मेरे नौवे गुरु आखदे ने भाई सती दास तेरी करनी महान। तीसरा नजारा है जी। भाई जी दयाले खादे देग च उबाले। भाई जी दयाले खादे देग चो बाले तन होया छाले छाले पर चेहरे ते जलाल है। भाई जी दयाले खादे देग चो उबाले तन होया छाले छाले पर चेहरे ते जलाल। खन्यो है तिखी अते वाल तू ब्रेक सिखी एदे उत्ते चलना है जिद बा कमाल। बहुत अच्छा मेहरबानी। भाई जी दयाले खादे देग च उबाले तन होया छाले छाले पर चेहरे ते जलाले। खन्यो है तिखी अते वाल तू बरीक सिखी एदे उत्ते चलना है जिद बा कमाले। मुड़के ना आवना है मौत नू व्यावना है ओ जग नू दिखावना है सिखी दी ए चाल। मुड़ के ना आवना है मौत नू व्यावना है जग नू दिखावना है सिखी दिए चाले। भाई मती दास सती दास ते दयाले पाया जपजी दा भोग क्या केती छुट्टी नाले। भाई मती दास सती दास ते दयाले पाया जपजी दा भोग क्या किती छुट्टी नाले। आओ सतगुरां दे दीदार करिए बैठ चौंक चांदनी च गुरां क्या औरंगे ताई
ਜਾਲਮਾ ਮੈਂ ਸੀਸ ਦੇ ਕੇ ਧਰਮ ਬਚਾਵਾਂਗਾ ਕਬਲੇ ਗੌਰੇ ਸੋਹਲ ਸਾਹਿਬ ਚਾਹੁੰਦਾ ਹੈ ਤੂੰ ਦੋਵਾਂ ਤੂੰ ਜੋ ਧਰਮ ਬਣਾਉਣਾ ਇੱਕ ਪਾਪੀਆ ਮੈਂ ਤੀਜਾ ਹੋਰ ਧਰਮ ਚਲਾਵਾਂਗਾ ਮਿਹਰਬਾਨੀ ਜੀ ਬੈਠ ਚੌਂਕ ਚਾਂਦਨੀ ਚ ਗੁਰਾਂ ਕਿਆ ਔਰੰਗੇ ਤਾਈ ਜਾਲਮਾ ਮੈਂ ਸੀਸ ਦੇ ਕੇ ਧਰਮ ਬਚਾਵਾਂਗਾ ਚਾਹੁੰਦਾ ਹੈ ਤੂੰ ਦੋਵਾਂ ਤੂੰ ਜੋ ਧਰਮ ਬਣਾਉਣਾ ਇੱਕ ਪਾਪੀਆ ਮੈਂ ਤੀਜਾ ਹੋਰ ਧਰਮ ਚਲਾਵਾਂਗਾ ਬੈਠ ਕੇ ਤਖਤ ਉੱਤੇ ਦਸਵੇਂ ਸਰੂਪ ਵਿੱਚ ਨਵਾਂ ਤੇ ਨਿਆਰਾ ਪੰਥ ਖਾਲਸਾ ਸਜਾਵਾਂਗਾ ਹੋ ਕੇ ਸੁਰਜੀਤ ਨਾਸ ਕਰਾਂਗਾ ਮੈਂ ਜ਼ਾਲਮਾ ਦਾ ਸਵਾ ਸਵਾ ਲੱਖ ਨਾਲ ਇੱਕ ਨੂੰ ਲੜਾਵਾਂਗਾ ਕਾਬਲੇ ਗੌਰ ਅਗਲਾ ਕਵਿਤਾ ਜੀ ਸਾਰੀ ਦਿੱਲੀ ਹੋਈ ਸੀ ਇਕੱਠੀ ਚੌਂਕ ਚਾਂਦਨੀ ਚ ਗਲੀਆਂ ਮੁਹੱਲਿਆਂ ਚ ਪਈ ਸੁਨਸਾਨ ਸਾਰੀ ਦਿੱਲੀ ਹੋਈ ਸੀ ਇਕੱਠੀ ਚੌਂਕ ਚਾਂਦਨੀ ਚ ਗਲੀਆਂ ਮੁਹੱਲਿਆਂ ਚ ਪਈ ਸੁਨਸਾਨ ਚੌਂਕੜਾ ਸਜਾ ਕੇ ਗੁਰੂ ਬਾਣੀ ਪਏ ਪੜਦੇ ਸੀ ਲੋਕੀ ਕਹਿਣ ਇਹ ਤਾਂ ਆਇਆ ਆਪ ਭਗਵਾਨ ਚੌਂਕੜਾ ਸਜਾ ਕੇ ਗੁਰੂ ਬਾਣੀ ਪਏ ਪੜਦੇ ਸੀ ਲੋਕੀ ਕਹਿਣ ਇਹ ਤਾਂ ਆਇਆ ਆਪ ਭਗਵਾਨ ਆਖਦਾ ਏ ਕਾਜੀ ਪੜੋ ਕਲਮਾ ਤੇ ਛੱਡ ਦੇ ਸਾਂ ਸ਼ਹਿਨਸ਼ਾਹ ਔਰੰਗਜ਼ੇਬ ਕੀਤਾ ਫੁਰਮਾਨ ਆਖਦਾ ਏ ਕਾਜੀ ਪੜੋ ਕਲਮਾ ਤੇ ਛੱਡ ਦੇ ਸਾਂ ਸ਼ਹਿਨਸ਼ਾਹ ਔਰੰਗਜ਼ੇਬ ਕੀਤਾ ਫੁਰਮਾਨ ਗੁਰਾਂ ਕਿਹਾ ਕਾਜੀਆ ਮੈਂ ਆਇਆ ਬਲੀਦਾਨ ਦੇਣ ਇਹੋ ਮੇਰਾ ਦੀਨ ਏ ਤੇ ਇਹੋ ਹੀ ਇਮਾਨ ਏ ਸਿਖਰ ਦੁਪਹਿਰੇ ਸਿਖਰ ਦੁਪਹਿਰੇ ਛਾਇਆ ਘੋਰ ਸੀ ਹਨੇਰਾ ਜਦੋਂ ਧੜ ਨਾਲ ਉਹ ਸੀਸ ਕੀਤਾ ਵੱਖ ਸੀ ਸ਼ੈਤਾਨ ਨੇ ਚੱਪਾ ਚੱਪਾ ਧਰਤੀ ਦਾ ਵੈਣ ਜਦੋਂ ਪਾਉਣ ਲੱਗਾ ਟਿਪ ਟਿਪ ਅਥਰੂ ਸੀ ਕੇਰੇ ਅਸਮਾਨ ਨੇ ਚੁੱਪ ਗਿਆ ਸੂਰਜ ਹਨੇਰ ਦਿਨੇ ਛਾ ਗਿਆ ਸੀ ਪਿੱਟੀਆਂ ਸੀ ਆਇਤਾਂ ਪਾਈਆਂ ਲਾਹਨਤਾਂ ਕੁਰਾਨ ਨੇ ਜਦੋਂ ਤੀਕ ਖੰਡ ਬ੍ਰਹਿਮੰਡ ਵਰ ਭੰਡ ਰਹਿਣੇ ਖਾਣੀਆਂ ਨੇ ਫਿਟਕਾਂ ਔਰੰਗੇ ਬੇਈਮਾਨ ਨੇ ਮਿਹਰਬਾਨੀ ਜੀ ਅਖੀਰਲਾ ਕਵਿਤਾ ਹੈ ਢਿੱਡੋਂ ਭੁੱਖੇ ਭਾਣੇ ਤੇ ਨਿਮਾਣੇ ਕਸ਼ਮੀਰੀਆਂ ਨੂੰ ਗਲ ਲਾ ਕੇ ਦਿੱਤਾ ਜਿੰਨੇ ਆਦਰ ਉਹ ਤੂੰ ਹੀ ਹੈ ਢਿੱਡੋਂ ਭੁੱਖੇ ਭਾਣੇ ਤੇ ਨਿਮਾਣੇ ਕਸ਼ਮੀਰੀਆਂ ਨੂੰ ਗਲ ਲਾ ਕੇ ਦਿੱਤਾ ਜਿੰਨੇ ਆਦਰ ਉਹ ਤੂੰ ਹੀ ਹੈ ਬੈਠ ਚੌਂਕ ਚਾਂਦਨੀ ਚ ਸੀਸ ਨੂੰ ਕਟਾਉਣ ਵਾਲਾ ਯੋਧਾ ਅਤੇ ਹਿੰਦੀਆਂ ਦੀ ਚਾਦਰ ਉਹ ਤੂੰ ਹੀ ਹੈ ਬਾਣੀ ਵੀ ਉਚਾਰਦਾ ਏ ਡੁੱਬੇ ਬੇੜੇ ਤਾਰਦਾ ਏ ਜਾਲਮਾਂ ਲਈ ਤੇਗ ਦਾ ਬਹਾਦਰ ਉਹ ਤੂੰ ਹੀ ਏ ਤੇਰੇ ਬਿਨਾਂ ਪਿਤਾ ਕਿੰਨੇ ਦੇਸ਼ ਨੂੰ ਬਚਾਵਣਾ ਸੀ ਜੋ ਹੈ ਇਸ ਸ੍ਰਿਸ਼ਟੀ ਦਾ ਕਾਦਰ ਉਹ ਤੂੰ ਹੀ ਏ ਜੋ ਹੈ ਇਸ ਸ੍ਰਿਸ਼ਟੀ ਦਾ ਕਾਦਰ ਉਹ ਤੂੰ ਹੀ ਏ ਜੋ ਹੈ ਇਸ ਸ੍ਰਿਸ਼ਟੀ ਦਾ ਕਾਦਰ ਉਹ ਤੂੰ ਹੀ ਏ ਜੋ ਹੈ ਇਸ ਸ੍ਰਿਸ਼ਟੀ ਦਾ ਕਾਦਰ ਉਹ ਤੂੰ ਹੀ ਬਹੁਤ ਬਹੁਤ ਸ਼ੁਕਰੀਆ ਬੀਬੀ ਸੁਰਜੀਤ ਕੌਰ ਜੀ ਤੁਸੀਂ ਗੁਰੂ ਸਾਹਿਬ ਦਾ ਫਲਸਫਾ ਹੋ ਗਏ ਸੀ ਤੇ ਸਮਾਂ ਇਹ ਲੱਗਦਾ ਸੀ ਤੁਹਾਨੂੰ ਮਾਣ ਰਹੇ ਸੀ ਤੁਹਾਨੂੰ ਸੁਣ ਰਹੇ ਸੀ ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਤੋਂ ਬਾਅਦ ਆਪਾਂ ਮੈਡਮ ਪਰਮਜੀਤ ਦਿਓਲ ਹੋਰਾਂ ਨੂੰ ਸੱਦਾ ਦਿੰਦੇ ਹਾਂ ਕੈਨੇਡਾ ਤੋਂ ਬਹੁਤ ਸੋਹਣਾ ਨਾਟਕ ਤੇ ਰੰਗਮੰਚ ਕਰਦੇ ਨੇ ਤੇ ਬਹੁਤ ਸੋਹਣੀ ਕਵਿਤਾ ਲਿਖਦੇ ਨੇ ਮੈਡਮ ਪਰਮਜੀਤ ਕੌਰ ਦਿਓਲ ਮੈਡਮ ਪਰਮਜੀਤ ਦਿਓਲ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਹੁਤ ਬਹੁਤ ਸ਼ੁਕਰੀਆ ਡਾਕਟਰ ਕੁਲਦੀਪ ਜੀ ਜੀ ਸਾਹਿਤ ਅਕਾਦਮੀ ਔਰ ਕਲਾ ਪਰਿਸ਼ਦ ਦਾ ਬਹੁਤ ਬਹੁਤ ਇਸ ਸੋਹਣੇ ਪ੍ਰਾਲੇ ਲਈ ਧੰਨਵਾਦ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਨੂੰ ਸਮਰਪਿਤ ਇੱਕ ਕਵਿਤਾ ਦੇ ਨਾਲ ਹਾਜ਼ਰੀ ਲਗਵਾਵਾਂਗੀ ਕਵਿਤਾ ਦਾ ਨਾਂ ਹੈ ਜੀ ਮਲਾਹ ਦੀ ਅਰਦਾਸ ਹੇ ਗੁਰਪੀਰ ਨੌ ਨਿਧੀਆਂ ਦੇ ਬਖਸ਼ਣਹਾਰ ਹੇ ਗੁਰਪੀਰ ਨੌ ਨਿਧੀਆਂ ਦੇ ਬਖਸ਼ਣਹਾਰ ਮੈਂ ਤੇਰਾ ਅਨੰਨ ਸੇਵਕ ਮੱਖਣ ਸ਼ਾਹ ਘਿਰ ਗਿਆ ਆਪਣੇ ਬੇੜੇ ਸਮੇਤ ਹੇ ਗੁਰਪੀਰ ਨੌ ਨਿਧੀਆਂ ਦੇ ਬਖਸ਼ਣਹਾਰ ਮੈਂ ਤੇਰਾ ਅਨੰਨ ਸੇਵਕ ਮੱਖਣ ਸ਼ਾਹ ਘਿਰ ਗਿਆ ਆਪਣੇ ਬੇੜੇ ਸਮੇਤ ਸਾਗਰ ਛੱਲਾਂ
समुद्री तूफान दे घेरे अंदर शूक दियां हवावां दी चुंगल विच तू अपनी रहमत दा मोढ़ा दे मेरे डुबदे बेड़े नूं पार लंघा मत पत दे राखे मत पत दे राखे मेरा अंबर भी तू मेरा पताल भी तू मेरा सहारा भी तू मेरा किनारा भी तू कौन पानी धरत हवा आकाश सब तेरी रजा विच पौन पानी धरत हवा आकाश सब तेरी रजा विच डेक डोले खांदे इस वेड़े नूं अपनी रहमत दा मोढ़ा दे साजरे ही तुर पिया सा मैं तेरी ओट लैके समुंदरी पेंडिया ते साजरे ही तुर पिया सा मैं तेरी ओट लैके समुंदरी पेंडिया ते लै गया सा डूंगे पानिया विच नको नक भरे इस बेड़े नूं लैके इस बेड़े विच मेरे बोटां दा चोगा ही नहीं तेरी परजा दा रिजक भी है इस बेड़े विच मेरे बोटां दा चोगा ही नहीं तेरी परजा दा रिजक भी है मेरी शरदा ते मेरा सिदक भी है आल दुआले सागर छल्लां डूंगे पानी घूमण घेरियां किधरे भी नजर नहीं आउंदा तण पत्तर आस किनारा हे गुरपीर उठ दियां छल्लां अगे किते डोल ना जान मेरे पतवार तरक ना जावे मेरी शरदा तू इस मलाह दी अरदास सुन बेड़ी बन्ने ला शोक दे तूफाना नू अपनी कलकल दा एहसास करा ते इस निमाणे नू मलाह इस निमाणे मलाह नू पहुंच बिंदु दा सरनामा दस अदने सेवक ते गुरु दी बख्शिश होई मलाह दी अरदास कबूली गई गुरु ने मोढ़ा लाया बेड़ा शांत चित होके मंजिल वल हो तुरिया उछलदा पानी कल कल विच बदल गया शोक दा तूफान रुमक दी हवा हो गया मक्खन शाह दा बेड़ा पार होया बेड़ी नूं किनारा मिल गया ते बाबे दे मोढ़े दा जख्म कदों राजी होया ए मैं की जाना ए ता गुरु ही जानदा है बहुत अच्छे ए ता गुरु ही जानदा है बहुत बहुत धन्यवाद जी बहुत बहुत धन्यवाद बहुत खूबसूरत प्रसंग तुसी अपनी कविता राही सरजिया मैडम परमजीत दयाल जी सचमुच गुरु साहब दे जीवन दियां उन्हां दे फलसफे दियां उन्हां दे व्यक्तित्व दियां बहुत सारियां परतां ने ते उन्हां दे विच मक्खण साह लुबाणे दी परत नूं तुसी बाखूबी बयान कीता है बहुत बहुत धन्यवाद तुहाडा शुक्रिया जी इस तों बाद आपां फिर एक बार स्थिति रंग दे विच रंगदे हां हरी सिंह जाचक तो बाद बीबी सुरजीत कौर होरां तो बाद मैं साडी इस शायरी दी धारा दे तुरंदर कुलवंत रफीक होरां नूं सद्दा दे रहा जो हरियाणे नूं बिलोंग करदे ने ते स्टेजी कविता दे माहर कवि ने कुलवंत रफीक जी तुहाडा बहुत बहुत स्वागत है रफीक साहब पहुंच रही जी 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 बिल्कुल बहुत धन्यवाद जी तेरी उस्तत ते मैं गावां मेरी तौफीक तो बाहर क्या बात तेरे उपकार गिन पावा मेरी तौफीक तो बाहर ये तो नजरे कर्म ही तेरी लिखवा रही मैं तो रफीक वरना मैं तिलिख पावा मेरी तौफीक तो बाहर क्या बात वरना मैं तिलिख पावा मेरी तौफीक तो बाहर आज दे मुकद्दस महफिल दे मेहमान खुशी नामवर साहित्यकार साडी प्यारी भैन डॉक्टर जसपाल कौर कांग साहिबा मेहमान खुशी पंजाबी साहित्य अकादमी दी रूह रवां सरबजीत कौर सोहिल साहिबा बेहतरीन अदीब ते मंच संचालक बहुत प्यारे शायर डॉक्टर सतीश वर्मा जी मेरे बहुत प्यारे अजीज डॉक्टर कुलदीप सिंह दीप जी बहुत सत्कारयोग लखविंदर जौल जी तमाम शौरा हजरात मेरे उस्ताद मोहतरम इंजीनियर करमजीत सिंह नूर साहब मशहूर मारूफ शायर हरी सिंह जाचक साहब तमाम शौरा हजरात ते ऑनलाइन जुड़े हुए परम प्यारे स्रोतियों दर्शकों
पेशते रेस्ते कि मैं एक नजम शहीद आजम सरबंसदानी तानगुर तेग बहादुर जी समर्पित पेश करन दी मासूम जी जुरत करा। मैं दसना लोचदा हाँ कि नजम मेरे उस्ताद जनाब आली जनाब करमजीत सिंह नूर साहब द्वारा दिते गए तरह मिसरा ते आधारित है कि आग ते वैराग दी मिसाल नौवां पातशाह। आओ ये कह के तहे दिलों ममनून हाँ नूर साहब का अते सतीश वर्मा जी का भी ममनून हाँ, क्योंकि जिथे नूर साहब ने धार्मिक कविता तरह मिसरा ते लिखण की आदत पाई उत्थे सतीश वर्मा जी ने समाजिक कविता तरह मिसरा ते लिखण की पिरत कुआई। आओ तहत विच कविता कहने की कोशिश करांगा अपने सुभा तो उल्ट तवज्जो अते दुआवां दोहां दा तलबगार हाँ। नजम पेशे नजर करन दी इजाजत दिओ जी। जी मेरे की मजाल इरशाद कर सका मैं मौसती मैं जनाबे नूर साहब, मेरी की मजाल कर सका मैं मौसती मैं रब्बी नूर तेज ते जलाल नौवां पातशाह तिलकां ते जंजुआं दी रखी वाली शीश दित्ता जालमा लई बनिया सवाल नवा पातशाह कदी भी नहीं होया कोई किसे लई शीश देवे दुनिया च वाहिद मिसाल नवा पातशाह चादरा धर्म वाला बन के विखाया उस दुखी वाली बनिया चिटाल नवा बहुत अच्छा। दादे गुरु पंजवें दी गुड़ती कमाल दी सी दादे गुरु पंजवें दी गुड़ती कमाल दी सी ताइयों तो कमाल सी कमाल नवा पातशाह जमना ना धरती ते लाल ओदे जिहा कदे त्याग ते वैराग दी मिसाल नौवां पातशाह त्याग ते वैराग दी मिसाल नौवां पातशाह। लाला मोतियां तो सोहना लाल माता नानकी दा तारियां दे विच जिवें चौदवीं दा चंद सी सद बख्शिंद हर गोबिंद सच्चे पातशाह दा प्यार तो प्यारा ओ प्यारा फरजंद सी चलिया ना जानदा सी सूरजे दी अख तों तेज ओदे मुखड़े दा इतना बुलंद सी वीरो भैण खुशी विच खीवी खीवी होई जावे चौहां वीरां ताई आया वंडण आनंद सी विद्या दे दाता सन भाई गुरदास जी दे विद्या दे दाता सन भाई गुरदास जी दे विद्वता दे नाल मालोमाल नवा पातशाह उस ते कोई भी ना होया ते ना होसी कोई त्याग ते वैराग दी मिसाल नवा पातशाह त्याग ते वैराग दी मिसाल नवा पातशाह। शुक्रिया जी। शीश नु चुका के कीती वंदना सिबाल ताई शीश नु चुका के कीती वंदना सिबाल ताई मुखड़े ते उस ते निराला जिहा नूर सी उस वेले सिखा ने सवाल किया गुरां ताई सिखी विच कदे ना अजिहा दस्तूर सी इहने गुरु नानक की गद्दी उत्ते बैठना है पातशाह ने फरमाया इहने गुरु नानक की गद्दी उत्ते बैठना है कीती नमस्कार इसे लई मैं जरूर सी तुरकां दी जड़ नूं खेड़े गए सूरबीर टेक के ते मत्था उदवा के हजूर सी। लहू जी दी रगां विच पंजवें गुरां दा सी लहू जी दे रगां विच पंजवें गुरां दा सी उसे लाली नाल होया लाल नौवां पातशाह चूम चूम उठिया सी जग जिदे आउण उत्ते त्याग ते वैराग दी मिसाल नौवा पातशाह त्याग ते वैराग दी मिसाल नौवा पातशाह। मर्दे मुजाहिद सी लोका तो अलग सी हो मर्दे मुजाहिद सी लोका तो अलग सी हो हिरदे चौदे एक वक्री ही अग सी सारे आए तीर्थां दा कीता सी रटन ओने नाम नाल भिजी ओदी एक एक रग सी भाई तपा आखियो जांदा सत्कारिया सी भाई तपा आख्यो जांदा सत्कारिया सी कभी भी ना होया दिल ओदा डगमग सी छब्बी साल कीती सी तपस्या जो पौरे विच छब्बी साल कीती सी तपस्या जो पौरे विच ताई ओनू देख ते खर जांदा जग सी तेरह साल उम्रां च जित ली सी जंग जी ने ध्यान जांग ते सियतासवल तेरह साल उम्रां च जित ली सी जंग जी ने तेगदा सी धनी नौ निहाल नवा पातशाह मक्खन लुबाणे जी नूं बाईयां विच लभिया सी त्याग ते वैराग दी मिसाल नौवां पातशाह त्याग ते वैराग दी मिसाल नौवां पातशाह। बहुत अच्छी। पुतला सिदक दा लासानी इंसान सी ओ पुतला सिदक दा लासानी इंसान सी ओ दुनिया दे नालों दी वक्री ही शान सी ताइयों दुखी पंडतां दी सुनी फरियाद जद दया विच आ गई मूर्ति महान सी चांदनी दे चौंक ओदे कीते सी दीदार जद लगा ओदे सामे आया खुद भगवान सी चप्पा चप्पा दिल्ली दा वी तन तन होया उदो नानक दी नौवीं जोत होई मेहरबान सी। इस खास तौर ते नूर साहब शौरा हजरात इस लई खास तवज्जो चाहांगा हासिल नज़म है कि देख के साह अपने बचाए साह देश ते सी देख के साह अपने बचाए साह देश ते सी ताइयो कहिंदे साहिबे कमाल नौवां पातशाह खुद जिहदे पुत ने सी भेजिया शहीदी लई खुद जिहदे पुत ने सी भेजिया शहीदी लई त्याग ते वैराग दी मिसाल नौवां पातशाह
त्याग ते वैराग दी मिसाल नवा पातशाह। आओ आखिरी बंद तो पहले एक बंद आप नजर कर रहा हाँ मान चाहता हाँ तेग नाल तेग नू शहीद किया जिस वेले सोल जी ध्यान देना जी प्लीज जी जी तेग नाल तेग नू शहीद किया जिस वेले पुब्बा मार मार रोया उदो आसमान सी हाथ रता कंबिया ना फिर भी जल्लाद दा सी पाउंदा फिटकारा उनू सारा ही जहान सी दे दे सीस बुरा दे दिता सीस बुरा सिर न दिता पर दे दिता सीस बुरा सिर न दिता पर दुनिया दे विच अनोखी दास्तान सी भाई मती दास सती दास ते दयाला जी ने दे दे तसीए खुश हो रहा शैतान सी पत्थरां दी दिल्ली ना ही डोली ना ही बोली कुछ एक शिकवा है पत्थरां दी दिल्ली ना ही डोली ना ही बोली कुछ कांग साहब देखना जी पाल जी पत्थरां दी दिल्ली ना ही डोली ना ही बोली कुछ जिस वेले होया सी हलाल नवा पातशाह तिलका ते जंजुआ ने याद भी नहीं किया जे तिलका ते जंजुआ ने याद भी नहीं किया कदे त्याग ते विराग दी मिसाल नवा पातशाह त्याग ते विराग दी मिसाल नवा पातशाह। आखिरी बंदा आप जी दी खिदमत पेश कर रहा हाँ सिख रूहानी ओदी शायरी कमाल दी सी आओ ना दी बाणी दा जिक्र करिए सिख रूहानी ओदी शायरी कमाल दी सी अल्फाज ओदे पूरा जीवन संवार दे शब्द 59 ते श्लोक 57 जी दे गुरु ग्रंथ विच पए चानन खिलार दे शब्द 59 ते श्लोक 57 जी दे गुरु ग्रंथ विच पए चानन खिलार दे हिरदे च ठंड जी पै जांदी संगतां दे हिरदे च ठंड जी पै जांदी संगतां दे भोग दे श्लोक जदों भाई जी उचार दे ते खास पातशाह दे सिद्धांत देवना न पै ना ही मनना पै दूजियां दा देवना न पै ना ही मनना पै दूजियां दा ऐसी उपदेश साडे जीवन संवार दे ते वरिया सी जी ने लाड़ी मौत नू ओ सूरमा सी वरिया सी जी ने लाड़ी मौत नू ओ सूरमा सी मुगलां दा बणिया सी काल नवा पातशाह नमन हजारा वार करदा रफीको नू नमन हजारा वार करदा रफीको नू त्याग ते वैराग दी मिसाल नवा पातशाह त्याग ते वैराग दी मिसाल नवा पातशाह वाहिगुरु जी का खालसा मनमोहन दाऊ होरां नूं सद्दा दे रहे हां। मनमोहन दाऊ होरां ने गुरु नानक साहब दी 550 साला शताब्दी ते भी किताब एडिट कीती सी गुरु तेग बहादुर साहब ते भी इन्होंने बहुत सोहना काम किया। मनमोहन दाऊ जी तुहाडा बहुत बहुत स्वागत है जी। दाऊ साहब जी हाँ जी हाजिर हैं। हाँ जी हाँ जी प्यारे डॉक्टर पांग जी डॉक्टर सोहल जी डॉक्टर वर्मा जी डॉक्टर दीप जी अदब मोहब्बत करने आ रही है आवाज जी जी आ रही है जी जी आ रही है। मैं बहुत ही संकेतक जी दाऊ साहब इरशाद दाऊ साहब अपना माइक खोलो तो माइक बंद हो गया। बाकी दोस्तों नूं बेनती है कि जिहदे विच कोई आवाज आउंदी है माइक बंद कर लो जी। दाऊ साहब इहनूं अनम्यूट करो जी। बहुत ही प्यारे डॉक्टर कांग जी डॉक्टर सोहल डॉक्टर वर्मा जी ते डॉक्टर दीप जी ते अदब नू मोहब्बत करन वाले हो। मेरी नज़म है नूर दे खंजर नाल गुफ्तगू। नूर दे खंजर नाल गुफ्तगू जी हेलो
हाँ जी बोलो सर बोलो। दिल्ली दे तख्त उत्ते औरंगे दे राज वेले सी जुल्म दी हनेरी सासी ना दिसे जुल्म ठल सके। पंडित कश्मीरिया ने याद आनंदपुर सब कुछ गुरा ने सुनिया गंभीर चुप छाई। रखो धर्म दी लज्जिया गोबिंद पिता नु बोले फिर अनुपता दा सानी तुरिया आनंदपुर तो राहां ते चानण बनदा। फिर अनुपता दा सानी तुरिया आनंदपुर तो राहां ते चानण बनदा। पैरा सी थां थां उत्ते सहमी सी परजा हारी जबर ते जुल्म दी औरंगे ने जिद तारी। ते कौन सी जो तुरिया हनेरी नु ठल पावन नानक दा नूर नौमा हिंद कौम नु बचावन। जी पेंडेल मेरे गच के दिल्ली दे तख्त सामे निरपौ अडोल धर्मी इक जोत उदय होई। सबर अते जबर दी परख होण लगी। दीप जी जी सबर अते जबर दी परख होण लगी तेग ते तलवार दा सिरड ते हंकार दा इम्तिहान होण लगा। बहुत अच्छी। इक हाथ नूर वाला परजा ते छावा करदा। इक हाथ नूर वाला परजा ते छावा करदा। इक हाथ खंजर वाला जनेऊ नु कोंदा दगदा। कर लवो इस्लाम तारन लालच दे पाए केरे ते पै पीत करन खातर जलाद संत फेरे पैगंबर जे तो बड़ा कोई कर्म कर करामाती। पैगंबर जे तो बड़ा कोई कर्म कर करामाती। गुरु दे सामे जालम सिखी नु तीरन लगा। गुरु दे सामे जालम सिखी नु तीर लगा। देगी वालन लगा अग चीज लाउन लगा। पर सिखी ने सी ना कीती। भाणा गुरा ने मन्या बाणी इलाही उतरी। जी भाणा गुरा ने मन्या बाणी इलाही उतरी। कुछ भी ना उदा होया जिदा से तख्त चाहुंदा। कुछ भी उदा ना होया जिदा से तख्त चाहुंदा। सत्ता दा गुरज उठ्या ऐ पर ना सूरज चुकया। सत्ता दा गुरज उठ्या ए पर न सूर चुकया। एक जोत लट लटाई वेंदी रही लुकाई। एक जोत लट लटाई वेंदी रही लुकाई। अंबर च बिजली कड़की चखर तूफानी आया। चौंक चांदनी ते साका दूती होया। ताकत दे पौड़ हिले सी तरत रतड़ी रोई। जय जय लुकाई कीती जित सदकड़े दी होई। ताकत दे पौड़ हिले सिद्ध धरत रतड़ी होई। जय जय लुकाई कीती जित सिदकड़े दी होई। एक जैता गुरु प्यारा करके दुलेरी न्यारी लै शीस आनंद परताया। जी एक जैता गुरु प्यारा करके दुलेरी न्यारी लै शीस आनंद परताया। तकिया कृष्णा संगत रंगरेटा गुरु का बेटा। उठकीता गोविंद आदर राखा ओ तेग बहादर। बनिया जो हिंदी चादर। बहुत अच्छे दाऊ साहब। बहुत बहुत वधिया जी। गुरु साहब दी महिमा नु बखान कीता है। बहुत बहुत धन्यवाद तुहाडा। दोस्तों इस तो बाद असी डॉक्टर लखविंदर जौल होरा नु सद्दा दे रहे हैं। लखविंदर जौल साहब जिथे साड़ी सरप्रस्ती करते हैं कला परिषद के रूप के उत्थे बहुत खूबसूरत शायर ने। काव्य लोक के रूप के अजक बहुत खूबसूरत परचा भी कढ़ते हैं कविता का जिहड़ा हर हफ्ते एतवार को साडे बूहियां ते दस्तक दिंदा है। डॉक्टर लखविंदर जौल जी तुहाडा बहुत बहुत स्वागत है सर। बहुत बहुत मेहरबानी डॉक्टर दीप जी। जी डॉक्टर जसपाल कौर कांगवे जी तो अज का कवि दरबार के अपनी कविता शुरू करने की इजाजत लैण तो पहला मैं ये गल कहना चाहता कि पंजाब साहित्य अकादमी सानू माण है पंजाब कला परिषद नू
कि अकादमी बहुत ही वधिया काम कर रही है ते ये जो इस वेले सेवादार ने और एहो जी त्रवैणी है जिन्हां दे कोल मेहनत भी है लगन भी है सियाणप भी है कुलदीप सिंह दीप जी ने सतीश वर्मा जी ने और मैडम डॉक्टर सरबजीत सोहल होरा की अगवाई दे विच ये लगातार पिछले 3-4 सालों तो काम कर रहे ने और हुण इन्हां दे नाल डॉक्टर रवेल सिंह होरा दा तजर्बा भी जुड़ रहा जी। असीं आस करते हैं कि आने वाले साल जिहड़े ने वो होर ज़्यादा बेहतर काम दे साल होणगे ते अज दे इस प्रोग्राम की प्लैनिंग लई भी मैं तुहानूं बधाई देना चाहुंदा सारयां नूं जिन्हां ने इहनूं प्लैन कीता ते जिस तरह ये चल रहा है ते मैं अपनी कविता पेश कर रहा हाँ ते मेरी कविता का संदेश है सीस की भाषा जी। सीस की भाषा सत्ता बोलती सी उदों भी तलवार की भाषा। क्या बात। सत्ता बोलती सी उदों भी तलवार की भाषा भाषा तौंस तमकी दी कदे तरकार की भाषा। भाषा तौंस तमकी दी कदे तरकार की भाषा सत्ता नाल मेलन सुर हवावां हुक्म लाजम सी। सत्ता नाल मेलन सुर हवावां हुक्म लाजम सी खेड़न जे बाग विच कलियां खेड़न जे बाग विच कलियां तां माली दे हुक्म उत्ते। क्या बात। अपने इष्ट बाबे तों जे मन्नत सी किसे मंगनी अपने इष्ट बाबे तों भला जे मन्नत सी किसे मंगनी भला मजमून सांझा करन विच की हर्ज होना सी सगों ए देश भगती दा पवित्र फर्ज होना सी। बहुत अच्छा जवाब साहब बहुत अच्छा। सगों ये देश भगती का पवित्र फर्ज होना सी पता नहीं पंडतां नूं इस ते इतराज क्यों होया पता नहीं पंडतां नूं इस ते इतराज क्यों होया आनंदपुर आण के आखण सरासर गलत ही होया। स्थिति दे व्यंग नूं समझण दा यतन करना। वाह वाह बहुत अच्छा। कि पता नहीं पंडतां नूं इस ते इतराज क्यों होया आनंदपुर आण के आखण सरासर गलत ए होया अकीदा है पुराना देश दा सन्मान धर्मां दा। उदों जो पंडतां ने गुरु जी नूं कहा सी ओह कहा सी बहुत अच्छा जवाब साहब कि अकीदा है पुराना देश दा सन्मान धर्मां दा क्यों है तोड़दी सत्ता ये सारा माण धर्मां दा। वाह क्यों है तोड़दी सत्ता ये सारा माण धर्मां दा गुरु जी जाणदे सन पंडतां दी पीड़ गहरी नूं। गुरु जी जानते सन पंडतों की पीड़ गहरी नू ते भाषा अपनी विच दसना पैना सी कुछ आखर हुकूमत कोल बैरी नू। गुरु जी जानते सन पंडतों की पीड़ गहरी नू ते भाषा अपनी विच दसना पैना सी कुछ आखर हुकूमत कोल बैरी नू। गुरु जी मुंद के अखां ते बचपन याद करते ने। गुरु जी मुंद के अखां ते बचपन याद करते ने जवानी नूं त्यौंदे ने ते थोड़ा मुस्कराउंदे ने। जवानी नूं त्यौंदे ने ते थोड़ा मुस्कराउंदे ने त्यागमल तेग वाह वाह के बहादुर तेग दा बणिया। बहुत अच्छा। त्यागमल तेग वाह वाह के बहादुर तेग दा बणिया बहादुर तेग दे नूं हुण जरूरत कुछ त्यागण दी। क्या बात है। बहादुर तेग दे नूं हुण जरूरत कुछ त्यागण दी गुरु ने फैसला किया कि भाषा सीस देवन दी शायद समर्थ होवेगी। गुरु ने फैसला किया कि भाषा सीस देवन दी शायद समर्थ होवेगी। गुरु ने फैसला किया कि बोलां त्याग दी भाषा भाषा त्याग दी ने पंडतां दी पीड़ हरनी सी। भाषा त्याग दी ने पंडतां दी पीड़ हरनी सी ते धर्मां दी आजादी का अजब संदेश देना सी। वाह धर्मां दी आजादी का अजब संदेश देना सी हवा का रुमकना कलियां का खिड़ना सहज होना सी। क्या बात। हवा का रुमकना कलियां का खिड़ना सहज होना सी गुरु का तेज बिन्नण लई जदो तलवार लिशकी सी। क्या बात। बहुत अच्छा। गुरु का तेज बिन्नण लई जदो तलवार लिशकी सी चांदनी चौक सारे विच अजब अजब ललकार लिशकी सी भाषा सीस दी इधर
उधर तलवार दी भाषा बहुत अच्छा बहुत अच्छा भाषा शीश दी इधर उधर तलवार दी भाषा हवा दा रमकणा भाषा ते खड़ना फुल दा भाषा सुनेहा सह जीवन दा ना भाषा तौंस धमकी है ते ना तरकार है भाषा क्या बात हवा दा रमकणा भाषा ते खड़ना फुल दा भाषा सुनेहा सहज जीवन दा ना भाषा तौंस धमकी है ना ना तरकार है भाषा सुनी कायनात ने आखिर शहादत सीस दी भाषा धर्म सम्मान दी भाषा वाह सुनी कायनात ने आखिर शहादत सीस दी भाषा धर्म सम्मान दी भाषा मनुखा दा मनुखा नाल बस एक प्यार है भाषा सत्ता बोल दी सी उदों पर तलवार दी भाषा गुरु दे सीस ने सरजी गुरु दे सीस ने सरजी है सच्चे प्यार दी भाषा सत्ता बोल दी सी उदों भी तलवार दी भाषा बहुत अच्छा बहुत अच्छा बहुत गल साहब बहुत कमाल वाह वाह बहुत अच्छा ते प्यार दी भाषा नु कंट्रास्ट विच रख के जेड़ा तुसी कविता दा सारा बिंब सिरजाओ बहुत कमाल है बहुत बहुत खो बहुत खो बहुत खूबसूरत दोस्तों इस तो बाद साडे नाल ने इंजीनियर करमजीत सिंह नूर जी जो कविता दी उसे धारा दे प्रतिनिधि कवि ने जिहड़ी धारा दे विच इस तो पहला रफीक साहब ते उस तो पहला जाचक साहब ते बीबी सुरजीत कौर होरां ने अपनी शायरी दा रंग पेश कीता है ते मोहन जी थोड़ा नाल संपर्क मेरा नहीं हो सके हैगा हालांकि पहला उन्हां नाल गलबात हुई सी पर अज अजे शामिल नहीं हो सके हैगे मैं लगातार फोन भी किए ने ते उस रूप दे विच करमजीत सिंह नूर इस महफिल दे अज दे अखीरले कवि होणगे ते मैं बहुत सत्कार सहित सद्दा दे रहा इंजीनियर करमजीत सिंह नूर जी नूर साहब हाँ जी नूर साहब मेरी आवाज थोड़े तक आ रही है जी नूर साहब स्वागत है थोड़ा नूर साहब की आवाज क्यों नहीं आ रही ठीक है नूर साहब अपने आप नूं अनम्यूट करो जी नूर साहब अनम्यूट करो जी मैं लगता है कि उन्होंने नेटवर्क की समस्या चल रही है नूर साहब अनम्यूट करो जी ठीक है वीडियो भी नहीं आ रही हाँ उन्होंने नेटवर्क जो है ना वो कमजोर लग रहे हैं मैं इस करके उन्होंने वीडियो भी नहीं शो हो रही जी बोलो सर बोलो सर आ रही आवाज पूर साहब आ रही दीप जी नु आ रही ਤੁਸੀਂ ਰੇਂਜ ਦੇ ਵਿੱਚ ਹੋ ਥੋੜਾ ਜਿਹਾ ਤੁਹਾਡਾ ਨੈਟਵਰਕ ਕਮਜ਼ੋਰ ਹੈ ਕੋਈ ਗੱਲ ਨਹੀਂ ਅਸੀਂ ਤੁਹਾਨੂੰ ਸੁਣਦੇ ਹਾਂ ਮੈਂ ਹਾਜ਼ਰ ਜੀ ਹਾਂ ਬਿਲਕੁਲ ਹਾਜ਼ਰ ਹੋ ਤੁਸੀਂ ਪਰ ਤੁਹਾਡੀ ਆਵਾਜ਼ ਨਹੀਂ ਠੀਕ ਹਾਂਜੀ ਕਰੀ ਤੁਹਾਡੀ ਡਾਕਟਰ ਦੀਪ ਉਨੀ ਦੇਰ ਤੁਸੀਂ ਆਪਣੀ ਕਵਿਤਾ ਸੁਣਾ ਦਿਓ ਡਾਕਟਰ ਦੀਪ ਦੀ ਕਵਿਤਾ ਸੁਣੀਏ ਬਹੁਤ ਚੰਗਾ ਲੱਗੇਗਾ ਜੀ ਸ਼ੁਕਰੀਆ ਮੈਮ ਰਫੀਕ ਸਾਹਿਬ ਮਿਊਟ ਹੈ ਜੀ ਜੀ ਡਾਕਟਰ ਸਾਹਿਬ ਤੁਸੀਂ ਸ਼ੁਰੂ ਕਰੋ ਦੀਪ ਜੀ ਨਹੀਂ ਆਵਾਜ਼ ਉਹਨਾਂ ਦੀ ਨਾ ਉਹਨਾਂ ਦੀ ਆਵਾਜ਼ ਦੀ ਪ੍ਰੋਬਲਮ ਆ ਰਹੀ ਹੈ ਨੂਰ ਸਾਹਿਬ ਬੋਲਿਓ ਇੱਕ ਵਾਰੀ ਹੁਣ ਤੁਹਾਡੀ ਫੋਟੋ ਸ਼ੋਅ ਹੋਈ ਹੈ ਨਹੀਂ ਉਹਨਾਂ ਦਾ ਨੈਟਵਰਕ ਪ੍ਰੋਪਰ ਨਹੀਂ ਹੋ ਰਿਹਾ ਨੂਰ ਸਾਹਿਬ ਤੁਹਾਡੀ ਵੀਡੀਓ ਵੀ ਨਹੀਂ ਆ ਰਹੀ
ਉਹਨਾਂ ਦੀ ਨੈਟਵਰਕ ਦੀ ਪ੍ਰੋਬਲਮ ਹੈ। ਮੈਂ ਉਨੀ ਦੇਰ ਚ ਆਪਣੀ ਕਵਿਤਾ ਪੇਸ਼ ਕਰਦਾ ਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਜੇ ਉਹਨਾਂ ਦਾ ਕਨੈਕਸ਼ਨ। ਹਾਂਜੀ ਜੀ ਵਿੱਚ ਆਵਾਜ਼ ਉਹਨਾਂ ਦੀ ਆਈ ਜਾਂਦੀ ਹੈ ਸਰ, ਪੂਰੀ ਆਵਾਜ਼ ਨਹੀਂ ਆ ਰਹੀ ਤੁਹਾਡੀ। ਡਾਕਟਰ ਦੇਵ ਸਾਹਿਬ ਤੁਸੀਂ ਸ਼ੁਰੂ ਕਰ ਲਓ ਫਿਰ। ਜੀ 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 ਹਾਂਜੀ, ਮੇਰੀ ਕਵਿਤਾ ਦਾ ਸਿਰਲੇਖ ਹੈ ਜੀ ਚਾਂਦਨੀ ਚੌਕ ਦੇ ਰੂਬਰੂ। ਸਵਾਗਤ ਹੈ ਡਾਕਟਰ ਦੀਪ ਤੁਹਾਡਾ, ਬਹੁਤ ਧੰਨਵਾਦ ਜੀ। ਅੱਜ ਦੇ ਦੌਰ ਦੇ ਵਿੱਚ ਜਿੱਥੇ ਗੁਰੂ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ ਸੀ ਉਸੇ ਦਿੱਲੀ ਦੇ ਵਿੱਚ ਕਿਸਾਨ ਬੈਠੇ ਨੇ, ਮੈਂ ਕੋਸ਼ਿਸ਼ ਕੀਤੀ ਹੈ ਦੋਨਾਂ ਨੂੰ ਜੋੜ ਕੇ ਆਪਣੀ ਕਵਿਤਾ ਪੇਸ਼ ਕਰ ਸਕਾਂ। ਚਾਂਦਨੀ ਚੌਕ ਦੇ ਰੂਬਰੂ। ਕਿੱਲਾਂ ਖਾਈਆਂ ਤੇ ਤਾਰਾਂ, ਲਾਠੀਆਂ ਗੋਲੀਆਂ ਤੇ ਬਸ਼ਾਰਾਂ। ਕਿੱਲਾਂ ਖਾਈਆਂ ਤੇ ਤਾਰਾਂ, ਲਾਠੀਆਂ ਗੋਲੀਆਂ ਤੇ ਬਸ਼ਾਰਾਂ, ਫਿਰ ਵੀ ਡਟੇ ਨੇ ਧਰਤੀਆਂ ਦੇ ਪੁੱਤ, ਕਲਮਾਂ ਤੇ ਸਿਆੜ ਇੱਕ ਹੋ ਗਏ ਨੇ। ਖੇਤਾਂ ਦੇ ਸਫ਼ਿਆਂ ਤੇ ਲਿਖੀਆਂ ਇਬਾਰਤਾਂ ਦਿੱਲੀ ਦੇ ਮੱਥੇ ਤੇ ਚਿਪਕ ਗਈਆਂ ਨੇ। ਜੀ, ਖੇਤਾਂ ਦੇ ਸਫ਼ਿਆਂ ਤੇ ਲਿਖੀਆਂ ਇਬਾਰਤਾਂ ਦਿੱਲੀ ਦੇ ਮੱਥੇ ਤੇ ਚਿਪਕ ਗਈਆਂ ਨੇ ਤੇ ਮੇਰੇ ਅੰਦਰ ਚਾਂਦਨੀ ਚੌਕ ਉਸਰ ਆਇਆ ਹੈ। ਚਾਂਦਨੀ ਚੌਕ ਜਿੱਥੇ ਨੂਰ ਨੂੰ ਬੇਨੂਰ ਕਰਨ ਲਈ ਤਲਵਾਰ ਚੱਲੀ ਸੀ ਤੇ ਇੱਕ ਧਰਤੀ ਦਾ ਪੁੱਤ ਗੁਰੂ ਦਾ ਸਿਰ ਚੁੱਕ ਆਨੰਦਪੁਰ ਲੈ ਆਇਆ ਸੀ। ਚਾਂਦਨੀ ਚੌਕ ਜਿੱਥੇ ਨੂਰ ਨੂੰ ਬੇਨੂਰ ਕਰਨ ਲਈ ਤਲਵਾਰ ਚੱਲੀ ਸੀ ਤੇ ਇੱਕ ਧਰਤੀ ਦਾ ਪੁੱਤ ਗੁਰੂ ਦਾ ਸਿਰ ਚੁੱਕ ਆਨੰਦਪੁਰ ਲੈ ਆਇਆ ਸੀ, ਉਹ ਸਿਰ ਆਨੰਦਪੁਰ ਦੀ ਜਰਖੇਜ਼ ਮਿੱਟੀ ਵਿੱਚ ਲੋਹੇ ਦਾ ਬਣ ਕੇ ਉੱਗਿਆ ਸੀ। ਬਾਜੀ ਪੁੱਗਿਆ ਸੀ, ਉਹੀ ਸਿਰ ਤੇ ਉਹੀ ਵਾਰਸ, ਉਹਨਾਂ ਹੀ ਸਿਰਾਂ ਤੇ ਧੜਾਂ ਦੀਆਂ ਬਾਜ਼ੀਆਂ ਲਾ ਮੁੜ ਦਿੱਲੀ ਆ ਗਏ। ਉਹੀ ਸਿਰ ਤੇ ਉਹੀ ਵਾਰਸ, ਉਹਨਾਂ ਹੀ ਸਿਰਾਂ ਤੇ ਧੜਾਂ ਦੀਆਂ ਬਾਜ਼ੀਆਂ ਲਾ ਮੁੜ ਦਿੱਲੀ ਆ ਗਏ ਨੇ। ਬਦਮਾਸ਼ ਔਰੰਗਾ ਮੁੜ ਕਹਿੰਦਾ ਹੈ, ਦੀਨ ਕਬੂਲ ਕਰੋ, ਜੇ ਮਰਨ ਦਾ ਫਤੂਰ ਹੈ ਤਾਂ ਮਰੋ। ਬਦਮਾਸ਼ ਔਰੰਗਾ ਮੁੜ ਕਹਿੰਦਾ ਹੈ ਕਿ ਦੀਨ ਕਬੂਲ ਕਰੋ, ਜੇ ਮਰਨ ਦਾ ਫਤੂਰ ਹੈ ਤਾਂ ਮਰੋ। ਦਿੱਲੀ ਦੀਆਂ ਇਹੋ ਬਰੂਹਾਂ ਗਵਾਹ ਨੇ, ਦੀਨ ਤਾਂ 400 ਸਾਲ ਪਹਿਲਾਂ ਵੀ ਕਬੂਲ ਨਹੀਂ ਕੀਤਾ ਸੀ। ਦਿੱਲੀ ਦੀਆਂ ਇਹੋ ਬਰੂਹਾਂ ਗਵਾਹ ਨੇ, ਦੀਨ ਤਾਂ 400 ਸਾਲ ਪਹਿਲਾਂ ਵੀ ਕਬੂਲ ਨਹੀਂ ਕੀਤਾ ਸੀ, ਜਦੋਂ ਨੂਰ ਦੇ ਪੁੰਜ ਇਕੱਲੇ ਹੀ ਅੜ ਗਏ ਸੀ, ਹੈਂਕੜੀ ਹਾਕਮ ਪੱਤਿਆਂ ਜੋ ਝੜ ਗਏ ਸੀ। ਜਦੋਂ ਨੂਰ ਦੇ ਪੁੰਜ ਇਕੱਲੇ ਹੀ ਅੜ ਗਏ ਸੀ, ਹੈਂਕੜੀ ਹਾਕਮ ਪੱਤਿਆਂ ਜੋ ਝੜ ਗਏ ਸੀ, ਹੁਣ ਤਾਂ ਸਿਰਾਂ ਦੀਆਂ ਕਤਾਰਾਂ ਨੇ, ਇੱਕ ਦੋ ਨੀ ਲੱਖਾਂ ਤੇ ਹਜ਼ਾਰਾਂ ਨੇ। ਸਿਰਾਂ ਦੀਆਂ ਕਤਾਰਾਂ ਨੇ, ਇੱਕ ਦੋ ਨੀ ਲੱਖਾਂ ਤੇ ਹਜ਼ਾਰਾਂ ਨੇ, ਹਾਕਮ ਦੀਆਂ ਅੱਖਾਂ ਤੇ ਹਰੇ ਰੰਗ ਦੀ ਐਨਕ ਲੱਗੀ ਹੈ। ਧਰਤੀ ਦੇ ਵਾਰਸਾਂ ਨੇ ਹਰਾ ਰੰਗ ਸਿਆੜਾਂ ਚੋਂ ਪੈਦਾ ਕੀਤਾ ਹੈ। ਅੱਖਾਂ ਤੇ ਹਰੇ ਰੰਗ ਦੀ ਐਨਕ ਲੱਗੀ ਹੈ, ਧਰਤੀ ਦੇ ਵਾਰਸਾਂ ਨੇ ਹਰਾ ਰੰਗ ਸਿਆੜਾ ਚੋਂ ਪੈਦਾ ਕੀਤਾ ਹੈ। ਹਾਕਮ ਦੀਆਂ ਨਾੜਾਂ ਚ ਸਫੈਦ ਰੰਗ ਦਾ ਖੂਨ ਹੈ, ਜੂਝਣ ਵਾਲਿਆਂ ਵਿੱਚ ਉਹੀ ਜੂਝ ਮਰਨ ਦਾ ਜਨੂਨ ਹੈ। ਹਾਕਮ ਦੀਆਂ ਨਾੜਾਂ ਚ ਸਫੈਦ ਰੰਗ ਦਾ ਖੂਨ ਹੈ, ਜੂਝਣ ਵਾਲਿਆਂ ਵਿੱਚ ਉਹੀ ਜੂਝ ਮਰਨ ਦਾ ਜਨੂਨ ਹੈ। ਦੇਖੋ, ਹਾਕਮ ਦਾ ਚਿੱਟਾ ਖੂਨ ਹੁਣ ਕਾਲਾ ਹੋ ਗਿਆ ਹੈ। ਦੇਖੋ, ਹਾਕਮ ਦਾ ਚਿੱਟਾ ਖੂਨ ਹੁਣ ਕਾਲਾ ਹੋ ਗਿਆ ਹੈ ਤੇ ਕਾਨੂੰਨ ਦੀ ਪੋਥੀ ਦੇ ਸਫਿਆਂ ਤੀਕ ਫੈਲ ਗਿਆ ਹੈ। ਜੀ ਧੰਨਵਾਦ। ਦੇਖੋ, ਹਾਕਮ ਦਾ ਚਿੱਟਾ ਖੂਨ ਹੁਣ ਕਾਲਾ ਹੋ ਗਿਆ ਹੈ ਤੇ ਕਾਨੂੰਨ ਦੀ ਪੋਥੀ ਦੇ ਸਫਿਆਂ ਤੀਕ ਫੈਲ ਗਿਆ ਹੈ। ਹਾਕਮ ਵਾਰ ਵਾਰ ਐਨਕ ਬਦਲਦਾ ਹੈ ਪਰ ਰੰਗ ਕਾਲਾ ਹੀ ਦਿਖਾਈ ਦਿੰਦਾ ਹੈ। ਬਹੁਤ ਅੱਛਾ। ਹਾਕਮ ਵਾਰ ਵਾਰ ਐਨਕ ਬਦਲਦਾ ਹੈ ਪਰ ਰੰਗ ਕਾਲਾ ਹੀ ਦਿਖਾਈ ਦਿੰਦਾ ਹੈ। ਧਰਤੀ ਪੁੱਤਾਂ ਦੀਆਂ ਸੁੱਕੀਆਂ ਨਾੜਾਂ ਵਿੱਚ ਲਾਲ ਰੰਗ ਹੋਰ ਗਾੜਾ ਹੋ ਗਿਆ ਹੈ। ਧਰਤੀ ਪੁੱਤਾਂ ਦੀਆਂ ਸੁੱਕੀਆਂ ਨਾੜਾਂ ਵਿੱਚ ਲਾਲ ਰੰਗ ਹੋਰ ਗਾੜਾ ਹੋ ਗਿਆ ਹੈ। ਸਭ ਦੇ ਮੱਥਿਆਂ ਚ ਬਦਮਾਸ਼ ਔਰੰਗਾ ਕਿੰਨੀ ਦੇਰ ਅੜੇ। ਬਹੁਤ ਅੱਛਾ ਦੀਪ ਜੀ, ਬਹੁਤ ਜੀ। ਸਭ ਦੇ ਮੱਥਿਆਂ ਚ ਉੱਗ ਆਇਆ ਹੈ ਚਾਂਦਨੀ ਚੌਕ, ਬਦਮਾਸ਼ ਔਰੰਗਾ ਕਿੰਨੀ ਕੁ ਦੇਰ ਅੜੇਗਾ।
ਧਰਤੀ ਪੁੱਤਾਂ ਦੇ ਹਿੱਕਾਂ ਚ ਪਲਦੇ ਜਸ਼ਨਾਮਿਆਂ ਨੂੰ ਪੜ੍ਹੇਗਾ ਇੱਕ ਦਿਨ ਜ਼ਰੂਰ ਘੜੇਗਾ। ਬਹੁਤ ਅੱਛਾ। ਬਦਮਾਸ਼ ਔਰੰਗਾ ਕਿੰਨੀ ਕੁ ਦੇਰ ਅੜੇਗਾ ਧਰਤੀ ਪੁੱਤਾਂ ਦੇ ਹਿੱਕਾਂ ਚ ਪਲਦੇ ਜਫ਼ਰਨਾਮਿਆਂ ਨੂੰ ਪੜ੍ਹੇਗਾ ਤੇ ਇੱਕ ਦਿਨ ਜ਼ਰੂਰ ਘੜੇਗਾ ਮੇਰੇ ਸ਼ਬਦ ਹਲਾਵਾਂ ਬਣ ਗਏ ਹਨ। ਮੇਰੇ ਸ਼ਬਦ ਹਲਾਵਾਂ ਬਣ ਗਏ ਹਨ, ਹਲਾਵਾਂ ਮੀਲਾਂ ਲੰਬੀਆਂ ਹੋ ਗਈਆਂ ਹਨ ਤੇ ਹਰ ਹਲਾਵਾਂ ਦਾ ਮੂੰਹ ਦਿੱਲੀ ਵੱਲ ਹੈ ਤੇ ਹਰ ਹਲਾਵਾਂ। ਬਹੁਤ ਅੱਛਾ ਜੀ। ਦੀਪ ਜੀ, ਕਰਮਜੀਤ ਸਿੰਘ ਨੂਰ ਜੀ ਲਾਈਨ ਤੇ ਨੇ ਜੀ, ਕਰਵਾ ਲਓ ਦੁਬਾਰਾ ਕਵਿਤਾ ਉਹਨਾਂ ਦੀ ਜੀ। ਨੂਰ ਸਾਹਿਬ ਲਾਈਨ ਤੇ ਹੋ? ਹਾਂਜੀ ਨੂਰ ਸਾਹਿਬ, ਨੂਰ ਸਾਹਿਬ ਲਾਈਨ ਤੇ ਹੋ? ਨੂਰ ਸਾਹਿਬ ਆਪਣੇ ਨਾਲ ਦੁਬਾਰਾ ਜੁੜੇ ਨੀ ਸਰ ਅਜੇ ਤੱਕ। ਆ ਗਿਆ ਜੀ ਮੈਂ। ਹਾਂ ਇਹ ਵੀਡੀਓ ਆਨ ਕਰੋ ਜੀ, ਆਪਣੀ ਵੀਡੀਓ ਆਨ ਕਰੋ। ਹਾਂਜੀ ਹਾਂਜੀ ਕਰ ਲਈਏ ਜੀ, ਆ ਗਿਆ ਮੈਂ ਜੀ। ਵੈਲਕਮ ਸਰ, ਵੈਲਕਮ, ਬਹੁਤ ਸਵਾਗਤ ਹੈ ਤੁਹਾਡਾ ਜੀ। ਥੈਂਕ ਥੈਂਕਸ। ਹਾਂਜੀ ਹਜ਼ੂਰ। ਹਾਂਜੀ ਕਰਾਂ ਸ਼ੁਰੂ ਜੀ। ਹਾਂਜੀ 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 ਓਕੇ ਸਰ, ਥੈਂਕ ਯੂ। ਪੰਜਾਬ ਸੰਗੀਤ ਪੰਜਾਬ ਸਾਹਿਤ ਅਕੈਡਮੀ ਦੇ ਪ੍ਰੋਗਰਾਮ ਬੰਧਨ ਤੁਹਾਡੀ ਆਵਾਜ਼ ਡਾਕਟਰ ਸੋਹਲ ਜੀ, ਡਾਕਟਰ ਕਾਂਗੀ, ਮੇਰੇ ਸ਼ਹਿਰ ਦਾ ਮਾਨ ਪਛਾਣ ਡਾਕਟਰ ਜੋਲ ਸਾਹਿਬ। ਹੈਲੋ ਨੂਰ ਸਾਹਿਬ, ਤੁਹਾਡੀ ਆਵਾਜ਼ ਨਹੀਂ ਸਹੀ ਆ ਰਹੀ। ਮੈਂ ਬੇਨਤੀ ਕਰਦਾ ਡਾਕਟਰ ਜਸਪਾਲ ਕੌਰ ਕਾਂਗ ਹੋਰਾਂ ਨੂੰ, ਜੋ ਅੱਜ ਦੇ ਸਾਡੇ ਮੁੱਖ ਮਹਿਮਾਨ ਨੇ, ਮਹਿਮਾਨ ਦੇ ਰੂਪ ਦੇ ਵਿੱਚ ਚੰਦ ਸ਼ਬਦ ਸਾਡੇ ਨਾਲ ਸਾਂਝੇ ਕਰਨਗੇ। ਮੈਡਮ ਜਸਪਾਲ ਕੌਰ ਕਾਂਗ, ਪ੍ਰੋਫੈਸਰ ਅਤੇ ਸਾਬਕਾ ਮੁਖੀ ਸਿੱਖ ਅਧਿਐਨ ਵਿਭਾਗ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਰਿਟਾਇਰ ਹੋਏ ਨੇ। ਇਕੱਲੀ ਦਾ ਕਾਫਲਾ ਇਹਨਾਂ ਦੀ ਪੁਸਤਕ ਪਿਛਲੇ ਦਿਨਾਂ ਦੇ ਵਿੱਚ ਆਈ ਹੈ। ਮੈਡਮ ਜਸਪਾਲ ਕੌਰ ਕਾਂਗ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਬਹੁਤ ਬਹੁਤ ਸ਼ੁਕਰੀਆ ਕੁਲਦੀਪ ਜੀ, ਮੇਰੀ ਆਵਾਜ਼ ਆ ਰਹੀ ਹੈ? ਹਾਂਜੀ ਹਾਂਜੀ ਆ ਰਹੀ ਹੈ ਜੀ। ਓਕੇ ਜੀ, ਮੈਂ ਵਾਕਈ ਜੀ ਮੇਰੇ ਲਈ ਅੱਜ ਬੜਾ ਖੁਸ਼ੀ ਤੇ ਗੌਰਵ ਦਾ ਮੌਕਾ ਹੈ ਕਿ ਪੰਜਾਬ ਕਲਾ ਪ੍ਰੀਸ਼ਦ ਦੀ ਸਰਪ੍ਰਸਤੀ ਹੇਠ ਜਿਹੜੀ ਨਵੀਂ ਟੀਮ ਬਣੀ ਹੈ ਸਾਹਿਤ ਅਕੈਡਮੀ ਦੀ, ਉਹਨੇ ਆਪਣੇ ਮਾਸਿਕ ਪ੍ਰੋਗਰਾਮ ਬੰਧਨ ਵਾਰ ਦੇ ਵਿੱਚ ਮੈਨੂੰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨ ਦਾ ਮਾਣ ਭਰਿਆ ਮੌਕਾ ਦਿੱਤਾ ਹੈ। ਸੋ ਮੈਂ ਇਸ ਮੌਕੇ ਦੇ ਉੱਤੇ ਅਕੈਡਮੀ ਦੇ ਪ੍ਰਧਾਨ ਡਾਕਟਰ ਸਰਬਜੀਤ ਸੋਹਲ ਦਾ, ਵਾਈਸ ਪ੍ਰਧਾਨ ਡਾਕਟਰ ਵੇਲ ਸਿੰਘ ਹੋਰਾਂ ਦਾ, ਸਕੱਤਰ ਸਾਹਿਬ ਡਾਕਟਰ ਸਤੀਸ਼ ਕੁਮਾਰ ਵਰਮਾ ਜੀ ਦਾ, ਆਪਣਾ ਲਖਵਿੰਦਰ ਜੋਲ ਜੀ ਦਾ ਤੇ ਕਨਵੀਨਰ ਡਾਕਟਰ ਕੁਲਦੀਪ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਉਹਨਾਂ ਨੇ ਇੱਕ ਅਜਿਹੇ ਖੂਬਸੂਰਤ ਮਾਹੌਲ ਦੇ ਵਿੱਚ ਹੈ ਦਾ ਹਿੱਸਾ ਬਣਾਉਣ ਦਾ ਮੈਨੂੰ ਮਾਣ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ। ਮੈਂ ਆਪਣੀ ਖੁਸ਼ੀ ਇਹ ਵੀ ਜ਼ਾਹਰ ਕਰਦੀ ਹਾਂ ਕਿ ਪੁਰਾਣੀ ਟੀਮ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਕਮਿਟਿਡ ਸੀਗੇ ਉਹ ਦੁਬਾਰਾ ਆਏ ਨੇ। ਪਰ ਅਕੈਡਮੀ ਜਿਹੜੀ ਹੈ ਉਹ ਮੈਨੂੰ ਉਮੀਦ ਹੈ ਕਿ ਬੜੀ ਪ੍ਰਗਤੀ ਦੇ ਉੱਤੇ ਚੱਲੇਗੀ। ਪਰ ਨਵੇਂ ਚਿਹਰੇ ਵੀ ਆਏ ਨੇ, ਉਹਨਾਂ ਦੇ ਨਾਲ ਵੀ ਮੈਨੂੰ ਲੱਗਦਾ ਕਿ ਪ੍ਰਕਾਸ਼ ਜਿਹੜਾ ਹੈ ਉਹ ਤੇਜ਼ ਹੋਏਗਾ। ਸੋ ਅੱਜ ਦੇ ਇਸ ਬੰਧਨਵਾਰ ਪ੍ਰੋਗਰਾਮ ਨੂੰ ਤੁਸੀਂ ਜਿਹਦਾ ਆਗਾਜ਼ ਕੀਤਾ ਗੁਰਤੇਗ ਬਹਾਦਰ ਸਾਹਿਬ ਦੇ 400ਵੇਂ ਵਰੇ ਦੇ ਪ੍ਰਕਾਸ਼ ਵਰੇ ਤੋਂ, ਇਹ ਬਹੁਤ ਹੀ ਚੰਗੀ ਗੱਲ ਹੈ ਕਿ ਗੁਰਤੇਗ ਬਹਾਦਰ ਸਾਹਿਬ ਦਾ ਆਸਰਾ ਤੱਕ ਕਿ ਅਸੀਂ ਆਪਣੇ ਪ੍ਰੋਗਰਾਮ ਨੂੰ ਸ਼ੁਰੂ ਕਰ ਰਹੇ ਹਾਂ, ਕਿਉਂਕਿ ਇਹ ਜਿਹੜਾ ਵਰਾ ਆ ਇਹ ਪੂਰੇ ਵਿਸ਼ਵ ਦੇ ਵਿੱਚ ਗੁਰੂ ਸਾਹਿਬ ਦੇ ਸਤਿਕਾਰ ਅਤੇ ਸਨਮਾਨ ਦੀ ਲਹਿਰ ਦਾ ਵਰਾ ਹੈ। ਔਰ ਇਸ ਸਮੇਂ ਦੇ ਵਿੱਚ ਜਿੱਥੇ ਬਹੁਤ ਸਾਰੇ ਸੈਮੀਨਾਰ ਕਰਾਏ ਗਏ ਨੇ, ਬਹੁਤ ਸਾਰੇ ਵੈਬੀਨਾਰ, ਕਾਨਫਰੰਸਾਂ, ਕਿਤਾਬਾਂ ਲਿਖੀਆਂ ਗਈਆਂ ਨੇ, ਉਸੇ ਤਰ੍ਹਾਂ ਕਵੀ ਦਰਬਾਰ ਜਿਹੜੇ ਨੇ ਉਹ ਵੀ ਜਿਹੜਾ ਤੁਸੀਂ ਅੱਜ ਉੱਦਮ ਕੀਤਾ ਹੈ ਉਹ ਬਹੁਤ ਹੀ ਵਧੀਆ ਉੱਦਮ ਕੀਤਾ ਹੈ। ਔਰ ਬੜੇ ਸਿਰਮੌਰ ਕਵੀਆਂ ਨੂੰ ਅੱਜ ਇੱਥੇ ਤੁਸੀਂ ਪੇਸ਼ ਕੀਤਾ। ਸੋ ਮੈਂ ਉਹਨਾਂ ਕਵੀਆਂ ਦੇ ਨਾਮ ਜ਼ਰੂਰ ਲੈਣਾ ਚਾਹਵਾਂਗੀ ਕਿਉਂਕਿ ਉਹ ਸਾਡੇ
जिन्होंने अज अज प्रोग्राम दे विच अपना प्रकाश बिखेरिया। डॉक्टर लखविंदर सिंह जौल जी, करमजीत सिंह नूर जी, मनमोहन सिंह दाओ, करमजीत गरेवाल, बलविंदर सिंह संधु, कुलवंत सिंह रफीक, हरी सिंह जाचक, गुरप्रीत कौर, परमजीत दियोल, सुरिंदर गीत, सुरजीत कौर स्कारमेटो आदि। मतलब इन सारे कविया ने अपने दिल तो गुरु साहब नू जो अपना सिजदा पेश किया है, गुरु साहब की जो महिमा की है, और गुरु साहब के उस समय की जड़ी तस्वीर सी, उस समय दी स्थितियां सी, उन्हों इतिहासक रंग ते कविता दे विच बन के जिवें पेश कीता है, वो वाकई सरशार होने वाली जड़ी सी वो गल सी। मैं गल ये कहना चाहवांगी भी जड़ी कवि दरबारा की परंपरा है, ये बड़ी देर तो साढ़े साहे साड़ी परंपरा का हिस्सा रहा है, ते खास करके जड़ी धार्मिक काव्य परंपरा है ना, ये भी बड़ी पुरानी चलती आ रही है। तो असं ये भी सारे जानते हैं कि भी कविता की जी महिमा है वो साहित्य के सारे रूपां नालों बहुत वध है, क्योंकि कविता जी है आज जुगा तो तुरी आ रही है, तो कविता का रिश्ता मनुख की रूह के नाल जा जुड़ता है। इस करके कविता दे विच गईयां जिहड़ियां गल्लां ने ना वो दिल नूं छू जांदियां ने, वो तुहाडे मानसिक परिवर्तन कर दिंदियां ने, उहनां दा बड़ा मनोविज्ञानिक प्रभाव पैंदा है। ते साडी जिहड़ी कविता है पंजाबी दी, उहदे विच भावें किन्नियां ही वनगियां ने, किन्नियां प्रपाटियां ने, नाल दी नाल उहदे विच कई संचार दीआं वी अनेक विधियां ने। अज तुसीं सारिआं ने देखिआ ही है कि जिन्ने भी कवि साढ़े कोल शामिल होए ने, कोई कवित विच गा रहा है, कोई नज़म च गा रहा है, कोई गज़ल च गा रहा है, कोई रस भरिया जिहड़ी है वह गीत गा रहा है। सो साढ़े कोल बहुत सारिया जिहड़ियां हैगियां ने ना जुगतां हैगियां ने, और इहनूं पेश करन दीआं वी बहुत सारिया बहुत सारे तरीके ने। असीं सारे जाणदे हां कि दुनिया भर की गायकी के पिछोकड़ विच कविता पई हुई है, इसलिए कविता दी आबाशार दा कोई पारावार नहीं है कि नहीं जी। कविता दी आबाशार दा कोई पारावार नहीं, ते कविता दी आबाशार नहीं इंसान नूं सरशार करना ही करना है, इहदे विच कोई दो रावां नहीं। सो पंजाबी भाषा दे विच कविता दा स्थान जिहड़ा है वो उच्च दमालड़ा है, भावें आदि कवि तो शुरू कर लईए, बाबा फरीद तो लैके हुण तक दी कविता निरंतर वग रही है। साढ़े बाबे जिहड़े ने गुरु नानक साहब वो अपने आप नूं शायर कहिंदे ने, नानक शायर एव कहत है, ते गुरु गोबिंद सिंह जी ते दरबार दे विच तुसीं देखो कि किन्ने ही उच्च पाए दे कवि जिहड़े सन वो आन मान ते शान नूं वधांदे सन। गुरु साहब ने इस परपाटी नूं कवि दरबारां दी पाटी नूं बहुत ही परपक कीता, ते दुनिया दे साहित दी कविता दा मॉडल जिहड़ी है ना वो गुरु गोबिंद सिंह जी दी कविता जिहड़ी है सिरजदी है। कि गुरु गोबिंद सिंह जी ने आप अपनी स्वै जीवनी बचित्र नाटक दे विच कविता दे विच अपने पिता गुरु तेग बहादुर साहब दी लसानी जिहड़ी शहादत है उहदे बारे दोहरे दे रूप विच कहा सीगा कि ते ठीकर फोर दलीस सिर प्रपुरत किया प्यान, तेग बहादुर सी किरिया करी ना किनू आन। इस तरह साडे कविया ने जिवें इतिहासक प्रकरण दे नाल अपनी कविता नूं जोड़िया है, ते गुरु साहब ने भी चुपई दे रूप दे विच उन्होंने कहा सी तिलक जंजू राखा प्रभु ताका, किनो बड़ो कलू मैं साका, साधन हेत इति जिन करी सीस दिया पर सी न उचरी, धर्म हेत साका जिन किया सीस दिया पर सिरण न दिया। सो गुरु साहब दे समय पट्टा ने भी सेनापति कवि ने भी बहुत सारी गुरु तेग बहादुर साहब की जिहड़ी लसानी शहादत सी उन्हूं बयान किया, और उन्हूं दस्या कि भी ये कोई आम गल नहीं सी, एक वड्डा साका सी। साका होंदा जिहड़ी बहुत वड्डी जिहड़ी घटना वापरी होवे, जिहदे विच इतिहास जिहड़ा है ना वो शामिल होवे। सो गुरु साहब ने जिहड़ी ये शहादत दित्ती, साडे कवियां ने दस्या
कि जमीर की आवाज सुनने लई कीती। भारतीयां दी उस वेले जमीर बंद हो चुकी सी इस हकूमत दे डर दे नाल, तशद्दुद दे नाल, अत्याचार ते अन्याय दे नाल। उन्हां अंदर असहमति दा प्रवचन ही नहीं सी। सो गुरु साहब ने अपनी इस शहादत दे नाल सानू जमीर दी आवाज सुनन दी शक्ति पैदा कीती, सानू निरपै होण दी शक्ति दित्ती। और नाल ही जिहड़ी सब तो वड्डी जरूरी गल है, जिहड़ी अज भी जरूरी गल है, जिहड़ी लखविंदर जौहल होरां ने भी कीती है, कि सानू अज भी असहमति दे उत्ते पहरा देना चाहीदा है कि जिहड़ियां चीज़ां बिल्कुल लोकतंत्र दे खिलाफ ने जां जिहड़ियां चीज़ां प्रजा दे लई कल्याणकारी नहीं, उन्हां दे लई असहमति दा प्रवचन जिहड़ा है वह कवि नूं जरूर प्रगटाना चाहीदा है। ते साडी जिहड़ी कविता है, जदों भी मैं वेखदी हाँ कि साडी कविता दे विच हमेशा ही नाबरी का जिहड़ा प्रवचन है ना वह उचारिया गया है। ते अज भी असीं देखदे हाँ कि मंडी दे युग विच जदों हर वस्तु जिहड़ी है वपारक मुहांदरे दे नाल मुनाफा हासिल करन दे यतन विच है, तो इस समय भी जिहड़ी साडी कविता है ना साडे रिश्ते जख्मां नूं मलम ला रही है, साडे फट्टां दा दवा दारू कर रही है, ते विरसे दियां सुनहरी परंपरावां नूं सजीव रखण दा उपराला करदी होई नौजवान ते भावी पीढ़ी नूं प्रेरणा दे रही है। सो भावें अज ऑनलाइन कवि दरबार सीगा, ते पर ऑनलाइन कवि दरबार ने भी ये गल जिहड़ी है ना ये सिद्ध कर दित्ती है कि गुरु साहब दे जिहड़ी साडी सत्कार ते सन्मान दी भावना है वह हर वरे हर हर दिन दे नाल वधदी जा रही है, क्योंकि विश्व दे विच एक लहर फैल गई है कि गुरु साहब ने मानववादी भावना करके एड्डी वड्डी कुरबानी दित्ती। तुसी सारिया ने अपनी कवितावां दे विच बहुत सोहणियां परतां नूं जिहड़ा है ना वह उखेड़िया है, ते उस समय दे इतिहास दियां गलियां दे विच्चों उन्हां गलियारियां दे विच्चों सानूं गुजारिया, कित्थे चांदनी चौंक दा दी कित्थे दिल्ली दियां पैड़ां, मतलब उस समय दा लहू लुहान जिहड़ा इतिहास सीगा वह तुसीं मैं साडे सामने पेश कीता है। देखो मैं गल समझदी हैगी हाँ कि धार्मिक विषयां ते कविता लिखणी बड़ी औखी है, ये बड़ा जिम्मेवारी वाला काम होंदा है जदों असीं किसे धार्मिक कविता दे उत्ते धार्मिक विषयां दे उत्ते कविता लिखदे हाँ, क्योंकि धर्म बड़ा सेंसिटिव विशा है ते इहदे नाल मनुख दी जिहड़ियां भावनावां जुड़ियां होंदियां ने, पर फिर भी धर्म इतिहास कविता दे करड़े बंधन विच्चों कवि निकल के जदों उस समय दियां स्थितियां नूं साडे सामने पेश करदा है तो उहदी इक बड़ी वड्डी कालणा होंदी है, ते ऐसी कालणा नूं एक बड़ी समदृष्टता दे नाल निभा सकना बड़ा औखा संजम हुंदा है। सो मैं सारे अज दे जिहड़े सिरमौर कवि ने भावें इधरों जुड़े ने भावें कनेडा तो अमरीका तो भैन जी सुरजीत जुड़े ने ते कुलवंत सिंह रफीक जी जौहल जी मनमोहन दाऊ ने मैं जिहदा भी नाम नहीं लवांगी तो मेरे मन दे विच गिल्टी कॉन्शियस पैदा हो जाएगी, पर इन्हां सारिआं ने इन्नीआं वधीआ कवितावां रचीआं ने। जे मैं रफीक साहब की गल करा हरियाणे विचों ने, क्योंकि मेरा हरियाणे दे नाल बड़ा मोह है, तो हरियाणे विचों अज दो तीन कवि जिहड़े ने हरी सिंह जाचक भी ते ओह बीबा यंग कुड़ी जिहड़ी गुरप्रीत कौर है इन्होंने बड़ी गा के अपनी कविता बड़ी बुलंद आवाज विच प्रगट कीती है। रफीक साहब ने जिहड़ी गल कीती है मक्खण शाह लबाणे दी अरदास दी अपनी कविता दे विच कि किड्डी वड्डी मक्खण शाह लबाणे दी एक घटना है गुरलद हो रहे उन्हूं अपनी कविता दे विच जिहड़ा है उन्होंने सिरजिया। तो मैं ये कहांगी कि सचमुच अज भी जिहड़ी भावें उह मक्खण शाह लबाणा होवे ते भावें सिख दी अरदास होवे ओदी नाल जिहड़ा है ना गुरु दी अंतरात्मता दा बहुत वड्डा रिश्ता हुंदा है, जिहनूं कुलवंत सिंह रफीक जी ने
ਉਲੀਕਿਆ ਹੈ ਤੇ ਨਾਲ ਹੀ ਦੱਸਿਆ ਹੈ ਕਿ ਮੈਂ ਕਿਵੇਂ ਉਹਦੀ ਉਪਮਾ ਕਰ ਸਕਦਾ ਵਾਂ। ਇਸੇ ਤਰ੍ਹਾਂ ਮਨਮੋਹਨ ਦਾਓ ਜੀ ਦੀ ਕਵਿਤਾ ਨੇ ਵੀ ਨੂਰ ਦਾ ਤੇ ਉਹਦਾ ਖੰਜਰ ਦਾ ਜਿਹੜਾ ਹੈ ਆਪਸ ਦੇ ਵਿੱਚ ਜਿਹੜਾ ਟਕਰਾਓ ਹੈ ਉਹ ਪੇਸ਼ ਕੀਤਾ। ਸੋ ਮੈਂ ਬਹੁਤ ਖੁਸ਼ ਹੋਈ ਹਾਂ ਕਿ ਅੱਜ ਮੈਂ ਕਵੀਆਂ ਦੇ ਇਹਨਾਂ ਕਰਤਾਰੀ ਪਲਾਂ ਨੂੰ ਮਾਣ ਸਕੀ ਹਾਂ, ਇਹਨਾਂ ਦੀ ਸੰਚਾਰੀ ਸ਼ਕਤੀ ਅਤੇ ਉਹਨਾਂ ਦੀ ਕਲਪਨਾ ਦੀ, ਇਹਨਾਂ ਦੀ ਬੌਧਿਕ ਸ਼ਕਤੀ ਦੀ, ਇਹਨਾਂ ਦੀਆਂ ਅਮਰ ਭਾਵਨਾਵਾਂ ਨੂੰ ਮੈਨੂੰ ਮਾਣਨ ਦਾ ਅੱਜ ਤੁਸੀਂ ਮੌਕਾ ਦਿੱਤਾ ਹੈ। ਅਤੇ ਗੁਰੂ ਸਾਹਿਬ ਦੇ ਪ੍ਰਤੀ ਕਿੰਨੀ ਇਹਨਾਂ ਦੇ ਮਨ ਦੇ ਵਿੱਚ ਸ਼ਬਦ ਹੈ, ਕਿੰਨਾ ਸਨਮਾਨ ਹੈ। ਅਤੇ ਮੈਂ ਇਹ ਸੋਚਦੀ ਹਾਂ ਕਿ ਇਹ ਸਨਮਾਨ, ਇਹ ਗੁਣਗਾਨ ਜੇ ਹੱਕ ਸੱਚ ਲਈ ਲੜਨ ਵਾਲੇ ਗੁਰੂ ਸਾਹਿਬ ਬਾਰੇ ਹੋਵੇ। ਅਸੀਂ ਮਹਾਨ ਆਤਮਾਵਾਂ ਦਾ ਗੁਣਗਾਨ ਕਰਦੇ ਹਾਂ, ਮਹਾਨ ਸ਼ਖਸੀਅਤਾਂ ਦਾ ਗੁਣਗਾਨ ਹੁੰਦਾ ਹੈ, ਪਰ ਅਜਿਹਾ ਗੁਣਗਾਨ ਜਿਹੜਾ ਹੱਕ ਸੱਚ ਲਈ ਲੜਨ ਵਾਲਾ ਹੋਵੇ, ਜਿਹੜਾ ਲੋਕਤੰਤਰੀ ਜਿਹੜੀ ਲੀਹਾਂ ਨੇ ਉਹਨੂੰ ਪਾਉਣ ਵਾਲਾ ਹੋਵੇ ਅਤੇ ਜਿਹੜਾ ਦੂਜੇ ਦੇ ਧਰਮ ਦੀ ਰਾਖੀ ਕਰਨ ਵਾਲਾ ਹੋਵੇ, ਉਹਦੇ ਲਈ ਤਾਂ ਮਨ ਦੇ ਵਿੱਚੋਂ ਇਹ ਗੁਣਗਾਨ ਕਰਨਾ ਜਿਹੜਾ ਹੈ ਇਹ ਬੜਾ ਵੱਡਾ ਸਿਮਰਨ ਹੈ, ਇਹ ਵੱਡੇ ਤੋਂ ਵੱਡਾ ਸਿਮਰਨ ਹੈ। ਪਰ ਇਸ ਸਿਮਰਨ ਦਾ ਜੇ ਮੌਕਾ ਮਿਲ ਜਾਏ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਵੱਡੀ ਕੋਈ ਗੱਲ ਨਹੀਂ। ਜੋਲ ਜੀ ਨੇ ਜਿਹੜੀ ਗੱਲ ਕੀਤੀ ਨਾ ਕਿ ਉਦੋਂ ਦੀ ਗੱਲ ਦੇ ਵਿੱਚੋਂ ਜਿਹੜੀ ਰਹੱਸਮਈ ਗੱਲ ਨਿਕਲ ਕੇ ਆ ਰਹੀ ਸੀ ਕਿ ਕਿਵੇਂ ਗੁਰੂ ਸਾਹਿਬ ਨੇ ਵਨ ਸਵੰਤਾ ਦਾ ਸਤਿਕਾਰ ਕੀਤਾ, ਦੂਜੇ ਦੇ ਧਰਮਾਂ ਦਾ ਸਤਿਕਾਰ ਕੀਤਾ, ਉਹਨਾਂ ਨੇ ਜਿਹੜੀਆਂ ਵੱਖਰਤਾਵਾਂ ਸਨ ਉਹਨਾਂ ਨੂੰ ਵੀ ਜਿਹੜਾ ਹੈ ਨਾ ਆਪਣੇ ਪਿਆਰ ਥੱਲੇ ਲੈ ਕੇ ਆਉਂਦਾ ਅਤੇ ਮੂਲਵਾਦ ਦਾ ਜਿਹੜਾ ਹੈ ਉਹਨਾਂ ਨੇ ਤਿਰਸਕਾਰ ਕੀਤਾ। ਸੋ ਸਾਰਿਆਂ ਨੂੰ ਮੇਰਾ ਬੜਾ ਜੀ ਕਰਦਾ ਮੈਂ ਇੱਕ ਇੱਕ ਲਾਈਨ ਸਾਰਿਆਂ ਬਾਰੇ ਕਹਾਂ ਕਿ ਜਿਵੇਂ ਆਪਣਾ ਸ਼ੁਰੂ ਕੀਤਾ ਸੀ ਕਰਮਜੀਤ ਗਰੇਵਾਲ ਹੋਰਾਂ ਨੇ, ਅਤੇ ਉਹਨਾਂ ਨੇ ਸ਼ਹਾਦਤ ਦੀ ਬੜੀ ਵੱਡੀ ਗੱਲ ਜਿਹੜੀ ਸੀਗੀ ਉਹ ਸਾਡੇ ਸਾਹਮਣੇ ਕੀਤੀ ਸੀਗੀ ਕਿ ਦੁਨੀਆਂ ਵਿੱਚ ਭਾਵੇਂ ਲੱਖ ਸ਼ਹਾਦਤਾਂ ਹੋ ਜਾਣ ਪਰ ਜੋ ਜੀ ਸ਼ਹਾਦਤ ਗੁਰੂ ਸਾਹਿਬ ਨੇ ਦਿੱਤੀ ਹੈ ਉਹ ਜੀ ਸ਼ਹਾਦਤ ਦੀ ਕੋਈ ਮਿਸਾਲ ਨਹੀਂ। ਕੌਮਾਂ 'ਚ ਹੁੰਦੀਆਂ ਨੇ ਸ਼ਹੀਦ ਕਰਦੇ ਨੇ ਮਿਸਾਲਾਂ, ਪਰ ਇਸੇ ਲਈ ਅਸੀਂ ਉਹਨਾਂ ਨੂੰ ਲਸਾਨੀ ਸ਼ਹੀਦ ਕਹਿੰਦੇ ਹਾਂ। ਇਸੇ ਤਰ੍ਹਾਂ ਆਪਣਾ ਬਲਵਿੰਦਰ ਸਿੰਘ ਸੰਘਾਵਰਾਂ ਦੀ ਸੀਗੀ, ਸਾਕਾ ਲਾਲ ਚੱਖੜ, ਇਹਨਾਂ ਦੀ ਜਿਹੜੀ ਗੱਲ ਇਹਨਾਂ ਨੇ ਚੱਕ ਨਾਨਕੀ ਦੀ ਗੱਲ ਕੀਤੀ ਕਮਾਲ ਦੀ ਗੱਲ ਸੀ। ਮੈਂ ਥੋੜ੍ਹੀ ਜਿਹੀ ਗੱਲ ਇਹਦੇ ਨਾਲ ਜੋੜਨਾ ਚਾਹੁੰਦੀ ਹਾਂ ਕਿ ਗੁਰੂ ਸਾਹਿਬ ਕਿੰਨੇ ਔਰਤ ਨੂੰ ਇੰਪਾਵਰਡ ਕਰਨ ਵਾਲੇ ਸਨ ਕਿ ਉਹਨਾਂ ਨੇ ਚੱਕ ਨਾਨਕੀ ਦਾ ਨਾਨਕੀ ਦੇ ਨਾਮ ਉੱਤੇ ਵਸਾਇਆ। ਪਰ ਇਹ ਕਿੱਡੀ ਵੱਡੀ ਗੱਲ ਹੈ ਕਿ ਅਸੀਂ ਵੂਮਨ ਇੰਪਾਵਰਮੈਂਟ ਦੀ ਗੱਲ ਜਿਹੜੀ ਹੈ ਗੁਰੂ ਸਾਹਿਬ ਤੋਂ ਸਿਧਾਂਤਕ ਰੂਪ 'ਚ ਨਹੀਂ ਸਿੱਖੀ, ਸਗੋਂ ਉਹਨਾਂ ਤੋਂ ਅਸੀਂ ਵਿਹਾਰਕ ਰੂਪ ਵਿੱਚ ਸਿੱਖੀ ਹੈ ਕਿ ਜਿਹੜਾ ਅਨੰਦਪੁਰ ਸਾਹਿਬ ਜਿਹੜੀ ਜ਼ਮੀਨ ਲਈ ਸੀ ਉਹ ਨਾਨਕੀ ਜੀ ਦੇ ਨਾਂ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ ਸੀਗੀ ਆਪਣੀ ਮਾਤਾ ਜੀ ਦੇ ਨਾਮ ਦੇ ਉੱਤੇ। ਸੋ ਇਸੇ ਤਰ੍ਹਾਂ ਹਰੀ ਸਿੰਘ ਜਾਚਕ ਜਿਹੜੇ ਹਰਿਆਣਾ ਤੋਂ ਆਏ ਸਨ ਇਹਨਾਂ ਨੇ ਗੁਰੂ ਸਾਹਿਬ ਦੇ ਵਿਰਾਗ ਨੂੰ ਬਹੁਤ ਸੋਹਣਾ ਛੋਇਆ ਸੀਗਾ ਅਤੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ ਅਤੇ ਆਪਣੇ ਇਤਿਹਾਸ ਨੂੰ ਪੇਸ਼ ਕੀਤਾ। ਗੁਰਪ੍ਰੀਤ ਕੌਰ ਨੇ ਵੀ ਬਹੁਤ ਸੋਹਣੀ ਗਾ ਕੇ, ਇਹਦਾ ਗਲਾ ਬਹੁਤ ਸੋਹਣਾ ਹੈ, ਆਵਾਜ਼ ਬਹੁਤ ਸੋਹਣੀ ਹੈ, ਇਹਨੇ ਜ਼ਮੀਰ ਦੀ ਆਵਾਜ਼ ਦੀ ਗੱਲ ਕੀਤੀ ਸੀ। ਇਸੇ ਤਰ੍ਹਾਂ ਬੀਬੀ ਸੁਰਜੀਤ ਕੌਰ ਨੇ ਤਾਂ ਕਮਾਲ ਕਰ ਦਿੱਤੀ ਸੀਗੀ, ਉਹਨਾਂ ਦੇ ਸ਼ਬਦਾਂ ਦੀ ਟੁਣਕਾਰ ਆਵਾਜ਼ ਆਉਂਦੀ ਸੀ ਜਿਵੇਂ ਧੜ ਨਾਲੋਂ ਸੀਸ ਦਾ ਟੁੱਟਣਾ, ਚੱਪਾ ਚੱਪਾ, ਟਿੱਪ ਟਿੱਪ, ਅਥਰੂਆਂ ਦਾ ਗਿਣਨਾ ਗਿਰਨਾ, ਖੰਡ ਬ੍ਰਹਿਮੰਡ ਪ੍ਰਮੰਡ। ਸੋ ਉਹਨਾਂ ਦੀ ਇਹ ਜਿਹੜੀ ਇੱਕ ਸ਼ਕਤੀ ਹੈ ਨਾ ਸ਼ਬਦਾਂ ਦੇ ਦੁਹਰਾਓ ਦੀ, ਇਹ ਬਹੁਤ ਵਧੀਆ ਸੀ। ਇਸੇ ਤਰ੍ਹਾਂ ਪਰਮਜੀਤ ਦਿਓਲ ਦੀ ਕਵਿਤਾ ਬਹੁਤ ਵਧੀਆ ਸੀ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਮਲਾਹ ਦੀ ਗਾਈ ਹੈ। ਰਫੀਕ ਸਾਹਿਬ ਵੀ ਮੈਂ ਗੱਲ ਕੀਤੀ ਹੈ, ਔਰ ਮਨਮੋਹਨ ਦਾਓ ਜੀ ਦੀ ਵੀ ਗੱਲ ਹੋ ਗਈ ਕਿ ਇਹਨਾਂ ਨੇ ਨੂਰ ਅਤੇ ਖੰਜਰ ਨਾਲ ਜਿਹੜੀ ਗੁਫ਼ਤਗੂ ਕੀਤੀ ਹੈ, ਔਰ ਡਾਕਟਰ ਲਖਵਿੰਦਰ ਜੌਹਲ ਜੀ ਦੀ ਕਿ ਸੱਤਾ ਬੋਲਦੀ ਹੈ ਕਮਾਲ ਦੀ ਨਾਟਕੀ ਰੰਗਣ ਦੇ ਵਿੱਚ ਇਹਨਾਂ ਦੀ ਕਵਿਤਾ ਸੀਗੀ ਕਿ ਕਿਵੇਂ ਤਿਆਗ ਮਲ ਤੋਂ ਤੇਗ ਬਹਾਦਰ ਤੱਕ ਅਤੇ ਫਿਰ ਤੇਗ ਬਹਾਦਰ ਤੋਂ ਤਿਆਗ ਤੱਕ, ਇਹ ਬੜਾ ਬਹੁਤ ਵੱਡਾ
ਜਿਹੜਾ ਸੀਗਾ ਇੱਕ ਮੈਟਾਫਰ ਇਹਨਾਂ ਨੇ ਸਿਰਜਿਆ ਹੈ। ਇਸੇ ਤਰ੍ਹਾਂ ਕੁਲਦੀਪ ਦੀਪ ਜੀ ਨੇ ਚਾਂਦਨੀ ਚੌਂਕ ਦੇ ਰੂਬਰੂ ਜਿਹੜੀ ਕਵਿਤਾ ਬੜੀਆਂ ਗੂੜੀਆਂ ਗੱਲਾਂ ਕੀਤੀਆਂ ਨੇ। ਸੋ ਮੈਂ ਬੜੀ ਖੁਸ਼ ਹਾਂ ਕਿ ਅੱਜ ਮੈਨੂੰ ਇਹ ਪਲ ਮਾਣਨ ਦਾ ਮੌਕਾ ਮਿਲਿਆ। ਮੈਂ ਉਸ ਸੱਚੇ ਪਾਤਸ਼ਾਹ ਅੱਗੇ, ਗੁਰੂ ਤੇਗ ਬਹਾਦਰ ਸਾਹਿਬ ਅੱਗੇ ਨਤਮਸਤਕ ਹਾਂ ਕਿ ਤੂੰ ਸਾਨੂੰ ਇੰਨਾ ਸੋਹਣਾ, ਇੰਨਾ ਅਮੀਰ ਵਿਰਸਾ ਦਿੱਤਾ, ਇੰਨਾ ਅਮੀਰ ਵਿਰਸਾ ਦਿੱਤਾ ਕਿ ਜਿਹਨੂੰ ਜਿਹਦੇ ਵਿੱਚੋਂ ਜਿੰਨੀਆਂ ਵੀ ਇਨਸਾਈਟਸ ਲਈਆਂ ਜਾਣ ਓਨੀਆਂ ਹੀ ਥੋੜ੍ਹੀਆਂ ਨੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਇੱਕ ਵਾਰੀ ਫਿਰ ਧੰਨਵਾਦ ਕਰਦੀ ਹਾਂ ਮੈਡਮ, ਸਾਡੇ ਪ੍ਰਧਾਨ ਸਾਹਿਬ ਔਰ ਨਾਲ ਵਾਈਸ ਪ੍ਰੈਜੀਡੈਂਟ ਸਾਹਿਬ ਲਖਵਿੰਦਰ ਜੋਲ ਜੀ, ਕੁਲਦੀਪ ਜੀ, ਡਾਕਟਰ ਸਤੀਸ਼ ਵਰਮਾ ਜੀ, ਜਿਹਨਾਂ ਨੇ ਮੈਨੂੰ ਅੱਜ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਮੈਂ ਇਹਨਾਂ ਪਲਾਂ ਨੂੰ ਮਾਣ ਸਕੀ ਹਾਂ। ਥੈਂਕ ਯੂ ਵੈਰੀ ਮੱਚ। ਬਹੁਤ ਬਹੁਤ ਧੰਨਵਾਦ ਡਾਕਟਰ ਜਸਪਾਲ ਕਾਂਗ ਮੈਮ, ਤੁਸੀਂ ਬਹੁਤ ਲਾਈਨ ਤੇ ਨੇ, ਆਪਣਾ ਦੀਪ ਜੀ ਨੂਰ ਸਾਹਿਬ ਲਾਈਨ ਤੇ ਨੇ ਜੀ, ਮੈਨੂੰ ਪਤਾ ਸਰ। ਮੈਡਮ ਕਾਂਗ ਹੋਰਾਂ ਨੇ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ ਸਾਰੇ ਕਵੀਆਂ ਦੀ ਗੱਲਬਾਤ ਕੀਤੀ ਹੈ ਅਤੇ ਇਸ ਬੰਧਨ ਵਾਰ ਦੇ ਪ੍ਰਸੰਗ 'ਤੇ ਰੋਸ਼ਨੀ ਪਾਈ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਕਰਮਜੀਤ ਨੂਰ ਹੋਰੀ ਸਾਡੇ ਨਾਲ ਨੇ, ਜੋ ਜੁੜ ਸਕਦੇ ਨੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣਾ ਕਲਾਮ ਪੇਸ਼ ਕਰਨ। ਕਲੀਅਰ ਕਰਮਜੀਤ ਸਿੰਘ ਨੂਰ ਜੀ। ਜੀ ਧੰਨਵਾਦ ਜੀ ਡਾਕਟਰ ਸਾਹਿਬ ਜੀ, ਅੱਜ ਦੇ ਇਸ ਬੰਧਨ ਵਾਰ ਪ੍ਰੋਗਰਾਮ ਤਹਿਤ ਪੰਜਾਬ ਸਾਹਿਤ ਅਕੈਡਮੀ ਵੱਲੋਂ ਜੋ ਇਹ ਉਲੀਕਿਆ ਗਿਆ, ਇਹਦੇ ਵਿੱਚ ਸ਼ਾਮਿਲ ਮਹਾਨ ਸ਼ਖਸੀਅਤਾਂ ਡਾਕਟਰ ਕਾਂਗ ਜੀ, ਜੋ ਹੁਣੇ ਹੀ ਸਾਰੇ ਕਵੀਆਂ ਦੀਆਂ ਕਵਿਤਾਵਾਂ ਦੀ ਬੜੀ ਸੁੰਦਰ ਸਮੀਖਿਆ ਕਰ ਰਹੇ ਸਨ, ਡਾਕਟਰ ਸਰਬਜੀਤ ਕੌਰ ਸੋਹਲ ਜੀ, ਡਾਕਟਰ ਦੀਪ ਸਾਹਿਬ ਜੋ ਸਟੇਜ ਦਾ, ਮੰਚ ਦਾ ਬਹੁਤ ਸੁੰਦਰ ਸੰਚਾਲਨ ਕਰ ਰਹੇ ਨੇ, ਮੇਰੇ ਪਰਮ ਮਿੱਤਰ ਡਾਕਟਰ ਸਤੀਸ਼ ਵਰਮਾ ਜੀ ਜਿਨ੍ਹਾਂ ਦੀ ਬਦੌਲਤ, ਔਰ ਡਾਕਟਰ ਦੀਪ ਜੀ ਅਤੇ ਰਫੀਕ ਜੀ ਦੀ ਬਦੌਲਤ ਅੱਜ ਮੈਂ ਇਹਨਾਂ ਸ਼ਖਸੀਅਤਾਂ ਦੇ ਦਰਮਿਆਨ ਹਾਜ਼ਰ ਹਾਂ। ਔਰ ਸਾਡੇ ਸ਼ਹਿਰ ਦਾ ਮਾਣ ਅਤੇ ਸ਼ਾਨ ਡਾਕਟਰ ਲਖਵਿੰਦਰ ਜੋਲ ਜੀ ਅਤੇ ਹੋਰ ਮਹਾਨ ਸ਼ਖਸੀਅਤਾਂ ਜਿਨ੍ਹਾਂ ਦੇ ਦਰਮਿਆਨ ਅੱਜ ਮੈਨੂੰ ਹਾਜ਼ਰੀ ਭਰਨ ਦਾ ਸ਼ਰਫ ਹਾਸਲ ਹੋ ਰਿਹਾ ਹੈ। ਤੋ ਮੈਂ ਜੋ ਨਜ਼ਮ ਕਹਿਣੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਤਾਬਦੀ ਆਪਾਂ ਮਨਾ ਰਹੇ ਹਾਂ, ਸਾਰਾ ਸੰਸਾਰ ਮਨਾ ਰਿਹਾ, ਉਹਦੇ ਪਰਥਾਏ ਹੀ ਅੱਜ ਦਾ ਇਹ ਸਮਾਗਮ ਹੈ, ਉਹਦੇ ਪਰਤਾਏ ਹੀ ਆਪਣੀ ਨਜ਼ਮ ਕਹਿ ਰਿਹਾ ਹਾਂ। ਬਹੁਤ ਸੁੰਦਰ ਰਚਨਾਵਾਂ ਸਾਰੇ ਹੀ ਸ਼ਾਇਰ ਸਾਹਿਬਾਨ ਨੇ ਕਹੀਆਂ ਨੇ, ਤੋ ਮੈਂ ਅਰਜ਼ ਕਰ ਰਿਹਾ ਬੈਂਤ ਛੰਦ ਵਿੱਚ ਕਵਿਤਾ ਕਹਾਂਗਾ, ਜਿਹੜਾ ਕਿ ਸਭ ਤੋਂ ਮਕਬੂਲ ਸਟੇਜੀ ਛੰਦ ਹੈ। ਤੋ ਅਰਜ਼ ਕਰਦਾ ਹਾਂ ਡਾਕਟਰ ਸਾਹਿਬ ਜੀ ਸਰ। ਤੇਜ ਸੂਰਜ ਦਾ ਤੇ ਸ਼ੀਤਲਤਾ ਚੰਦਰਮਾ ਦੀ, ਤੇਜ ਸੂਰਜ ਦਾ ਸ਼ੀਤਲਤਾ ਚੰਦਰਮਾ ਦੀ, ਮਹਾਨੂਰ ਕੋਈ ਧਾਰ ਸਰੀਰ ਆਇਆ, ਹਰਗੋਬਿੰਦ ਜੀ ਦਾ ਲਖਤੇ ਜਿਗਰ ਸੋਹਣਾ, ਬੀਬੀ ਵੀਰੋ ਦਾ ਲਾਡਲਾ ਵੀਰ ਆਇਆ। ਹਰਗੋਬਿੰਦ ਜੀ ਦਾ ਲਖਤੇ ਜਿਗਰ ਸੋਹਣਾ, ਬੀਬੀ ਵੀਰੋ ਦਾ ਲਾਡਲਾ ਵੀਰ ਆਇਆ, ਤਿਆਗ ਮੱਲ ਤਿਆਗ ਦੀ ਜੋਤ ਨੂਰੀ, ਧਨੀ ਤੇਗ ਦਾ ਜੋਧਾ ਬਲਬੀਰ ਆਇਆ, ਦਾ ਤੇ ਲਾ ਕੇ ਨੂਰ ਤਕਦੀਰ ਆਪਣੀ, ਭਾਰਤ ਵਰਸ਼ ਦੀ ਬਦਲਣ ਤਕਦੀਰ ਆਇਆ। ਦਾ ਤੇ ਲਾ ਕੇ ਨੂਰ ਤਕਦੀਰ ਆਪਣੀ, ਭਾਰਤ ਵਰਸ਼ ਦੀ ਬਦਲਣ ਤਕਦੀਰ ਆਇਆ। ਤੋ ਨਜ਼ਮ ਸਰਵਣ ਕਰਿਓ ਸਵਾਗਤ। ਪ੍ਰਕਾਸ਼ ਸ਼ਤਾਬਦੀ ਆਪਾਂ ਮਨਾ ਰਹੇ ਹਾਂ ਸਾਹਿਬਾਂ ਦੀ, ਤੇ ਮੈਂ ਉਹਨਾਂ ਦੇ ਜੀਵਨ ਦੇ ਕੁੱਝ ਪੱਖ ਅਦਰ ਦੈਨ ਸ਼ਹਾਦਤ ਉਹ ਉਜਾਗਰ ਕਰਨ ਦਾ ਆਪਣੀ ਕਵਿਤਾ ਵਿੱਚ ਯਤਨ ਕਰਾਂਗਾ। ਤੋ ਅਰਜ਼ ਕਰ ਰਿਹਾ ਹਾਂ, ਅੰਮ੍ਰਿਤਸਰ ਦੀ ਨਗਰੀ ਹੈ ਭਾਗਸ਼ਾਲੀ, ਕਈ ਗੁਰੂ ਸਾਹਿਬਾਨ ਇੱਥੇ, ਅੰਮ੍ਰਿਤਸਰ ਦੀ ਨਗਰੀ ਹੈ ਭਾਗਸ਼ਾਲੀ, ਪਾਏ ਚਰਨ ਕਈ ਗੁਰੂ ਸਾਹਿਬਾਨ ਇੱਥੇ, ਸਿਜਦਾ ਕਰਨ ਲਈ ਇਹਦੀ ਦਹਲੀਜ਼ ਉੱਤੇ, ਝੁਕਦਾ ਸੁਬਾ ਸ਼ਾਮੀ ਆਸਮਾਨ ਇੱਥੇ, ਸੂਰਜ ਇਹਦੇ ਸਰੋਵਰ ਵਿੱਚ ਮੂੰਹ ਧੋਂਦਾ, ਸੂਰਜ ਇਹਦੇ ਸਰੋਵਰ ਵਿੱਚ ਮੂੰਹ ਧੋਂਦਾ, ਤਾਰੇ ਕਰਦੇ ਨੇ ਰੋਜ਼ ਇਸ਼ਨਾਨ ਇੱਥੇ, ਤੇ ਅੱਜ ਗੁਰੂ ਕੇ ਮਹਿਲ ਵਿੱਚ ਹੋਈ ਪੈਦਾ, ਛੇਵੇਂ ਗੁਰਾਂ ਦੀ ਛੇਵੀਂ ਸੰਤਾਨ ਇੱਥੇ, ਅੱਜ ਗੁਰੂ ਕੇ ਮਹਿਲ ਵਿੱਚ ਹੋਈ ਪੈਦਾ, ਛੇਵੇਂ ਗੁਰਾਂ ਦੀ ਛੇਵੀਂ ਸੰਤਾਨ ਇੱਥੇ, ਠੀਕ ਅੱਜ ਤੋਂ 400 ਸਾਲ ਪਹਿਲਾਂ ਜਗੀ ਜੋਤ, ਜੋ 400 ਸਾਲ ਪਹਿਲਾਂ, ਅੱਜ ਵੀ ਜੋਤ ਉਹੀ ਜਗ ਮਗਾ ਰਹੀ ਏ,
ਨੌਵੇਂ ਗੁਰਾਂ ਦੀ ਚੌਥੀ ਸ਼ਤਾਬਦੀ ਨੂੰ ਦੁਨੀਆ ਸ਼ਰਧਾ ਦੇ ਨਾਲ ਮਨਾ ਰਹੀ ਹੈ। ਬਹੁਤ ਅੱਛਾ ਜੀ। ਉਹ ਸੀਨ ਦੇਖਣਾ ਕਿ ਸੁਣੀ ਖਬਰ ਜਦ ਬਾਲਕ ਦੇ ਆਗਮਨ ਦੀ ਗੁਰਾਂ ਆਣ ਕੇ ਜਦੋਂ ਦੀਦਾਰ ਕੀਤਾ, ਛੇਵੇਂ ਪਾਤਸ਼ਾਹ ਗੁਰੂ ਪਿਤਾ ਜੀ ਨੇ ਜਦੋਂ ਦਰਸ਼ਨ ਕੀਤੇ ਬਾਲਕ ਦੇ, ਅਰਜ਼ ਕਰ ਰਿਹਾ ਸੁਣੀ ਖਬਰ ਜਦ ਬਾਲਕ ਦੇ ਆਗਮਨ ਦੀ ਗੁਰਾਂ ਆਣ ਕੇ ਜਦੋਂ ਦੀਦਾਰ ਕੀਤਾ, ਹੱਥ ਜੋੜ ਕੇ ਅੱਖੀਆਂ ਬੰਦ ਕਰਕੇ ਨਵੇਂ ਬਾਲ ਦੇ ਤਾਈ ਨਮਸਕਾਰ ਕੀਤਾ, ਕੋਲੋਂ ਝਟਪਟ ਸਿੱਖਾਂ ਨੇ ਪੁੱਛ ਲੀਤਾ ਇਹ ਚੋਜ ਕੀ ਤੁਸੀਂ ਦਤਾਰ ਕੀਤਾ, ਗੁਰਾਂ ਕਿਹਾ ਇਸ ਗੱਦੀ ਸੰਭਾਲਣੀ ਹੈ ਇਸ ਲਈ ਮੈਂ ਇਹਦਾ ਸਤਿਕਾਰ ਕੀਤਾ। ਬਹੁਤ ਅੱਛਾ। ਤੋ ਗੁਰਾਂ ਕਿਹਾ ਇਸ ਗੱਦੀ ਸੰਭਾਲਣੀ ਹੈ ਇਸ ਲਈ ਮੈਂ ਇਹਦਾ ਸਤਿਕਾਰ ਕੀਤਾ। ਸ਼ੇਰ ਸੁਣਿਓ, ਗੁਰੂ ਘਰ ਦੀਆਂ ਅਜਬ ਰਵਾਇਤਾਂ ਨੇ ਕਿਹਨੂੰ ਕੁਦਰਤ ਨੇ ਕਿਵੇਂ ਨਿਵਾਜਣਾ ਹੈ, ਪੋਤੇ ਬਾਅਦ ਪੜਪੋਤੇ ਨੇ ਗੁਰੂ ਬਣਨਾ, ਫੇਰ ਪੁੱਤਰ ਨੇ ਗੱਦੀ ਬਿਰਾਜਣਾ। ਕਿਆ ਬਾਤ ਹੈ, ਕਿਆ ਬਾਤ। ਐਸਾ ਸਾਈਕਲ ਹੈ ਦੇਖੋ, ਗੁਰਾਂ ਗੁਰੂ ਘਰ ਦੀਆਂ ਅਜਬ ਰਵਾਇਤਾਂ ਨੇ ਕਿਹਨੂੰ ਕੁਦਰਤ ਨੇ ਕਿਵੇਂ ਨਿਵਾਜਣਾ ਹੈ, ਪੋਤੇ ਬਾਅਦ ਪੜਪੋਤੇ ਨੇ ਗੁਰੂ ਬਣਨਾ, ਫੇਰ ਪੁੱਤਰ ਨੇ ਗੁਰੂ ਨੇ ਗੱਦੀ ਬਿਰਾਜਣਾ ਹੈ। ਇੱਕ ਸੀਨ ਹੋਰ ਦੇਖਿਓ, ਗੁਰੂ ਸਾਹਿਬ ਦੇ ਤਿਆਗ ਦੀ ਬਾਤ ਹੋਈ ਹੈ। ਅਰਜ਼ ਕਰ ਰਿਹਾ ਹਾਂ ਕਿ ਵੱਡੇ ਭਾਈ ਦੀ ਸ਼ਾਦੀ ਤੇ ਮਾਤਾ ਜੀ ਨੇ ਇੱਕ ਸੁੰਦਰ ਪੋਸ਼ਾਕ ਬਣਵਾ ਦਿੱਤੀ, ਤਪ ਅਤੇ ਤਿਆਗ ਦੀ ਮੂਰਤੀ ਨੇ ਪਹਿਲੀ ਤਿਆਗ ਦੀ ਝਲਕ ਦਿਖਲਾ ਦਿੱਤੀ। ਕਿਆ ਬਾਤ, ਪਹਿਲੀ ਤਿਆਗ ਦੀ ਝਲਕ ਦਿਖਲਾ ਦਿੱਤੀ। ਨੰਨਾ ਬਾਲ ਗਰੀਬ ਇੱਕ ਖੜਾ ਤੱਕਿਆ, ਜਿਸ ਦੀ ਠੰਡ ਨੇ ਗੱਤ ਬਣਾ ਦਿੱਤੀ, ਲਾ ਕੇ ਗਲੋ ਇਹਨਾਂ ਆਪਣੀ ਸ਼ੇਰਵਾਨੀ, ਉਸ ਬਾਲਕ ਦੇ ਗਲੇ ਵਿੱਚ ਪਾ ਦਿੱਤੀ। ਬਹੁਤ ਅੱਛਾ, ਬਹੁਤ ਅੱਛਾ। ਤੋ ਡਾਕਟਰ ਦੀਪ ਜੀ, ਸੋਹਲ ਸਾਹਿਬ ਔਰ ਕਾਂਗ ਜੀ, ਸ਼ੇਰ ਸੁਣਿਓ। ਜੋਲ ਸਾਹਿਬ, ਮਾਂ ਦੇ ਪੁੱਛਣ ਤੇ ਅੱਗੋਂ ਜਵਾਬ ਦਿੱਤਾ, ਮਾਂ ਦੇ ਪੁੱਛਣ ਤੇ ਅੱਗੋਂ ਜਵਾਬ ਦਿੱਤਾ, ਮੈਂ ਗਰੀਬ ਦਾ ਦੁੱਖ ਨਹੀਂ ਵੇਖ ਸਕਦਾ, ਕਿਸੇ ਨੰਗੇ ਦਾ ਨੰਗ ਨਹੀਂ ਵੇਖ ਸਕਦਾ, ਕਿਸੇ ਭੁੱਖੇ ਦੀ ਭੁੱਖ ਨਹੀਂ ਵੇਖ ਸਕਦਾ। ਬਹੁਤ ਅੱਛਾ ਜੀ। ਇੱਕ ਹੋਰ ਸੀਨ ਇਸੇ ਦੇ ਨਾਲ ਸੰਬੰਧਿਤ ਕਹਿ ਰਿਹਾ ਹਾਂ, ਰਫੀਕ ਜੀ। ਇਰਸ਼ਾਦ, ਮਾਂ ਨੇ ਝਿੜਕਿਆ ਤੇ ਗੁਰਾਂ ਨੇ ਵਰਜ ਦਿੱਤਾ, ਮਾਂ ਨੇ ਝਿੜਕਿਆ ਤੇ ਪਿਤਾ ਨੇ ਵਰਜ ਦਿੱਤਾ, ਇਹਨੂੰ ਟੋਕਣਾ ਨਹੀਂ ਨਾ ਹੀ ਝਿੜਕਣਾ ਹੈ, ਇਹ ਉਹ ਰੂਹ ਹੈ ਦੁਖੀ ਦਾ ਦੁੱਖ ਤੱਕ ਕੇ ਇਹਦੇ ਦਿਲ ਵਾਲਾ ਸ਼ੀਸ਼ਾ ਤਿੜਕਣਾ ਹੈ, ਇਹ ਹੈ ਤੇਗ ਜਿਸ ਬੈਠ ਕੇ ਤੇਗ ਥੱਲੇ, ਨਾ ਹੀ ਡੋਲਣਾ ਹੈ ਨਾ ਹੀ ਥਿੜਕਣਾ ਹੈ, ਜਿੱਥੇ ਜਿੱਥੇ ਆਂਸੂ ਮਜਲੂਮ ਦਾ ਡਿੱਗਣਾ ਹੈ ਇਹਨੇ ਉਸ ਥਾਂ ਤੇ ਲਹੂ ਛਿੜਕਣਾ ਹੈ। ਕਿਆ ਬਾਤ ਹੈ ਜੀ, ਕਿਆ ਬਾਤ, ਕਿਆ ਬਾਤ, ਇਹ ਹੈ ਤੇਗ। ਜੋਲ ਸਾਹਿਬ ਮਿਹਰਬਾਨੀ, ਇਹ ਹੈ ਤੇਗ ਜਿਸ ਬੈਠ ਕੇ ਤੇਗ ਥੱਲੇ, ਨਾ ਹੀ ਡੋਲਣਾ ਹੈ ਨਾ ਹੀ ਥਿੜਕਣਾ ਹੈ, ਉਹ ਜਿੱਥੇ ਆਂਸੂ ਮਜਲੂਮ ਦਾ ਡਿੱਗਣਾ ਹੈ ਇਹਨੇ ਉਸ ਥਾਂ ਤੇ ਲਹੂ ਛਿੜਕਣਾ ਹੈ। ਕਿਆ ਬਾਤ, ਅੱਜ ਢਕਣ ਲਈ ਕਿਸੇ ਦਾ ਨੰਗ ਜਿੱਦਾਂ ਦਿੱਤੇ ਲਾ ਕੇ ਦਿੱਤਾ ਲਾ ਕੇ ਇਹਨੇ ਲਿਬਾਸ ਆਪਣਾ, ਪੱਤ ਢਕਣ ਲਈ ਕੱਲ ਨੂੰ ਹਿੰਦੀਆਂ ਦੀ ਲਾ ਦੇਣਾ ਹੈ ਅੰਤਮ ਸਵਾਸ ਆਪਣਾ। ਕਿਆ ਬਾਤ ਹੈ ਜੀ, ਕਿਆ ਬਾਤ, ਪੱਤ ਢਕਣ ਲਈ ਕੱਲ ਨੂੰ ਹਿੰਦੀਆਂ ਦੀ ਇਸ ਲਾ ਦੇਣਾ ਹੈ ਅੰਤਮ ਸਵਾਸ ਆਪਣਾ। ਤੋ ਰਫੀਕ ਸਾਹਿਬ, ਇੱਕ ਬੰਦ ਹੋਰ ਦੇਖਿਓ ਡਾਕਟਰ ਦੀਪ ਜੀ। ਇਤਿਹਾਸਕ ਬਾਤ ਹੈ ਕਿ ਮੱਖਣ ਸ਼ਾਹ ਦੀ ਹੋਈ ਅਰਦਾਸ ਪੂਰੀ ਤੇ ਬੇੜਾ ਜੀ ਨੇ ਉਸਦਾ ਬੰਨੇ ਲਾ ਛੱਡਿਆ। ਮੱਖਣ ਸ਼ਾਹ ਦੀ ਹੋਈ ਅਰਦਾਸ ਪੂਰੀ, ਬੇੜਾ ਜੀ ਨੇ ਉਸਦਾ ਬੰਨੇ ਲਾ ਛੱਡਿਆ, ਉਹਨੂੰ ਭਾਲਣ ਬਕਾਲੇ ਚ ਜਦੋਂ ਪਹੁੰਚਾ ਤੇ ਨਕਲੀ ਗੁਰੂਆਂ ਭੁਲੇਖੇ ਚ ਪਾ ਛੱਡਿਆ। ਭਾਲਣ ਬਕਾਲੇ ਚ ਜਦੋਂ ਪਹੁੰਚਾ ਨਕਲੀ ਗੁਰੂਆਂ ਭੁਲੇਖੇ ਚ ਪਾ ਛੱਡਿਆ ਤੇ ਟੈਸਟ ਕਰਨ ਲਈ ਉਸ ਬਾਈਆਂ ਨਕਲੀਆਂ ਨੂੰ ਟੈਸਟ ਕਰਨ ਲਈ ਉਸ ਬਾਈਆਂ ਨਕਲੀਆਂ ਨੂੰ ਦੋ ਦੋ ਰੱਖ ਮੋਹਰਾਂ ਮਗਰੋਂ ਲਾ ਛੱਡਿਆ ਤੇ ਅਸਲੀ ਮੋਹਰੇ ਵੀ ਰੱਖੀਆਂ ਦੋ ਮੋਹਰਾਂ, ਕੁਝ ਨਹੀਂ ਕਿਹਾ ਅੱਗੋਂ ਮੁਸਕਰਾ ਛੱਡਿਆ। ਵਾਹ, ਪਾਤਸ਼ਾਹ ਨੂੰ ਭੋਰੇ ਵਿੱਚ ਜਾ ਕੇ ਜਦੋਂ ਦੋ ਮੋਹਰਾਂ ਰੱਖੀਆਂ। ਸੀਨ ਦੇਖਣਾ, ਇਤਿਹਾਸ ਤੁਸੀਂ ਸਾਰੇ ਜਾਣਦੇ ਹੋ, ਮੈਂ ਇਸ਼ਾਰਾ ਕਰਕੇ ਅੱਗੇ ਨਿਕਲ ਰਿਹਾ। ਅਸਲੀ ਮੋਹਰੇ ਵੀ ਰੱਖੀਆਂ ਦੋ ਮੋਹਰਾਂ, ਅਸਲੀ ਮੋਹਰੇ ਵੀ ਰੱਖੀਆਂ ਦੋ ਮੋਹਰਾਂ,
ਤੇ ਉਸ ਉਹਨੇ ਨਹੀਂ ਕਿਹਾ ਕੇਵਲ ਮੁਸਕਰਾ ਛੱਡਿਆ ਤੇ ਸ਼ੇਰ ਸੁਣਨਾ ਸਤਸੰਗ ਜੀਓ ਸਵਾਗਤ ਕਹਿੰਦਾ ਲੋਕੋ ਭੋਲਿਓ ਇਧਰ ਜੇ ਗੁਰੂ ਸੱਚਾ ਓਏ ਲੋਕੋ ਭੋਲਿਓ ਇਧਰ ਜੇ ਗੁਰੂ ਸੱਚਾ ਉਸਨੇ ਚੜ ਕੋਠੇ ਰੌਲਾ ਪਾ ਛੱਡਿਆ ਵੇਖੋ ਕਿਵੇਂ ਮਿਲ ਕੇ ਬਾਹੀਆਂ ਬਗਲਿਆਂ ਨੇ ਹੰਸ ਭੋਰੇ ਦੇ ਵਿੱਚ ਲੁਕਾ ਛੱਡਿਆ ਵਾਹ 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 ਲੋਕੋ ਭੋਲਿਓ ਇਧਰ ਜੇ ਗੁਰੂ ਸੱਚਾ ਲੋਕੋ ਭੋਲਿਓ ਇਧਰ ਜੇ ਗੁਰੂ ਸੱਚਾ ਉਸਨੇ ਚੜ ਕੋਠੇ ਰੌਲਾ ਪਾ ਛੱਡਿਆ ਵੇਖੋ ਕਿਵੇਂ ਮਿਲ ਕੇ ਬਾਹੀਆਂ ਬਗਲਿਆਂ ਨੇ ਹੰਸ ਭੋਰੇ ਦੇ ਵਿੱਚ ਲੁਕਾ ਛੱਡਿਆ ਆਖਰੀ ਬੰਦ ਕਹਿ ਰਿਹਾ ਹਾਂ ਸਰ ਸਾਹਿਬਾਨ ਜੀ ਸਵਾਗਤ ਕਿ ਤਕੀਏ ਉਸ ਦੀ ਤਕੀਏ ਉਹਦੀ ਤਸਵੀਰ ਤਾਂ ਮੁਖੜੇ ਤੋਂ ਨੂਰੀ ਨਾਮ ਦਾ ਜਗਦਾ ਚਿਰਾਗ ਝਲਕੇ ਤਕੀਏ ਉਹਦੀ ਤਸਵੀਰ ਤਾਂ ਮੁਖੜੇ ਤੇ ਨੂਰੀ ਨਾਮ ਦਾ ਜਗਦਾ ਚਿਰਾਗ ਝਲਕੇ ਪੜੀਏ ਪੁਸਤਕ ਜੇ ਉਸਦੀ ਜ਼ਿੰਦਗੀ ਦੀ ਪੰਨੇ ਪੰਨੇ ਤੇ ਉਹਦਾ ਤਿਆਗ ਝਲਕੇ ਬਾਣੀ ਉਸਦੀ ਪੜੀਏ ਵਿਚਾਰੀਏ ਜੇ ਇੱਕ ਇੱਕ ਪੰਗਤੀ ਵਿੱਚੋਂ ਵੈਰਾਗ ਝਲਕੇ ਗੁਰੂ ਗ੍ਰੰਥ ਦੇ ਅੰਤ ਵਿੱਚ ਦਰਜ ਉਸਦਾ ਜੈ ਜੈਵੰਤੀ ਦਾ ਕੱਤੀਵਾਂ ਰਾਗ ਝਲਕੇ ਕਿਆ ਬਾਤ ਹੈ ਜੀ ਕਿਆ ਬਾਤ ਤੀਹ ਰਾਗਾਂ ਦੇ ਵਿੱਚ ਬਾਣੀ ਪਹਿਲਾਂ ਦਰਜ ਸੀ ਕੇਵਲ ਤੇ ਕੇਵਲ ਇੱਕ ਕੱਤੀਵਾਂ ਰਾਗ ਜਿਹੜਾ ਜੈ ਜੈਵੰਤੀ ਇਹ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਨੇ ਉਚਾਰਨ ਕੀਤਾ ਬਾਕੀ ਰਾਗਾਂ ਵਿੱਚ ਵੀ ਆਪ ਦੀ ਬਾਣੀ ਦਰਜ ਹੈ ਪਰ ਇਸ ਰਾਗ ਦੇ ਰਚੇਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਅਰਜ਼ ਕਰ ਰਿਹਾ ਹਾਂ ਬਾਣੀ ਉਸ ਦੀ ਪੜੀਏ ਵਿਚਾਰੀਏ ਜੇ ਇੱਕ ਇੱਕ ਪੰਕਤੀ ਵਿੱਚੋਂ ਵੈਰਾਗ ਝਲਕੇ ਗੁਰੂ ਗ੍ਰੰਥ ਦੇ ਅੰਤ ਵਿੱਚ ਦਰਜ ਉਸਦਾ ਜੈ ਜੈਵੰਤੀ ਦਾ ਕੱਤੀਵਾਂ ਰਾਗ ਝਲਕੇ ਆਖਰੀ ਸਤਰਾਂ ਡਾਕਟਰ ਦੀਪ ਜੀ ਆਖਰੀ ਸਤਰਾਂ ਕਹਿ ਰਿਹਾ ਉਹਦੀ ਬਾਣੀ ਚ ਜੀਵਨ ਦਾ ਫਲਸਫਾ ਹੈ ਉਹਦੀ ਬਾਣੀ ਵਿੱਚ ਜੀਵਨ ਦਾ ਫਲਸਫਾ ਹੈ ਅਤੇ ਜੀਵਨ ਦੀ ਤਲਖ ਸੱਚਾਈ ਵੀ ਹੈ ਜਿਹੜਾ ਰੱਬ ਉੱਤੇ ਡੋਰੀ ਸੁੱਟ ਦਿੰਦਾ ਨੂਰ ਉਸ ਦਾ ਹੁੰਦਾ ਸਹਾਈ ਵੀ ਹੈ ਜਿਹੜਾ ਰੱਬ ਉੱਤੇ ਡੋਰੀ ਸਿੱਟ ਦਿੰਦਾ ਸਹਾਈ ਵੀ ਹੈ ਤੇ ਰੱਬ ਉਸ ਦਾ ਹੁੰਦਾ ਸਹਾਈ ਵੀ ਹੈ ਗੁਰੂ ਉਸ ਦਾ ਹੁੰਦਾ ਸਹਾਈ ਵੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਅੱਛਾ ਨੂਰ ਸਾਹਿਬ ਤੁਸੀਂ ਬਹੁਤ ਵਿਲੱਖਣ ਗੱਲਾਂ ਕੀਤੀਆਂ ਨੇ ਆਪਣੀ ਕਵਿਤਾ ਦੇ ਵਿੱਚ ਬਹੁਤ ਧੰਨਵਾਦ ਥੈਂਕ ਯੂ ਜੀ ਗੱਲਾਂ ਜਿਹੜੀਆਂ ਗੱਲਾਂ ਤੇ ਅਕਸਰ ਕਵਿਤਾਵਾਂ ਨਹੀਂ ਲਿਖੀਆਂ ਜਾਂਦੀਆਂ ਉਹਨਾਂ ਪ੍ਰਸੰਗਾਂ ਨੂੰ ਸਾਡੇ ਸਾਹਮਣੇ ਲਿਆਂਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸਰ ਥੈਂਕ ਯੂ ਸੋ ਮਚ ਹੁਣ ਮੈਂ ਬੇਨਤੀ ਕਰਦਾ ਪੰਜਾਬ ਸਾਹਿਤ ਅਕਾਦਮੀ ਦੇ ਪ੍ਰਧਾਨ ਜੋ ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਨੇ ਡਾਕਟਰ ਸਰਬਜੀਤ ਕੌਰ ਸੋਹਲ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਇਹ ਨਵੀਂ ਪਾਰੀ ਸ਼ੁਰੂ ਕੀਤੀ ਹੈ ਤੇ ਉਹ ਆਪਣਾ ਪ੍ਰਧਾਨਗੀ ਭਾਸ਼ਣ ਵੀ ਦੇਣਗੇ ਤੇ ਨਾਲ ਧੰਨਵਾਦੀ ਸ਼ਕਤੀ ਵੀ ਦੇਣਗੇ ਡਾਕਟਰ ਵੇਲ ਸਿੰਘ ਹੋਰੀ ਸਾਡੇ ਨਾਲ ਨਹੀਂ ਜੁੜ ਸਕੇ ਹੈਗੇ ਉਹਨਾਂ ਦੀ ਤਰਫ ਤੋਂ ਧੰਨਵਾਦ ਵੀ ਕਰਨਗੇ ਤੇ ਪ੍ਰਧਾਨਗੀ ਭਾਸ਼ਣ ਵੀ ਦੇਣਗੇ ਮੈਂ ਸੱਦਾ ਦੇ ਰਿਹਾ ਡਾਕਟਰ ਸਰਬਜੀਤ ਕੌਰ ਸੋਹਲ ਬਹੁਤ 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 ਸ਼ੁਕਰੀਆ ਡਾਕਟਰ ਕੁਲਦੀਪ ਦੀਪ ਜੀ ਪੰਜਾਬ ਸਾਹਿਤ ਅਕਾਦਮੀ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਪਿਛਲੇ ਚਾਰ ਸਾਲ ਇਸਨੇ ਕੰਮ ਕੀਤਾ ਤਿੰਨ ਜਮਾ ਇੱਕ ਚਾਰ ਸਾਲ ਤੇ ਹੁਣ ਮੁੜ ਕੇ ਇਸ ਟੀਮ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਤੇ ਇਸ ਦੇ ਅੱਜ ਦੂਸਰੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਜਿਹੜਾ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਜਿਹੜਾ ਸਾਲ ਹੈ ਉਹ ਮਨਾਇਆ ਜਾ ਰਿਹਾ ਸੋ ਅਸੀਂ ਵੀ ਗੁਰੂ ਤੇਗ ਬਹਾਦਰ ਜੀ ਦਾ ਓਟ ਆਸਰਾ ਲੈਂਦੇ ਹੋਏ ਇਸ ਬੰਧਨਵਾਰ ਪ੍ਰੋਗਰਾਮ ਦੀ ਸ਼ੁਰੂਆਤ ਜਿਹੜੀ ਹੈ ਕਵੀ ਦਰਬਾਰ ਦੇ ਰੂਪ ਦੇ ਵਿੱਚ ਕੀਤੀ ਹੈ ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਸਪਾਲ ਕੌਰ ਕਾਂਗ ਜੀ ਡਾਕਟਰ ਲਖਵਿੰਦਰ ਜੌਹਲ ਜੀ ਤੇ ਸਾਰੇ ਹੀ ਸ਼ਾਮਿਲ ਕਵੀ ਜਿਨ੍ਹਾਂ ਬਾਰੇ ਬਹੁਤ ਹੀ ਵਿਸਥਾਰ ਨਾਲ ਮੈਡਮ ਕਾਂਗ ਹੋਰਾਂ ਨੇ ਵੀ ਦੱਸਿਆ ਹੈਗਾ ਉਸ ਉਹਨਾਂ ਦੀਆਂ ਕਵਿਤਾਵਾਂ ਦੇ ਉੱਤੇ ਬਹੁਤ ਵਧੀਆ ਜਿਹੜੀ ਚਰਚਾ ਕੀਤੀ ਹੈ ਕਿ ਇੱਕ ਸ਼ਬਦ ਨੂੰ ਜਿਵੇਂ ਸੁਣ ਕੇ ਉਹਨਾਂ ਨੇ ਜਿਸ ਤਹਿਜ਼ੀਬ ਦੇ ਨਾਲ ਉਹਨਾਂ ਨੂੰ ਪੇਸ਼ ਵੀ ਕੀਤਾ ਔਰ ਉਹਦੇ ਬਾਰੇ ਗੱਲਬਾਤ ਵੀ ਕੀਤੀ ਹੈ ਉਹ ਬਹੁਤ ਕਮਾਲ ਦੀ ਹੈ ਇਹ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਅਸੀਂ ਸਾਰੇ ਜਾਣੇ ਇੱਕ ਤਰਲ ਤਰਲ ਜੇ ਅਧਿਆਤਮ ਦੇ ਵਿੱਚ ਵਿਚਰ ਰਹੇ ਹਾਂ ਸਾਰੇ ਔਰ ਉਹ ਜਿਹੜੀ ਕਵਿਤਾ ਸੁਣਨ ਵੇਲੇ ਕਵਿਤਾ ਨੂੰ ਮਹਿਸੂਸ ਕਰਨ ਦੀ ਜਿਹੜੀ ਸਮਝ ਸਮਰੱਥਾ ਹੈ ਅਸੀਂ ਭਾਵੇਂ ਕਿ ਅਸੀਂ ਕਹਿੰਦੇ ਹਾਂ ਕਿ ਅਸੀਂ ਮਿਲੇ ਵੀ ਹਾਂ ਤੇ ਨਹੀਂ ਵੀ ਮਿਲੇ ਇਸ ਮੰਚ ਤੇ ਅਸੀਂ ਵਰਚੁਅਲ ਮੰਚ ਤੇ
ਜਿੱਥੇ ਅਸੀਂ ਆਪਣੇ ਆਪ ਨੂੰ ਮਿਊਟ ਵੀ ਕਰ ਸਕਦੇ ਹਾਂ, ਅਸੀਂ ਆਪਣੇ ਆਪ ਨੂੰ ਅਨਮਿਊਟ ਵੀ ਕਰ ਸਕਦੇ, ਕੋਈ ਦੂਸਰਾ ਵੀ ਸਾਨੂੰ ਮਿਊਟ ਕਰ ਸਕਦਾ, ਅਨਮਿਊਟ ਕਰ ਸਕਦਾ, ਭਾਵੇਂ ਕਿ ਇਹ ਜਿਹੜਾ ਵਰਚੁਅਲ ਮੰਚ ਹੈ ਇਹਦੇ ਤੇ ਉਸ ਤਰ੍ਹਾਂ ਦਾ ਮਹਿਸੂਸ ਨਹੀਂ ਕਰਾ ਸਕਦੇ ਆਪਾਂ ਜੋ ਕੁਝ ਅਸੀਂ ਆਪ ਇਹ ਪ੍ਰੋਗਰਾਮ ਜਿਹੜਾ ਹੁੰਦਾ ਹੁੰਦਾ ਸੀ ਪੰਜਾਬ ਕਲਾ ਭਵਨ ਸੈਕਟਰ 16 ਦੇ ਵਿੱਚ ਹਰ ਮਹੀਨੇ ਦੇ ਆਖਰੀ ਦਿਨ ਔਰ ਇਹਦਾ ਇੱਕ ਪੱਕਾ ਟਾਈਮ ਹੁੰਦਾ ਸੀ ਔਰ ਇਹ ਪ੍ਰੋਗਰਾਮ ਦੇ ਵਿੱਚ ਬਹੁਤ ਰੌਣਕ ਲੱਗਦੀ ਸੀ ਸਾਨੂੰ ਇਹ ਸੀਗਾ ਕਿ ਪ੍ਰੋਗਰਾਮ ਜਿਹੜਾ ਵਾ ਉਹ ਚੰਡੀਗੜ੍ਹ ਦੇ ਵਿੱਚ ਹੋਣਾ ਚਾਹੀਦਾ। ਬਾਕੀ ਜਿਹੜੇ ਪ੍ਰੋਗਰਾਮ ਨੇ ਉਹ ਪੰਜਾਬ ਦੇ ਵੱਖ ਵੱਖ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਵੀ ਹੁੰਦੇ ਰਹੇ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਆ ਕਿ ਡਾਕਟਰ ਲਖਵਿੰਦਰ ਜੌਹਲ ਹੋਰਾਂ ਨੇ ਪੰਜਾਬ ਸਾਹਿਤ ਅਕਾਦਮੀ ਦੀ ਇਸ ਨਵੀਂ ਟੀਮ ਤੇ ਬਹੁਤ ਭਰੋਸਾ ਪ੍ਰਗਟਾਇਆ ਔਰ ਮੈਂ ਇਹਨਾਂ ਨੂੰ ਯਕੀਨ ਦਵਾਉਂਦੀ ਹਾਂ ਕਿ ਅਸੀਂ ਸੱਚਮੁੱਚ ਹੀ ਕੰਮ ਵਾਲੀਆਂ ਜਿਹੜੀਆਂ ਕਹਿੰਦੇ ਹੁੰਦੇ ਆ ਕਿ ਇਹੋ ਜਿਹੀ ਲਕੀਰ ਛੱਡਾਂਗੇ ਜੋ ਵੀ ਸ਼ਾਇਦ ਸਾਡੇ ਉਸ ਲਕੀਰ ਨੂੰ ਟੱਪਿਆ ਜਾ ਸਕੇ ਕਿਉਂਕਿ ਇਸ ਦੇ ਵਿੱਚ ਬਹੁਤ ਜਿਹੜੇ ਕਰਮਸ਼ੀਲ ਨੌਜਵਾਨ ਵੀ ਨੇ ਤੇ ਬਜ਼ੁਰਗ ਵੀ ਨੇ, ਬਜ਼ੁਰਗ ਤਾਂ ਨਹੀਂ ਮੈਂ ਕਹਾਂਗੀ ਗੁੱਸਾ ਕਰ ਲੈਂਦੇ ਸਾਰੇ, ਜਿਹਨਾਂ ਕੋਲੇ ਬਹੁਤ ਸਾਰਾ ਤਜਰਬਾ ਹੈ, ਕੰਮ ਕਰਨ ਦਾ ਬਹੁਤ ਸਾਰਾ ਤਜਰਬਾ ਹੈ। ਸੋ ਉਹ ਸਾਰਾ ਕੁਝ ਜਿਹੜਾ ਅਸੀਂ ਤੁਸੀਂ ਵੀ ਇਸ ਨੂੰ ਮਹਿਸੂਸ ਕਰੋਗੇ ਤੇ ਇਸ ਟੀਮ ਨੇ ਜਿਹੜਾ ਸੋਚਿਆ ਹੈ ਕਿ ਗੁਰੂ ਤੇਗ ਬਹਾਦਰ ਜੀ ਤੇ ਇੱਕ ਲੈਕਚਰ ਜਿਹੜਾ ਹਰ ਮਹੀਨੇ ਦੇ ਵਿੱਚ ਹੋਇਆ ਕਰੇਗਾ, ਜਿਸ ਦੀ ਸ਼ੁਰੂਆਤ ਡਾਕਟਰ ਬਲਕਾਰ ਸਿੰਘ ਹੋਰਾਂ ਦੇ ਲੈਕਚਰ ਨਾਲ ਜਿਹੜੇ ਕਿ ਵਰਲਡ ਪੰਜਾਬੀ ਸੈਂਟਰ ਦੇ ਡਾਇਰੈਕਟਰ ਨੇ ਉਹਨਾਂ ਤੋਂ ਹੋ ਚੁੱਕੀ ਹੈ। ਅਗਲੇ ਸਾਰੇ ਜਿਹੜੇ ਸਾਲ ਦੇ ਪ੍ਰੋਗਰਾਮ ਨੇ ਉਹ ਅਸੀਂ ਨਿਸ਼ਚਿਤ ਕਰ ਲਏ ਨੇ, ਬਹੁਤ ਛੇਤੀ ਤੁਹਾਡੇ ਨਾਲ ਸਾਂਝੇ ਕਰਾਂਗੇ। ਔਰ ਇਹਦੇ ਵਿੱਚ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਇਹ ਜਿਹੜੇ ਪ੍ਰੋਗਰਾਮ ਨੇ ਅਸੀਂ ਯੂਨੀਵਰਸਿਟੀਜ਼ ਦੇ ਵਾਈਸ ਚਾਂਸਲਰ ਸਾਹਿਬ ਨੂੰ ਚਿੱਠੀ ਸਾਡੀ ਤਿਆਰ ਹੋ ਗਈ, ਅਸੀਂ ਉਹਨਾਂ ਨੂੰ ਇਹ ਚਿੱਠੀ ਲਿਖਾਂਗੇ ਕਿ ਉਹਨਾਂ ਦੇ ਵਿਦਿਆਰਥੀ ਜਿਹੜੇ ਨੇ ਵੱਖ ਵੱਖ ਕਾਲਜਾਂ ਦੇ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਕੰਸਟੀਟਿਊਂਟ ਕਾਲਜਿਸ ਦੇ ਪ੍ਰਿੰਸੀਪਲਸ ਨੇ, ਵਿਦਿਆਰਥੀ ਨੇ, ਉਹ ਸਾਰੇ ਜਾਣੇ ਇਹਦੇ ਚ ਸ਼ਾਮਿਲ ਹੋਣ ਤਾਂ ਕਿ ਇਹ ਜਿਹੜਾ ਮੰਚ ਹੈ ਚਾਹੇ ਸਾਡੀਆਂ ਸੀਮਿਤ ਹੈ ਨੇ, ਸਾਡੇ ਕੋਲ ਸੀਮਿਤ ਰਿਸੋਰਸਿਸ ਨੇ, ਜਾਂ ਕਹਿ ਲਓ ਕਿ ਉਸ ਤਰ੍ਹਾਂ ਨਾਲ ਨਹੀਂ ਹੈ, ਅਸੀਂ ਇੱਕ ਮੋਬਾਈਲ ਤੇ ਹੀ ਇਸ ਨੂੰ ਕਰਦੇ, ਇੱਕ ਜ਼ੂਮ ਤੇ ਉਹਦਾ ਲੈ ਕੇ ਨੈਟਵਰਕ ਲੈ ਕੇ, ਪਰ ਫਿਰ ਵੀ ਕੋਸ਼ਿਸ਼ ਹੋਏਗੀ ਕਿ ਇਹ ਗੱਲਾਂ ਜਿਹੜੀਆਂ ਨੇ ਉਹ ਸਾਰੀਆਂ ਸਾਰੇ ਵਿਦਿਆਰਥੀਆਂ ਦੇ, ਨੌਜਵਾਨਾਂ ਦੇ, ਸਾਡੇ ਜਿਹੜੇ ਬੱਚੇ ਨੇ ਉਹ ਤੇ ਸਾਡੇ ਜਿਹੜੇ ਕਹਿ ਲਓ ਕਿ ਵੱਡੇ ਲੇਖਕ ਨੇ ਜਾਂ ਜਿਨ੍ਹਾਂ ਦਾ ਬਹੁਤ ਸਾਰਾ ਤਜਰਬਾ ਹੈ ਉਹਨਾਂ ਤੱਕ ਪਹੁੰਚੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਖੂਬਸੂਰਤ ਜਿਹੜੀਆਂ ਕਵਿਤਾਵਾਂ ਨੇ, ਨਜ਼ਮਾਂ ਨੇ, ਉਹ ਪੜ੍ਹੀਆਂ ਗਈਆਂ ਨੇ। ਮੈਡਮ ਕਾਂਗ ਨੇ ਉਹਨਾਂ ਬਾਰੇ ਬਹੁਤ ਸਾਰੀ ਗੱਲ ਕੀਤੀ ਹੈ, ਸੋ ਮੈਂ ਉਸਨੂੰ ਦੁਹਰਾਉ ਨਹੀਂ ਕਰਦੀ ਕਿਉਂਕਿ ਸਾਡਾ ਜਿਹੜਾ ਸਮਾਂ ਹੈ ਉਹ ਕਾਫੀ ਜ਼ਿਆਦਾ ਹੋ ਗਿਆ ਹੈ ਅਸੀਂ ਆਪਣੇ ਸਮੇਂ ਤੇ। ਸੋ ਮੈਂ ਇੰਨਾ ਹੀ ਕਹਾਂਗੀ ਕਿ ਇਹ ਜਿਹੜਾ ਪ੍ਰੋਗਰਾਮ ਹੈ ਬੰਧਨ ਵਾਰ, ਇਹ ਇਸੇ ਤਰ੍ਹਾਂ ਹਰ ਮਹੀਨੇ ਦੇ ਆਖਰੀ ਦਿਨ ਸ਼ਾਮ ਨੂੰ, ਕਿਉਂਕਿ ਅਸੀਂ ਆਨਲਾਈਨ ਕਰਨਾ ਹੈ ਤਾਂ 7 ਵਜੇ ਤੱਕ ਸਾਰੇ ਵਿਹਲੇ ਵੀ ਹੋ ਜਾਂਦੇ ਕੰਮਾਂ ਕਾਰਾਂ ਤੋਂ, ਸੋ 7 ਵਜੇ ਹੋਏਗਾ ਔਰ ਇਸੇ ਹੀ ਲਿੰਕ ਤੇ ਹੋਏਗਾ ਤੇ ਕੋਸ਼ਿਸ਼ ਕਰੀਏ ਕਿ ਅਸੀਂ ਸਾਰੇ ਇਹਦੇ ਨਾਲ ਜੁੜੀਏ। ਵੱਖ ਵੱਖ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਅਸੀਂ ਕਰਾਂਗੇ। ਅੱਜ ਵੀ ਅਸੀਂ ਮਤਲਬ ਬਹੁਤ ਕਮਾਲ ਦੀਆਂ ਆਪਣੇ ਬੀਬੀ ਸੁਰਜੀਤ ਕੌਰ ਸੈਕਰਾਮੈਂਟੋ ਜੀ ਨੇ ਇੰਨੀਆਂ ਕਮਾਲ ਦੀਆਂ ਗੱਲਾਂ ਕੀਤੀਆਂ ਨੇ ਔਰ ਉਸ ਇਸ ਜਾਹੋ ਜਲਾਲ ਨਾਲ ਕਵਿਤਾਵਾਂ ਪੇਸ਼ ਕੀਤੀਆਂ। ਇਸੇ ਤਰ੍ਹਾਂ ਕਰਮਜੀਤ ਸਿੰਘ ਨੂਰ ਹੋਰਾਂ ਨੇ, ਕੁਲਵੰਤ ਰਫੀਕ ਜੀ ਨੇ, ਮਨਮੋਹਨ ਦਾਓ ਜੀ, ਬਲਵਿੰਦਰ ਸੰਧੂ ਜੀ, ਪਰਮਜੀਤ ਦਿਓਲ ਜੀ, ਗੁਰਪ੍ਰੀਤ ਸਾਡੀ ਨੌਜਵਾਨ ਸ਼ਾਇਰਾ ਤੇ ਕਰਮਜੀਤ ਗਰੇਵਾਲ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਇੱਕ ਤੁਸੀਂ ਵਿਸਮਾਦ ਦੇ ਵਿੱਚ ਗੁਆਚ ਜਾਂਦੇ ਹੋ, ਉਸ ਤਰ੍ਹਾਂ ਦਾ ਅੱਜ ਸਾਨੂੰ ਮਹਿਸੂਸ ਹੋਇਆ। ਔਰ ਇਹਦੇ ਨਾਲ ਮੈਂ ਇਹ ਵੀ ਕਹਾਂਗੀ ਕਿ ਇਸ ਵੇਲੇ ਤਕਰੀਬਨ 8 ਜਾਣੇ ਸੀਗੇ ਜਿਹੜੇ ਪਹਿਲਾਂ ਇਸ ਪ੍ਰੋਗਰਾਮ ਨੂੰ ਫੇਸਬੁੱਕ ਤੇ ਲਾਈਵ ਸਾਂਝਾ ਕਰ ਰਹੇ ਸੀ ਔਰ ਇਹ ਪ੍ਰੋਗਰਾਮ ਜਿਹੜਾ ਹੈ ਉਹ ਯੂਟਿਊਬ ਦੇ ਉੱਤੇ ਵੀ ਚਲਾ ਜਾਏਗਾ ਔਰ ਤੁਸੀਂ ਸਾਰੇ ਜਾਣੇ ਇਸ ਨੂੰ ਜਦੋਂ ਆਪਣੇ ਆਪਣੇ ਟੀਵੀ ਦੇ ਉੱਤੇ ਵੀ ਪ੍ਰਸਾਰਿਤ ਹੁੰਦਾ ਵੇਖ ਸਕੋਗੇ। ਇਹਦੀ ਰਿਕਾਰਡਿੰਗ ਹੋ ਚੁੱਕੀ ਹੈ ਯੂਟਿਊਬ ਤੇ, ਤੁਸੀਂ ਜਦੋਂ ਆਪਣੇ ਹੀ ਘਰ ਦੇ ਵਿੱਚ ਆਪਣੇ ਟੀਵੀ ਦੇ ਉੱਤੇ ਆਪਣੇ ਆਪ ਨੂੰ ਦੇਖੋਗੇ। ਔਰ ਇਹ ਪ੍ਰੋਗਰਾਮ ਨੇ ਇੱਥੇ ਹੀ ਸੀਮਿਤ ਨਹੀਂ ਰਹਿਣਾ, ਇਹਦੀ ਜਿਹੜੀ ਪਹੁੰਚ ਹੈ ਉਹ ਦੇਸ਼ਾਂ ਵਿਦੇਸ਼ਾਂ ਤੱਕ ਹੋਏਗੀ। ਇਸ ਲਈ ਅਸੀਂ ਇਸ ਕਵੀ ਦਰਬਾਰ ਨੂੰ ਅੰਤਰਰਾਸ਼ਟਰੀ ਕਵੀ ਦਰਬਾਰ ਦੇ ਤੌਰ ਤੇ
ਕੀਤਾ ਸੀਗਾ ਕਿ ਬੜੀਆਂ ਕਮਾਲ ਦੀਆਂ ਨੇ ਭਾਵੇਂ ਕਿ ਸਮੇਂ ਦੀਆਂ ਸਾਨੂੰ ਬੰਦਿਸ਼ਾਂ ਹੁੰਦੀਆਂ ਨੇ, ਅਮੈਰੀਕਾ ਦੇ ਵਿੱਚ ਦਿਨ ਚੜ ਰਿਹਾ ਹੁੰਦਾ, ਕੈਨੇਡਾ ਦੇ ਵਿੱਚ ਹੋਰ ਸਮਾਂ ਹੁੰਦਾ, ਭਾਰਤ ਦੇ ਵਿੱਚ ਹੋਰ ਸਮਾਂ ਹੁੰਦਾ, ਪਰ ਫਿਰ ਵੀ ਅਸੀਂ ਇਹਨਾਂ ਸਾਰੀਆਂ ਸੀਮਾਵਾਂ ਨੂੰ ਪਾਰ ਕਰਦੇ ਹੋਏ ਦਿਲਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਔਰ ਬਹੁਤ ਸਾਰੇ ਨਵੀਆਂ ਜਿਹੜੀਆਂ ਅਸੀਂ ਕੋਸ਼ਿਸ਼ ਕਰਾਂਗੇ ਕਿ ਨਵੇਂ ਪ੍ਰੋਗਰਾਮ ਜਿਹੜੇ ਨੇ ਉਹ ਹੋਣ, ਜਿਨ੍ਹਾਂ ਦੇ ਨਾਲ ਸਮਾਜ ਦੇ ਹਰ ਵਰਗ ਨੂੰ ਫਾਇਦਾ ਹੋਵੇ ਸਮਾਜ ਦੇ, ਕਿਉਂਕਿ ਸਾਹਿਤ ਦਾ ਜਿਹੜਾ ਉਦੇਸ਼ ਹੈ ਉਹੀ ਸਤਿਅਮ ਸ਼ਿਵਮ ਸੁੰਦਰਮ ਹੈ। ਅਸੀਂ ਗੱਲ ਹੀ ਸਮਾਜ ਦੀ ਕਰਨੀ ਹੈ, ਅਸੀਂ ਇਸ ਨੂੰ ਕਿਵੇਂ ਹੋ ਸਕਦਾ ਅਸੀਂ ਉਸ ਤਰ੍ਹਾਂ ਨਾਲ ਉੱਚ ਪਾਏ ਦੇ ਜਿਹੜੀਆਂ ਸੈਮੀਨਾਰਸ ਨੇ ਜਾਂ ਕਿਉਂਕਿ ਉਹ ਯੂਨੀਵਰਸਿਟੀਆਂ ਦਾ ਕੰਮ ਹੁੰਦਾ ਤੇ ਸਾਹਿਤ ਅਕੈਡਮੀ ਪੰਜਾਬ ਸਾਹਿਤ ਅਕੈਡਮੀ ਦਾ ਕੰਮ ਹੈ ਤੁਹਾਡੇ ਦਿਲਾਂ ਤੱਕ ਪਹੁੰਚ ਕਰਨੀ। ਸੋ ਉਹ ਦਿਲਾਂ ਤੱਕ ਅਸੀਂ ਬੜੇ ਹੀ ਖੁੱਲੇ ਦਿਲ ਨਾਲ ਤੁਹਾਡੇ ਤੱਕ ਪਹੁੰਚਾਂਗੇ, ਜਿਵੇਂ ਕਹਿੰਦੇ ਹੁੰਦੇ ਨਾ ਕਿ ਸਾਡਾ ਤੁਹਾਡਾ ਰਿਸ਼ਤਾ ਜਿਹੜਾ ਉਹ ਪਿਆਰ ਚ ਖੁੱਲੀਆਂ ਬਾਹਾਂ ਦਾ ਵੀ ਆ, ਸਤਿਕਾਰ ਦਾ ਵੀ ਆ, ਮੁਹੱਬਤ ਦਾ ਵੀ ਆ ਤੇ ਬਾਰਡਰ ਤੋਂ ਪਾਰ ਵਾਲੇ ਦੇਸ਼ਾਂ ਵਿਦੇਸ਼ਾਂ ਨਾਲ ਵੀ ਹੈ। ਔਰ ਇਸ ਵੇਲੇ ਸਾਡੇ ਅਹਿਸਾਸ ਸਾਡੇ ਜਿਹੜੇ ਸ਼ਬਦ ਨੇ ਉਹ ਉਸ ਦੇ ਵੀ ਕੋਈ ਵੀ ਆਪਾਂ ਉਹਦਾ ਦੇਣ ਨਹੀਂ ਦੇ ਸਕਦੇ ਜੋ ਇਸ ਵੇਲੇ ਕਿਸਾਨ ਮੋਰਚੇ ਦੇ ਵਿੱਚ ਬੈਠੇ ਹੋਏ ਸਾਡੇ ਵੀਰ ਭੈਣਾਂ ਬਜ਼ੁਰਗ ਸਾਡੇ ਉੱਥੇ ਇਸ ਸੰਘਰਸ਼ ਨੂੰ ਲੜ ਰਹੇ ਨੇ ਤੇ ਅਸੀਂ ਭਾਵੇਂ ਆਪਣੀਆਂ ਕਵਿਤਾਵਾਂ ਰਾਹੀਂ ਭਾਵੇਂ ਸਾਹਿਤ ਰਾਹੀਂ ਅਸੀਂ ਉਹਨਾਂ ਦੇ ਨਾਲ ਹਾਂ। ਅਸੀਂ ਜਿਹੜਾ ਉਹਨਾਂ ਦੇ ਸੰਘਰਸ਼ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਮਿਲ ਹਾਂ ਔਰ ਉਹਦੀ ਸਾਡੀ ਬਹੁਤ ਸਾਰੀ ਅਰਦਾਸ ਵੀ ਹੈ ਕਿ ਅਸੀਂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਪਰਮਾਤਮਾ ਰੱਖੇ ਇਹਨਾਂ ਸਾਰੇ ਸੰਕਟਾਂ ਨੂੰ। ਜਿਸ ਦੀ ਅਸੀਂ ਸ਼ੁਰੂਆਤ ਅੱਜ ਕੀਤੀ ਉਹ ਗੁਰੂ ਤੇਗ ਬਹਾਦਰ ਜੀ ਕੁਰਬਾਨੀ ਦੇ ਪੁੰਜ ਨੇ ਔਰ ਉਹਨਾਂ ਤੋਂ ਸੇਧ ਲੈਣ ਵਾਲੀ ਜਿਹੜੀ ਬਹੁਤ ਵੱਡੀ ਗੱਲ ਹੈ। ਮੈਨੂੰ ਲੱਗਦਾ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਸਿੱਖ ਫਲਸਫਾ ਹੈ, ਸਿੱਖ ਦਰਸ਼ਨ ਹੈ ਜਾਂ ਅਧਿਆਤਮਵਾਦ ਹੈ, ਮੈਂ ਸਿੱਖ ਨਾਲ ਵੀ ਇਹਨੂੰ ਨਹੀਂ ਜੋੜਾਂਗੀ ਕਿਉਂਕਿ ਇਹ ਸਾਰੇ ਧਰਮਾਂ ਦਾ ਸੇਧ ਦੇਣ ਵਾਲਾ ਆ ਤੇ ਉਹ ਬੜੀ ਮੈਨੂੰ ਖੂਬਸੂਰਤ ਗੱਲ ਇਹ ਲੱਗਦੀ ਹੁੰਦੀ ਹੈ ਕਿ ਉਸ ਦਰਸ਼ਨ ਦਾ ਵਿਹਾਰਕ ਪੱਖ ਜਿਹੜਾ ਹੈ ਨਾ ਉਹ ਗੁਰੂ ਸਾਹਿਬਾਨ ਦੇ ਜੀਵਨ ਤੋਂ ਸਾਨੂੰ ਪ੍ਰਾਪਤ ਹੋ ਜਾਂਦਾ ਹੈ। ਅਸੀਂ ਸਿਰਫ ਮੰਤਰ ਹੀ ਨਹੀਂ ਪੜ੍ਹਦੇ, ਅਸੀਂ ਸਿਰਫ ਗੁਰਬਾਣੀ ਨੂੰ ਉਚਾਰਦੇ ਨਹੀਂ, ਅਸੀਂ ਗੁਰਬਾਣੀ ਨੂੰ ਜਿਉਣ ਦਾ ਸਾਨੂੰ ਜਿਹੜਾ ਉਹਨਾਂ ਨੇ ਸੰਦੇਸ਼ ਦਿੱਤਾ ਕਿਸੇ ਵੀ ਰੂਪ ਦੇ ਵਿੱਚ ਅਸੀਂ ਭਾਵੇਂ ਉੱਥੋਂ ਤੱਕ ਨਾ ਪਹੁੰਚ ਸਕਦੇ ਹੋਈਏ, ਸਾਡੀ ਸਮਰੱਥਾ ਬਹੁਤ ਸੀਮਿਤ ਹੋਊਗੀ ਕਿ ਅਸੀਂ ਉਸ ਕਿਣਕੇ ਉਸ ਕੁਣਕੇ ਤੱਕ ਵੀ ਜੇ ਪਹੁੰਚ ਕਰ ਸਕਦੇ ਹੋਈਏ ਤਾਂ ਉਹ ਜਿਹੜੀ ਵਿਹਾਰਕ ਪੱਖ ਹੈ ਉਸਨੇ ਸਾਨੂੰ ਇੰਨੇ ਕੁ ਮਨੁੱਖ ਦੇ ਨੂੰ ਕੁਰਬਾਨੀ ਔਰ ਸੰਜਮ ਔਰ ਲੜਨ ਦੀ ਔਰ ਜਿਹੜੀ ਨਾਬਰੀ ਦੀ ਰੁਚੀ ਹੈ ਉਹ ਸਾਨੂੰ ਪ੍ਰਦਾਨ ਕੀਤੀ ਆ। ਸੋ ਇਹੋ ਜਿਹੇ ਪ੍ਰੋਗਰਾਮ ਜਿਹਨਾਂ ਨਾਲ ਅਸੀਂ ਆਪਣੇ ਵਿਰਸੇ ਨੂੰ ਯਾਦ ਕਰਦੇ ਹਾਂ ਤੇ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਜਿਹੜਾ ਸੁਚੇਤ ਵੀ ਕਰਦੇ ਹਾਂ, ਉਹਨਾਂ ਨੂੰ ਕੋਈ ਸੇਧ ਵੀ ਦਿੰਦੇ ਹਾਂ। ਸੋ ਮੈਨੂੰ ਉਮੀਦ ਹੈ ਕਿ ਅਸੀਂ ਸਾਰੇ ਇਸੇ ਤਰ੍ਹਾਂ ਇਹਨਾਂ ਪ੍ਰੋਗਰਾਮਾਂ ਦੇ ਰਾਹੀਂ ਆਪਸ ਦੇ ਵਿੱਚ ਬਹੁਤ ਸੰਵੇਦਨਸ਼ੀਲ ਰਿਸ਼ਤਾ ਕਾਇਮ ਕਰਕੇ ਰਹਾਂਗੇ ਔਰ ਕਰਦੇ ਰਹਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਹੜਾ ਪੰਜਾਬ ਸਾਹਿਤ ਅਕੈਡਮੀ ਦੀ ਫੇਸਬੁੱਕ ਹੈ ਉਸ ਨੂੰ ਵੀ ਤੁਸੀਂ ਉਹਦੇ ਤੇ ਲਾਈਵ ਵੇਖ ਸਕਦੇ ਹੋਗੇ, ਲਿੰਕ ਅਸੀਂ ਸਾਂਝੇ ਕਰਦੇ ਰਹਾਂਗੇ। ਸੋ ਮੈਂ ਇੱਕ ਵਾਰੀ ਫੇਰ ਅੱਜ ਦੇ ਇਸ ਪ੍ਰੋਗਰਾਮ ਲਈ ਮੈਂ ਡਾਕਟਰ ਕੁਲਦੀਪ ਦੀਪ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ, ਖੈਰ ਇਹ ਤਾਂ ਪ੍ਰੋਗਰਾਮ ਮੈਨੂੰ ਯਾਦ ਆ ਕਿ ਜਦੋਂ ਲੋਕਡਾਊਨ ਲੱਗਿਆ ਸੀ ਅਸੀਂ ਅਜੇ 4 ਸਾਲਾਂ ਦੇ ਵਿੱਚ 48 ਬੰਧਨ ਵਾਰ ਕੀਤੇ, ਅੱਜ ਸਾਡਾ 49ਵਾਂ ਬੰਧਨ ਵਾਰ ਸੀ ਤੇ ਅਸੀਂ ਇੱਕ ਮਹੀਨੇ ਦੇ ਵਿੱਚ ਜਦੋਂ ਲੋਕਡਾਊਨ ਲੱਗਾ ਸੀ ਤੇ ਸ਼ਾਇਦ 45-50 ਤੱਕ ਪ੍ਰੋਗਰਾਮ ਅਸੀਂ ਹਰ ਰੋਜ਼ ਕਰਦੇ ਰਹੇ ਹਾਂ। ਸੋ ਇਹ ਪੰਜਾਬ ਸਾਹਿਤ ਅਕੈਡਮੀ ਤੁਹਾਡਾ ਆਪਦਾ ਮੰਚ ਹੈ, ਤੁਸੀਂ ਇਸ ਨੂੰ ਸੇਧ ਦੇਣੀ ਹੈ, ਤੁਸੀਂ ਇਸ ਨੂੰ ਅਗਵਾਈ ਵੀ ਦੇਣੀ ਹੈ, ਤੁਸੀਂ ਸਾਥ ਵੀ ਦੇਣਾ ਹੈ ਕਿ ਅਸੀਂ ਸਾਰੇ ਰਲ ਕੇ ਕੁਝ ਚੰਗਾ ਕਰ ਸਕੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਮੈਡਮ ਜਸਪਾਲ ਕਾਂਗ ਜੀ ਦਾ, ਡਾਕਟਰ ਲਖਵਿੰਦਰ ਜੌਹਲ ਦਾ, ਡਾਕਟਰ ਕੁਲਦੀਪ ਦੀਪ, ਸਤੀਸ਼ ਵਰਮਾ ਜੀ, ਡਾਕਟਰ ਰਵੇਲ ਸਿੰਘ, ਮੱਖਣ ਮਾਨ ਸਾਡੇ ਨਾਲ ਜੁੜੇ ਹੋਏ ਨੇ ਔਰ ਇਸ ਤੋਂ ਬਿਨਾਂ ਸਾਡੇ ਨਾਲ ਮੈਸੇਂਜਰ ਤੇ ਬਹੁਤ ਸਾਰੇ ਜਿਹੜੇ ਮੈਸੇਜਸ ਉਹ ਆ ਰਹੇ ਸੀ, ਅੱਜ ਮੇਰੇ ਕੋਲ ਉਸ ਤਰ੍ਹਾਂ ਨਾਲ ਨਹੀਂ ਉਹਨਾਂ ਨੂੰ ਸੁਨੇਹਾ ਦਿੱਤਾ ਗਿਆ, ਬਹੁਤ ਸਾਰੇ ਗਰੁੱਪਾਂ ਦੇ ਵਿੱਚ ਵੀ ਅਸੀਂ ਸਾਂਝਾ ਕੀਤਾ ਹੈ। ਸੋ ਉਹਨਾਂ ਨੇ ਵੀ ਇਸ ਨੂੰ ਵੇਖਿਆ। ਬਲਦੀਪ ਦੀਪ ਜੀ ਸਾਡੇ ਨਾਲ ਜੁੜੇ ਹੋਏ ਸੀ, ਪਵਨਪ੍ਰੀਤ ਕਾਲੋਂ, ਸਤਿੰਦਰ ਕੌਰ ਕਾਲੋਂ,
जैसमीन माही गुरदासपुर तो, किरणजीत, बलजीत कौर रियाड, सुखदर्शन कौर, तजिंदर कौर शाही ते होर, माफी चाहांगी जे मैं नाम ना ले सकदी हूं क्योंकि मैसेंजर ते भी बहुत सारे सुनेहा जिहड़े ने उस सानू मिले ने। सो इन्हां शब्दां दे नाल मैं तुहानू सारिआं दा बहुत बहुत धन्नवादी हाँ। तुसी मैनू बार बार ये गल कहिंदे हो ते मैनू संग आउंदी है, मैं तां कुछ भी नहीं हाँ, बस मैनू लगदा हुंदा कि अपना फर्ज जेड़ा आ सानू इस रूप दे विच जो रब ने साडे ते एक कह लो कि एक विश्वास प्रगट किया है, चाहे वह पंजाब सरकार है या तुहाडा दोस्तां मित्रां दा मुहब्बत है। सो असी मैं वो सब दी देणदार हाँ और उम्मीद है कि असी फिर इसे तरह मिलते रहांगे, छेती ही हालात ठीक होणगे ते असी सारे एक दूसरे नूं खुश होके मिलांगे, दिलां दे विच होर जिहड़े खूबसूरत चीजां होणगियां साडे कोले, नवे रूप होणगे, नवे सरूप होणगे ते असी फिर मिलांगे। बहुत बहुत धन्नवाद जी। थैंक यू डॉक्टर सरबजीत कौर सोहल मैम, तुहाडी अगुवाई दे विच सचमुच पहला भी बहुत खूबसूरत काम होए ने ते हुण भी बहुत सारे काम होणगे, इस दी सारिआं नूं उम्मीद है ते आपां उस उम्मीद नूं पूरा करन दे विच अपनी सारी वाह ला रहे हां। तुसीं बहुत सारे दोस्तां दा धन्नवाद कीता है, इधर जूम ते भी कुछ साथी साडे नाल जुड़े हुए सी, मैडम आरती शर्मा, सतपाल भीखी, डॉक्टर गगनदीप सिंह, प्रभजीत कौर, अमरजीत सिंह होरी साडे नाल जुड़े हुए ने जिन्हां ने पहला प्रोग्राम कराया सी, लैक्चर सैशन करवाया सी। असीं इन्हां सारां दा भी बहुत बहुत धन्नवाद करते हैं ते सारे शायरां दा बहुत बहुत धन्नवाद करते हैं, डॉक्टर जसपाल कौर कांग होरां दा धन्नवाद करते हैं, जौल साहब दा धन्नवाद करते हैं ते आस करते हैं कि तुसीं फेसबुक राहीं, यूट्यूब राहीं जिन्नी देर तक ये कोरोना दौर चल रहा है उन्नी देर तक आप इस वर्चुअल संसार राही जुड़ांगे ते उस तो बाद आपां ऑफलाइन प्रोग्रामां दी लड़ी दे विच लगातार सरगर्म होवांगे। एक बार फिर तुहाडा सारिआं दा बहुत बहुत धन्नवाद।